किताब है उत्पत्ति और बाइबल भी 2:18। फिर यहोवा परमेश्वर ने आख्या पे चंगा नहीं कि आदमी इकला रहे, सो मैं ओदे लई ओदे वांगू एक सहायक बनावांगा। यहोवा परमेश्वर ने मिट्टी तो जंगल दे हर एक जानवर नु अदे आकाश दे हर एक पंछी नु रचिया अदे आदमी को लै आया तां यू देखिए कि किवें उन्हां नु सद्देगा। अदे यो कुछ आदमी ने जिउंदे प्राणी नु सद्दिया सो ओदा नाम हो गया। यूं आदमी ने सारे डंगरां नूं और आकाश के पंछियां नूं और जंगल के सारे जानवरां नूं नाम दिते, पर आदमी लई अजे कोई सहायक ओदे वर्गी ना मिली। तां यहोवा परमेश्वर ने आदमी ते गूढ़ी नींद भेजी, सो सौं गया। अदे उसने ओदियां पत्तियां विचों एक कढ लई अदे ओदी थां माप पा दित्ता। तां यहोवा परमेश्वर ने उस पत्तरी तों जिहड़ी उसने आदमी विचों कढी एक नारी बनाई अते उहनूं आदमी कोल लै आया। तां आदमी ने आख्या कि इह हुण मेरियां हड्डियां विचों हड्डी है अते मेरे मास विच मास है, सो इह इस कारण नारी अखवावेगी, क्यों जो इह नर विचों कढी गई है। मर्द अपने मासे छड के अपनी तीवी नाल मिलिया रहेगा अते उह इक शरीर होणगे। तो वो अपने वचन दे पढ़े जाण ते बरकत देवे। तुसीं बैठ सकदे हो। दोबारा फिर खुशी महसूस करदा प्रभु दी हजूरी च आके, और पिछले हफ्ते बहुत वधिया साडा समारिया और वधिया संगतियां हो सकियां इधर उधर। 14 नूं असीं अमृतसर, 13 नूं अमृतसर विच सी, और फिर 14 तरीक नूं असीं फिर अजनाले, 13 रात दी मीटिंग अजनाले सी, 13 सुबह अमृतसर सी, और सारियां वधिया मीटिंग हो सकियां। प्रभु ने बहुत मदद कीती और तेरा नूं भाई सुखविंदर सिंह ने एक बहुत वधिया संदेश दिता से लोकां लई बरकत दा कारण बनिया, और बहुत वधिया विशा लिया कि इन्हां दिनां च यहोशुआ दी सेवकाई है जिहड़ी वादा कीती धरती दे अंदर लै के जाण लई है। एक सेवकाई मूसा दी सी जो बाहर कढ़न दी सेवकाई सी, उस तों बाद एक सेवकाई यहोशुआ दी सी जो वादा किसी धरती अंदर लैके जान दी थी। आमीन। और जान दे कि वचन इन्हां दिनां साडे सामने पूरा हो रहा है, क्योंकि लिखतां अज दे दिन लई आन और अज ये इन्हां दिनां पूरियां हो रही हैं। और फिर दे दे कि किस तरह मूसा वो सी खुदा ने जिसके नाल गलबात की थी, अग दा थम उहदे नाल रहा, बदल रहा, और इसे तरह इन्हां दिनां च भी होया है। मूसा वर्गा एक नबी खुदा ने खड़ा कीता और आग और बदल दा थम उस दिन आ गया। और भाई ने बहुत वधिया तुलना कीती कि किस तरह मूसा दे नाल जदों खुदा ने गल कीती सी उस दे नाल एक रुख दे विच दी गल कीती सी, और इन्हां दिनां च नबी दे राहीं भी एक रुख दे राहीं गल कीती। एक रुख दे विच उसने कहा कि तू अपने दे नूं प्रिश्ट नहीं करना, ना शराब पीनी, ना औरतां दे नाल जां किस तरह दी, क्योंकि तेरे कोल काम लेना है। और बहुत वधिया तुलना सी, और अगे ब्रदर ने दस्सिया कि किस तरह ये नबी भी मूसा पहाड़ दे उपर गया और एक किताब लैके आया, ये भी पहाड़ दे उत्ते गया और सतमूरां दी किताब लैके आया, ये किताब लैके आया, ये भी एक किताब लैके आया। और जेड़ी किताब मूसा लैके आया यहोशुआ किताब तो कदी ना खब्बे हो जाना सज्जे, क्योंकि उन्हें कहा गया कि उस पोथी तो ना सज्जे मुड़ना ना ही खब्बे मुड़ना है, और फिर तू सफल होवेगा। इसलिए इस युग जो मैसेज आया है ना जनाब, जो नबी पोथी लेके आया है, आज दुल्हन के लिए जरूरी है जो खब्बे सज्जे सुना मुड़े। बहुत बंदे उठ रहे हैं काफी, कोई कह रहा मैं हाँ और ऐसा दे, लेकिन उसका बेकार है, क्योंकि सन बाइबल का पैटर्न लेना पैना है। अगर बाइबल के पैटर्न के अनुसार गल नहीं है वो झूठी है,
और बहुत बढ़िया था इन्हें तुलना की थी कि जब मूसा की सेवकाई खत्म हो गई और उदो खुदा मूसा एक देश देख लु क्या होया थे, खुदा एक पर्दे के पीछे थे, एक जिस्म चलो क्या होया थे, लेकिन मूसा दे जान तो बाद वही खुदा तंबू दे विच आया, जो तंबू मूसा तंबू का दर्शन लेके आया, ये योग्रा नबी भी तंबू का दर्शन लेके आया है, टेंट विजन, आमीन। और फाइनल से आज किस तरह मूसा तो बाद तंबू आया, तंबू दे सेट थी, लेकिन बाद में किस तरह वही खुदा एक आदमी से निकल के तंबू चला गया और तंबू बहुत सारिया खलां दा बनिया सी, कमरे दिया खलां दा। और इसी तरह मूसा बबरा नाम की सेवकाई तो बाद एक बंदे किसे च नहीं गया, कोलमन झूठ बोलता है, ब्रूस झूठ बोल रहा है, वो बहुत सारे पर्दिया चला गया। बाइबल का पैटर्न है कि यहोशुआ के समय ना तो उन्होंने अग का थम दिया मुड़ के ना बदल दिया, लेकिन वो खुदा चमड़े के पर्दिया पीछे चला गया थी। चीज सी हमें कि खुदा जो होया है फिर करता है, इतिहास अपने आप में दोहराता है, क्योंकि वो कल आज जुगो जुगी को गया है, अपने काम करने के तरीके कदे नहीं बदलता, इसलिए सानू ओरिजिनल लेना पैना है। जिन्हें अभी पिछले दिन देखा जब तक अभी मूल च नहीं चले जाते, ओरिजिनल च नहीं चले जाते, मुड च नहीं चले जाते, अभी धोखा खा जावे। हम मुड की रख लिया, एक कूच करने वाला नबी उठा जिसने कूच करना थी एक जगह तो दूसरी जगह से लेके जान ले, और बेच बतेरे उसे अभिराम कोरा दुखान वर्गे उसे ग्रुप के बिचों, और विचार भी असी भी है मूसा ना शिकार खेलते थी, मूसा ना मछलियां फड़ते थी, और उन्होंने लंच किया डिनर किया बराना जनाब, और अस कुछ है गए। लेकिन खुदा ने कहा सिर्फ मूसा है जिन्हें मैं चुने हमें, और हम उन्हें क्या मैं ऐसा करना कि जेडे कहते मैं उसके नाल शिकार करता रहा, और जेडे कह रहे हैं कि उसके नाल असीं मच्छियां फड़दे रहे, और जब तक सारी पीढ़ी मर नहीं जाती वैसे अटके रहो। एक जगह से अटका लिया खुदा ने उन्होंने हमें, और फिर जो खुदा ने बात सुना ने कहा कि हम सारी मर गए पुरानी पीढ़ी दे उठो हम उत्तर वाल नु करो मत करो जी। बबरा नाम ने भी क्या कि लोग जेड़ा जे तो रह रहे हैं इधर की तीसरी पीढ़ी होएगी जो उठेगी हमें और वचन लगेगी, और वो ही पीढ़ी होगी जेड़ी वादा किसी तरफ जाएगी। कोई एक बंदे का योग खत्म हो गया है क्योंकि वो कबूतर पवित्र आत्मा हमें आज राज्य हो शुआ हमें हुकाबा की अगुवाई कर रहे हैं जिसे धरती दे विच प्रवेश करन लई जो कि वादा की धरती है, और एक बंदे का वैन वन मैन प्रीचर खत्म हो चुका है। इस तो बाद एक झुंड है क्योंकि प्रकाश भाषा दस बाप और यार एक तो सात का केंद्रीय है कि महाबली दूत उतरता है, वचन खोल जाता है, और फिर दसा जाता कि सतमे दूत के अवार्ड दे देने या तो तुरी बजावेगा सारे तेज हमें श्रीमानो समय यही है सारी तेज खुल जान गए, और ये सारे तेज खुल जाते हैं क्योंकि महाबली दूत ने सारे तेज सतमे दूत नु बख्श दिते हमें मूरा की किताब ताकि दुल्हन दसते हैं जो सारे पेट खुल जाते हैं। इस बात वो ही पोथी जी खुली है जो उन्होंने क्या कि पोथी दूध के हाथ चो ले ला, जो दूध के हाथ खुली पोथी है छोटी जी उसने ले ला खा ला हमें, और योहन्ना एक बंदा नहीं है, योहन्ना लाड़ी है बाइबल में, योहन्ना नमूना है ब्राइड का इस युग में दुल्हन का, और दुल्हन एक मेंबर नहीं है, एक बंदे का लिखत खत्म हो चुकी है। ये मैं हर बारी दसना कि कोई भलेखे च ना पै जाए क्योंकि बहुत तुरे फिरते उठे है और अपने आप में कुछ बना रहे हैं, और जो अस गल कर रहे हैं एक दिन खुदा ने दोबारा भी हो सकता रिपीट करनी है, पर फिर पता लगे कि जो बोलिया मैं सच है, क्योंकि जो झूठ है
ਉਹ ਝੂਠ ਨਹੀਂ ਹੈ ਧੋਖਾ ਫਲਾਉਣ ਵਾਲਾ ਜਦ ਤੱਕ ਉਹ 99% ਸੱਚ ਨਹੀਂ 99% ਤੋਂ ਉੱਪਰ ਸੁਣ ਦੇ 99.9 ਕਿੱਦਾਂ ਬਚੇਗਾ ਕੋਈ ਬਹੁਤ ਔਖਾ ਮੈਨੂੰ ਲੱਗਦਾ ਕਿ ਜਿੰਨੇ ਕੁ ਸੈਂਟੈਂਸ ਇੱਥੇ ਲਿਖੇ ਆ ਚਾਰ ਕੁ ਲਾਈਨਾਂ ਇਹੀ ਚਾਰ ਲਾਈਨਾਂ ਕੁਛ ਕਿਸੇ ਇੱਕ ਅੱਧਾ ਤੁਸੀਂ ਕੌਮਾ ਕੱਟ ਦਿਓ ਵਿੱਚੋਂ ਜਾਂ ਕਿਤੇ ਇਹਦਾ ਕੰਨਾ ਕੱਟ ਦਿਓ ਕੋਈ ਜ਼ਿਆਦਾ ਪਤਾ ਨਹੀਂ ਲੱਗਣਾ ਚਾਰ ਲਾਈਨਾਂ 'ਚ ਤੁਹਾਨੂੰ ਕਿੰਨਾ ਟਾਈਮ ਲੱਗੂ ਲੱਭਣ ਦਾ ਲਈ ਕਿ ਗਲਤ ਇਕੱਠੇ ਹੈ ਪਰ ਜਦੋਂ ਤੁਹਾਡੇ ਕੋਲ 99.9% ਸੱਚ ਹੈ 1% ਝੂਠ ਲੱਭਣਾ ਬਹੁਤ ਔਖਾ ਹੈ ਇਸ ਲਈ ਬੰਦੇ ਜਿਹੜੇ ਉੱਥੇ ਆ ਇਹ ਸਾਰਾ ਝੂਠ ਲੈ ਗਏ ਨੇ ਉੱਥੇ ਕਿਉਂ ਹਜ਼ਾਰਾਂ ਬੰਦੇ ਉਸ ਪਿੱਛੇ ਲੱਗੇ ਉਹਨਾਂ ਦੇ ਕਿਉਂ ਇੰਨੇ ਪਿੱਛੇ ਲੱਗੇ ਆ ਕਿਉਂ ਤਲਾਕ ਦੇਣ ਤੱਕ ਤਿਆਰ ਆ ਛੱਡ ਦੇਣਾ ਆਪਣੇ ਕਿਵੇਂ ਨੂੰ ਛੱਡ ਦੇਣਾ ਜੋ ਕੱਪੜੇ ਨੀ ਪਾਉਂਦੇ ਘੱਗਰੇ ਨੀ ਪਾਉਂਦੇ ਤਲਾਕ ਦਿੰਦੇ ਮੈਂ ਅੱਗੇ ਕਰਦਾ ਗੱਲ ਤਲਾਕ ਦੇ ਦੋ ਕਹਿੰਦੇ ਕਿਉਂ ਤਿਆਰ ਆ ਇਸ ਕੰਮ ਲਈ ਕਿਉਂ ਉਹ ਪਿਆਰ ਜਿਹੜਾ ਖਤਮ ਹੋ ਗਿਆ ਇੱਕ ਨਬੀ ਨੇ ਕਿਹਾ ਹੈ ਸੰਦੇਸ਼ ਕਿ ਤੰਤਰਾਂ ਦੇ ਕਰਕੇ ਜੋ ਤੰਤਰ ਉੱਠਦਾ ਹੈ ਉਹ ਭਾਈਚਾਰੇ ਦੇ ਪਿਆਰ ਨੂੰ ਖਤਮ ਕਰ ਦਿੰਦਾ ਔਰ ਤੰਤਰ ਕੀ ਹੈ ਜਦੋਂ ਕੋਈ ਬੰਦਾ ਆਪਣੇ ਤੇ ਲੈਣ ਲੱਗ ਪੈਂਦਾ ਕਿ ਮੈਂ ਕੁਛ ਹਾਂ ਜਿਦਾ ਪੂਰਾ ਨੇ ਸ਼ੁਰੂ ਕੀਤਾ ਦਥਾਨ ਨੇ ਕੀਤਾ ਤੰਤਰ ਸ਼ੁਰੂ ਔਰ ਅਭਿਰਾਮ ਨੇ ਕੀਤਾ ਔਰ ਜਿਵੇਂ ਕਿ ਮਿਸ਼ਨਾ ਜਦ ਨਵੀਆਂ ਤੰਤਰ ਹਨ ਪਰ ਮੈਸੇਜ ਜੋ ਇਹ ਸੁੱਕਦਾ ਹੈ ਇਹ ਕੋਈ ਤੰਤਰ ਨਹੀਂ ਹੈ ਬਲਕਿ ਵਚਨ ਦਾ ਅਨੁਵਾਦ ਇਹਨਾਂ ਦਿਨਾਂ ਚ ਹੋਇਆ ਹੈ ਕਿਉਂਕਿ ਖੁਦਾ ਆਪਣੇ ਵਚਨ ਦਾ ਅਨੁਵਾਦ ਉਸ ਨੂੰ ਪੂਰਾ ਕਰਨ ਦੇ ਦੁਆਰਾ ਕਰਦਾ ਹੈ ਲੂਕਾ 17:30 ਦਾ ਅਨੁਵਾਦ ਇਹਨਾਂ ਦਿਨਾਂ ਚ ਹੋਇਆ ਪ੍ਰਕਾਸ਼ ਵਾਕਿਆ 10:7 ਦਾ ਅਨੁਵਾਦ ਇਹਨਾਂ ਦਿਨਾਂ ਚ ਹੋਇਆ ਹੈ ਆਮੇਨ ਔਰ ਸਵੇਰੇ ਕਿ ਮਲਾਕੀ 4:5 ਏਲੀਆ ਨਬੀ ਨੂੰ ਭੇਜਾਂਗਾ ਬੱਚਿਆਂ ਦੇ ਦਿਲਾਂ ਨੂੰ ਪ੍ਰੇਮਾ ਵੱਲ ਮੋੜੇਗਾ ਇਹਦਾ ਅਨੁਵਾਦ ਕੀ ਹੈ ਨਬੀ ਨੇ ਕਿਹਾ ਅਨੁਵਾਦ ਇਹੀ ਹੈ ਜਦੋਂ ਪੂਰਾ ਹੁੰਦਾ ਹੈ ਇਸ ਲਈ ਵਚਨ ਇਹ ਯੁੱਗ ਜਿਸ ਵਿੱਚ ਰਹਿ ਰਹੇ ਹਾਂ ਇਹ ਸੰਦੇਸ਼ ਕੋਈ ਤੰਤਰ ਨਹੀਂ ਹੈ ਇਹ ਲਿਖਤਾਂ ਦਾ ਪੂਰਾ ਹੋਣਾ ਹੈ ਇਹ ਵਚਨ ਦਾ ਅਨੁਵਾਦ ਹੋਣਾ ਹੈ ਆਮੇਨ ਲੇਕਿਨ ਤੰਤਰ ਕੀ ਕਰਦਾ ਹੈ 99.9 ਪੈਂਤੀਕਾਲ ਅੱਧਾ ਝੂਠ ਲਈ ਫਿਰਦੇ 50% ਸੱਚਾਈ ਨਹੀਂ ਹੋਣੀ ਹੈ ਨਾ ਚਲੋ 50 ਲਾ ਲਓ ਉਸ 50 ਦੇ ਲਈ ਅੱਜ ਸਭ ਤੋਂ ਵੱਡਾ ਕਿਹੜਾ ਗਰੁੱਪ ਹੈ 35% ਸਭ ਤੋਂ ਵੱਧ ਦੁਨੀਆਂ ਉਹਨਾਂ ਵੱਲ ਖਿੱਚੀ ਜਾ ਰਹੀ ਮਸੀਹ 50% ਸੱਚਾਈ ਹੋਣੀ ਹੈ ਫਿਰ ਜਿੱਥੇ 99 ਮੈਂ ਚਾਹੁੰਦਾ ਇਹਨੂੰ ਧਿਆਨ ਦੇ ਨਾਲ ਸੁਣਿਓ ਗੱਲ ਜੇ ਤੁਹਾਡੇ ਦਿਮਾਗ ਚ ਪੈ ਜਾਏ ਗੱਲ ਕਿ 99.9 ਦਾ ਮਤਲਬ ਹੈ ਸਾਰਾ ਹੀ ਸੱਚ ਹੈ ਕਿਤੇ ਬਸ ਕੌਮਾ ਨਹੀਂ ਲੱਗਾ ਕਿਤੇ ਫੁੱਲ ਸਟੋਪ ਰਹਿ ਗਿਆ ਬਸ ਇੰਨੀ ਕੁ ਗਲਤੀ ਔਰ ਇਹਨੂੰ ਕੋਈ ਗਲਤੀ ਮੰਨਦਾ ਨੀ ਨਾ ਖਾਸ ਹੈਨਾ ਲੇਕਿਨ ਇਹੀ ਹੈ ਜਿਹੜੀ ਮਾਰਤੀ ਇਸ ਲਈ ਇਹ ਯੁੱਗ ਦੇ ਸੰਦੇਸ਼ ਵਾਹਕ ਨੇ ਕਿਹਾ ਜੋ ਮੈਸੇਜ ਆਇਆ ਹੈ ਇਹਨਾਂ ਦਿਨਾਂ ਜਾਂ ਤੇ ਸੰਪੂਰਨ ਸੱਚ ਹੈ ਜਾਂ ਤੇ ਸੰਪੂਰਨ ਝੂਠ ਹੈ ਅੱਧਾ ਸੱਚ ਅੱਧਾ ਝੂਠ ਨਹੀਂ ਹੋ ਸਕਦਾ ਸੱਚ ਨਹੀਂ ਹੋ ਸਕਦਾ 99.9 ਸੱਚ ਨਹੀਂ ਹੋ ਸਕਦਾ ਅਗਰ ਇਹ ਖੁਦਾ ਵੱਲੋਂ ਹੈ ਫਿਰ ਸੰਪੂਰਨ ਸੱਚ ਹੈ ਜੇ ਖੁਦਾ ਵੱਲੋਂ ਨਹੀਂ ਹੈ ਤੇ ਸਾਰਾ ਹੀ ਝੂਠ ਹੈ ਇਸ ਲਈ ਧੋਖਾ ਦੇਣ ਵਾਲੇ ਕੋਈ ਝੂਠ ਨਹੀਂ ਹੈ ਇਹਨਾਂ ਕੋਲ 99.9% ਸੱਚ ਹੈ ਇਸੇ ਲਈ ਸਾਵਧਾਨ ਹੋਣ ਦੀ ਲੋੜ ਹੈ ਇਸੇ ਲਈ ਨਬੀ ਤੋਂ ਬਾਅਦ ਕਿਸੇ ਨੂੰ ਮੰਨਣ ਦੀ ਲੋੜ ਨਹੀਂ ਜਿੰਨਾ ਮਰਜ਼ੀ ਸੱਚਾ ਹੋਵੇ ਜਿੰਨਾ ਮਰਜ਼ੀ ਉਹਨਾਂ ਜੋ ਮਰਜ਼ੀ ਦਿੱਤੇ ਚਮਤਕਾਰ ਹੋਣ ਜਿੰਨਾ ਕੁਛ ਮਰਜ਼ੀ ਉਹਨਾਂ ਦਿੱਤੀ ਜਾਏ ਪਰ 99.9 ਉਹ ਸੱਚ ਲੈ ਕੇ ਬੈਠਾ ਪਰ ਆਪਣੇ ਮੈਂ ਕਈ ਵਾਰੀ ਪੰਜਾਬ ਦੇ ਭਾਈਆਂ ਦਾ ਸੋਚਣਾ ਜਿਹਨਾਂ ਕੋਲ ਸਿਰਫ 100-200 ਮੈਸੇਜ ਤੋਂ ਵੱਧ ਮੈਸੇਜ ਹੈ ਨੀ ਹਿੰਦੀ ਪੰਜਾਬੀ ਔਰ ਇੰਨੇ ਕੁ ਸੰਦੇਸ਼ ਪੜੇ ਆ ਔਰ ਕੋਈ ਏਦਾਂ ਦਾ ਬੰਦਾ ਉੱਠਦਾ ਔਰ ਦੱਸਦਾ ਕੁਛ ਇਹਨਾਂ ਲੱਗਦਾ ਕਿ ਬੰਦਾ ਸ਼ਾਇਦ ਪ੍ਰਕਾਸ਼ਨ ਲਿਆ ਰਿਹਾ ਕੋਈ ਨਹੀਂ ਸਾਰਾ ਪ੍ਰਕਾਸ਼ਨ ਨਬੀ ਦੇ ਰਾਹੀਂ ਆਇਆ ਆਮੇਨ ਔਰ ਪਰ ਇਹਨਾਂ ਨੂੰ ਸੱਚ ਲੱਗਦਾ ਇਸ ਲਈ ਉਹਦੇ ਪਿੱਛੇ ਲੱਗੀ ਜਾਂਦੇ
ਔਰ ਤੁਸੀਂ ਸੋਚੋਗੇ ਕਿ ਇਹ ਨਿਕਲ ਆਉਣਗੇ, ਬਹੁਤ ਔਖਾ। ਮੈਂ ਕਈ ਵਾਰੀ ਚੈੱਕ ਕਰਦਾ ਆਪਣੇ ਤਜਰਬੇ ਨਾਲ ਸ਼ੈਤਾਨ ਕਿੰਨੀ ਤਰੀਕੇ ਦੇ ਨਾਲ ਕੰਮ ਕਰਦਾ, ਔਰ ਪ੍ਰਭੂ ਨੇ ਚਾਹਿਆ ਸੀ ਹੋਰ ਵੀ ਦੇਖਾਂਗੇ ਅੱਜ ਵਚਨ ਵਿੱਚੋਂ। ਸਾਡੀਆਂ ਸੁਨੀਤੀਆਂ ਬਹੁਤ ਵਧੀਆ ਰਹੀਆਂ, ਖੁਦਾ ਦਾ ਧੰਨਵਾਦ ਹੋਵੇ, ਪ੍ਰਭੂ ਨੇ ਬਰਕਤ ਦਿੱਤੀ, ਔਰ ਮੈਨੂੰ ਖੁਸ਼ੀ ਹੋਈ ਕਿ ਸੁਬਾਹ ਦਾ ਪ੍ਰਚਾਰ ਵੀ ਮੇਰੀ ਵਾਰੀ ਸੀ, ਔਰ ਖੁਦਾ ਨੇ ਬਹੁਤ ਵਧੀਆ ਮਸਾ ਦੇ ਕੰਮ ਕੀਤਾ, ਔਰ ਸੇਵਕ ਵੀ ਮੈਨੂੰ ਮਿਲੇ ਬਾਅਦ, ਔਰ ਉਹਨੇ ਦੱਸਿਆ ਕਿ ਅਸੀਂ ਦੁਬਾਰਾ ਸਮਰਪਣ ਕੀਤਾ। ਮੈਂ ਸੇਵਕ ਵੀ ਸਮਰਪਣ ਕੀਤਾ ਕਿ ਅਸੀਂ ਵਾਅਦੇ ਪੂਰੇ ਕਰਨੇ ਆ, ਔਰ ਕਹਿੰਦੇ ਕਿ ਅਸੀਂ ਆਗਿਆਕਾਰੀ ਲਈ, ਭਾਈਆਂ ਨੇ ਮੈਨੂੰ ਦੱਸਿਆ ਕਿ ਅਸੀਂ ਫੈਸਲਾ ਲਿਆ ਵਚਨ ਸੁਣ ਕੇ ਕਿ ਅਸੀਂ ਆਗਿਆਕਾਰੀ ਕਰਨੀ ਹੈ। ਮੈਂ ਕਿਉਂਕਿ ਉਹਨੇ ਬੜਾ ਵਧੀਆ ਸੰਦੇਸ਼ ਦਿੱਤਾ, ਪ੍ਰਚਾਰ ਨੇ ਕੀਤਾ ਹੈ ਕਿ ਯੁੱਗ ਲਪਾਲਕ ਪਾਉਣ ਦਾ ਯੁੱਗ ਹੈ। ਮੈਂ ਔਰ ਇਸ ਯੁੱਗ ਇੱਕ ਆਦਮੀ ਹੋਇਆ ਵਿਲੀਅਮ ਮੈਰਨ ਰਾਣਾ ਜੋ ਲਪਾਲਕ ਪਾਉਣ ਦੇ ਦਰਜੇ ਤੇ ਪਹੁੰਚਿਆ ਹੈ, ਜਿਸ ਤਰ੍ਹਾਂ ਮਸੀਹ 17 ਯਿਸੂ ਮਸੀਹ ਪਹਾੜ ਤੇ ਗਿਆ ਔਰ ਉਹਦਾ ਰੂਪ ਬਦਲ ਗਿਆ, ਇਸੇ ਤਰ੍ਹਾਂ ਇਸ ਯੁੱਗ ਦਾ ਨਬੀ ਵੀ ਪਹਾੜ ਦੇ ਉੱਤੇ ਗਿਆ ਔਰ ਉਹਦਾ ਵੀ ਚਿਹਰਾ ਬਦਲ ਗਿਆ, ਔਰ ਕੁਰਾਨ ਨੇ ਕਿਹਾ ਮੇਰਾ ਪਿਆਰਾ ਪੁੱਤਰ ਹੈ ਜਿਸ ਤੋਂ ਮੈਂ ਪ੍ਰਸੰਨ ਹਾਂ। ਆਮੇਨ। ਔਰ ਕਿਸ ਤਰ੍ਹਾਂ ਨਬੀ ਨੇ ਉਹ ਕੰਮ ਕੀਤਾ ਜੋ ਖੁਦਾ ਨੂੰ ਖੁਸ਼ ਕਰਨ ਵਾਲਾ ਸੀ, ਔਰ ਜਦੋਂ ਉਹ ਪ੍ਰਸੰਨ ਨੇ ਖੁਦਾ ਨੂੰ ਕੀਤਾ ਤੇ ਖੁਦਾ ਨੇ ਸਬੀਨੋ ਕਹਿਣੀ ਹੈ ਤੇਰੇ ਹੱਥ ਵਿੱਚ ਚੈੱਕ ਬੁੱਕ ਦੇ ਦਿੱਤੀ, ਤਲਵਾਰ ਉਹਦੇ ਹੱਥ ਵਿੱਚ ਆ ਗਈ, ਔਰ ਉਹਨੇ ਕਿਹਾ ਜੋ ਤੂੰ ਕਹੂੰਗਾ ਉਹੀ ਹੋਵੇਗਾ। ਕਿਉਂਕਿ ਜਦੋਂ ਪਿਤਾ ਲਪਾਲਕਪਨ ਕੀ ਹੈ, ਪਿਤਾ ਦਾ ਪੁੱਤਰ ਦੇ ਹੱਥ ਵਿੱਚ ਜ਼ਿੰਮੇਵਾਰੀ ਸੌਂਪ ਦੇਣਾ, ਤਾਂ ਕਿ ਹੁਣ ਪਿਤਾ ਨਾ ਕੁਛ ਕਰੇ, ਪਿਤਾ ਚੈੱਕ ਦੇ ਸਾਈਨ ਨਾ ਕਰੇ, ਬਲਕਿ ਹੁਣ ਪੁੱਤਰ ਸਭ ਕੁਛ ਕਰੇ। ਚੈੱਕ ਬੁੱਕ ਉਸਦੇ ਹੱਥ ਚ ਆ ਗਈ, ਤੂਫਾਨਾਂ ਨੂੰ ਰੋਕ ਦਿੱਤਾ ਗਿਆ, ਮੁਰਦਿਆਂ ਨੂੰ ਜਿੰਦੇ ਕਰ ਦਿੱਤਾ ਗਿਆ। ਇੱਕ ਛੋਟੀ ਜਿਹੀ ਪ੍ਰਾਰਥਨਾ ਦੇ ਨਾਲ 25,000 ਬੰਦੇ ਇੱਕੋ ਵਾਰੀ ਖੜੇ ਹੋ ਗਏ, ਲੰਗੜੇ ਔਰ ਜੋ ਸੀਗੇ ਔਰ ਤਰ੍ਹਾਂ ਤਰ੍ਹਾਂ ਦੇ ਰੋਗੀ ਚੱਲ ਕੇ ਨਹੀਂ ਸਕ ਰਹੇ ਸੀ, 56 ਟਰੱਕ ਲੱਦ ਕੇ ਲਗਾਏ ਅਫਰੀਕਾ ਚੋ, ਔਰ ਜੋ ਬ੍ਰਹਮਾਨ ਰਾਮ ਨੇ ਦੇਖਿਆ 8 ਟਰੱਕੋਂ ਨੇ ਜਾਂਦੇ ਦੇਖੇ ਬਾਅਦ ਦੇ ਵਿੱਚ। ਹਾਂ, ਇੱਕ ਪੁੱਤਰ ਪਿਤਾ ਦੀ ਆਗਿਆਕਾਰੀ ਸੀਗਾ। ਹਾਂ, ਔਰ ਇਸ ਲਈ ਆਗਿਆਕਾਰੀ ਪਵਿੱਤਰ ਆਤਮਾ ਦੇ ਵਾਪਸ ਮੈਨੂੰ ਲੈ ਕੇ ਆਉਂਦੀ ਹੈ, ਵਚਨ ਦੀ ਸੰਪੂਰਨ ਆਗਿਆਕਾਰੀ। ਨਵੀਂ ਨੇ ਕਿਹਾ ਸਾਨੂੰ ਟੋਕਨ ਦੇ ਹੱਕਦਾਰ ਬਣਾਉਂਦੇ ਹੈ, ਯੁੱਗ ਟੋਕਨ ਦਾ ਯੁੱਗ ਹੈ, ਔਰ ਇਹ ਚਿੰਨ੍ਹ ਦਾ ਯੁੱਗ ਹੈ, ਤਾਂ ਕਿ ਸਾਡੇ ਉੱਤੇ ਚਿੰਨ੍ਹ ਲੱਗਾ ਹੋਵੇ, ਚੈੱਕ ਕਰ ਲਈਏ ਕਿ ਲੱਗਾ ਕਿ ਨਹੀਂ, ਕਿਉਂਕਿ ਮੌਤ ਦਾ ਦੂਤ ਨਿਕਲਣ ਵਾਲਾ ਹੈ ਔਰ ਫਿਰ ਮਾਰੇ ਜਾਣਗੇ। ਜਿਵੇਂ ਪਿਛਲੇ ਹਫ਼ਤੇ ਦੇਖਿਆ ਕਿ ਕਿਸ ਤਰ੍ਹਾਂ ਟਾਈਟਸ ਔਰ ਰੋਮਨ ਜਿਹੜੀ ਫੌਜ ਸੀ ਉਹ ਮੌਤ ਦੇ ਦੂਤ ਸੀ, ਤਾਂ ਕਿ ਉਹਨਾਂ ਨੂੰ ਖਤਮ ਕਰਨ ਉਸ ਚਰਚ ਨੂੰ, ਜਿਸ ਚਰਚ ਨੇ ਰਾਜਨੀਤੀ ਦੇ ਨਾਲ ਮਿਲ ਕੇ ਵਚਨ ਨੂੰ ਸਰੀਰ ਦੇ ਉੱਤੇ ਚੜਾ ਦਿੱਤਾ। ਮੌਤ ਦੇ ਦੂਤ ਆਏ ਔਰ ਯਰੂਸ਼ਲਮ ਤਬਾਹ ਕਰ ਦਿੱਤਾ ਗਿਆ, ਲੇਕਿਨ ਉਹ ਯਰੂਸ਼ਲਮ ਦੇ ਵਾਸੀ ਜਿਹੜੇ ਸਾਰੇ ਤਬਾਹ ਹੋ ਗਏ ਮਰ ਗਏ, ਉਹਨਾਂ ਨੂੰ ਪਤਾ ਨਹੀਂ ਉਹਨਾਂ ਦੇ ਸਜਾ ਆਉਣ ਬਾਰੇ, ਉਹਨਾਂ ਨੂੰ ਪਤਾ ਨਹੀਂ ਤਬਾਹ ਹੋਣ ਬਾਰੇ, ਲੇਕਿਨ ਅਚਾਨਕ ਇਹ ਕੰਮ ਹੋ ਗਿਆ। ਇਸੇ ਤਰ੍ਹਾਂ ਇਤਿਹਾਸ ਦੁਬਾਰਾ ਇਹਨਾਂ ਦਿਨਾਂ ਚ ਦੁਹਰਾਇਆ ਜਾਣ ਵਾਲਾ ਹੈ, ਇਸੇ ਤਰ੍ਹਾਂ ਦੁਬਾਰਾ ਮੌਤ ਦੇ ਦੂਤ ਆਉਣ ਵਾਲੇ ਹਨ ਔਰ ਇਸ ਯੁੱਗ ਦੇ ਵਚਨ ਨੂੰ ਸਲੀਬ ਦੇ ਉੱਤੇ ਚੜਾਉਣ ਕਰਕੇ ਉਹਨਾਂ ਨੂੰ ਫਿਰ ਨਾਸ਼ ਕੀਤਾ ਜਾਵੇਗਾ, ਕਿਉਂਕਿ ਨਬੀ ਨੇ ਕਹਿ ਦਿੱਤਾ ਹੈ, ਉਹਨੇ ਮੁਕੱਦਮਾ ਚਲਾ ਦਿੱਤਾ ਹੈ, ਇਸ ਲਈ ਪ੍ਰਚਾਰ ਉਹਨੇ ਕੀਤਾ ਮੁਕੱਦਮਾ, ਫਿਰ ਉਹਨੇ ਪ੍ਰਚਾਰ ਕੀਤਾ ਦੋਸ਼ ਰੋਪਣ, ਫਿਰ ਉਹਨੇ ਪ੍ਰਚਾਰ ਕੀਤਾ ਰੂਹਾਂ ਜਿਹੜੀਆਂ ਕੈਦ ਵਿੱਚ ਹਨ। ਮੁਕੱਦਮਾ ਚਲਾਇਆ ਗਿਆ, ਦੋਸ਼ੀ ਧਰਾਇਆ ਗਿਆ ਔਰ ਕੈਦ ਤੁੜ ਦਿੱਤਾ ਗਿਆ, ਕਾਹਦੇ ਵਾਸਤੇ, ਨਿਆਂ ਦੇ ਲਈ, ਔਰ ਆਪਣਾ ਸਮਾਂ ਗਵਾ ਚੁੱਕੇ ਹਨ। ਪਰ ਧੰਨਵਾਦ ਹੋਵੇ, ਸਾਡੇ ਕੋਲ ਮੈਸੇਜ ਹੈ, ਇਹ ਮੈਸੇਜ ਕੋਈ ਝੂਠ ਨਹੀਂ, ਕੋਈ ਤੰਤਰ ਕੋਈ ਤਰਕ ਨਹੀਂ ਹੈ, ਬਲਕਿ ਮੈਸੇਜ ਯਿਸੂ ਮਸੀਹ ਹੈ, ਇਹ ਮਨੁੱਖ ਦਾ ਪੁੱਤਰ ਹੈ ਜੋ ਇਹਨਾਂ ਦਿਨਾਂ ਚ ਪ੍ਰਗਟ ਹੋਇਆ ਹੈ। ਹਾਲੇਲੂਯਾ, ਔਰ ਪ੍ਰਭੂ ਦਾ ਧੰਨਵਾਦ ਹੋਵੇ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ। ਆਮੇਨ। ਔਰ ਅਸੀਂ ਖੁਸ਼ ਹਾਂ ਕਿ ਸਾਡੇ ਕੋਲ ਜੀਵਤ ਵਚਨ ਹੈ, ਉਹ ਵਚਨ ਜਿਸ ਦੇ ਅੰਦਰ ਉਠਾਏ ਜਾਣ ਵਾਲਾ ਵਿਸ਼ਵਾਸ ਹੈ ਪਾਇਆ ਜਾਂਦਾ ਹੈ। ਇਹ ਲਈ ਸਾਵਧਾਨ ਰਹੋ, ਸਵਰਗਦੂਤ ਨੇ ਕਿਹਾ ਸੀ ਇਹ ਜਿਹੜਾ ਸੰਦੇਸ਼ ਹੈ, ਇਹ ਜਿਹੜੀਆਂ ਕੈਸਟ ਹਨ, ਕਿਤਾਬਾਂ ਹਨ, ਉਠਾਏ ਜਾਣ ਵਾਲਾ ਵਿਸ਼ਵਾਸ ਇਸ ਦੇ ਵਿੱਚ, ਇਹਨਾਂ ਕਿਤਾਬਾਂ ਇਹਨਾਂ ਕੈਸਟਾਂ ਦੇ ਕਿਸੇ ਕੋਈ ਅਧਿਕਾਰ ਨਹੀਂ ਆ ਕਿ ਇਸ ਤੋਂ ਉੱਪਰ ਵੀ ਕੁਛ ਲੈ ਕੇ ਆਵੇ, ਕੋਈ ਯੋਗ ਨਹੀਂ ਹੈ। ਇਸ ਲਈ ਜੋ ਝੂਠੇ ਹਨ
Munaku 99.9% such. चलिए उन्हें तो साफ़ ना लो, पीछे ना लगो, और गान हम भी किताब से लगा के किताब ना पढ़ो, ये इनमें सुनो, इनमें पढ़ो, दूसरे कितने काबिल का है यार, एक कॉमेडी, ये शायद एक बिंदी भी, 99.9 इन्हें हुआ तेरे कॉमा बिंदी एक किसी के कार्यकर्ता का हटा था जब चुक ले आते, इन्हें किया, और एक ना तो खाया, इसलिए किसी के पीछे ना लगो, हमें वोर उठने हैं जो एक वोर नमः उठते हैं संदर्शन से करें पूरन सिंह उसको दीवार आया और वो कह रहा है कि महाबली दूध मेरे से आ गया है ना और वो कह रहा है कि क्योंकि भगवान हमने कोई दर्शन देखा और उस दर्शन से वो लाइट लैंप खड़ा रहा कि उसको दीवारे बंदियां हो और एक बंदा उठ गया कि ये उठ रहे हैं नहीं नहीं वचन पूरा हो रहा और खास करके ने सतमी मोर इकाल की सिया नकली बंदियां उठने बारे और फिर बाद उन्हें क्या कि इरान वाद ना करो सतमी मोर दा वचन दा योग ले उस समय ले पब्लिक शो नहीं मांग का कराए उन्हें क्या कि चंगा मसीह जी मंदियो और इस वचन दे खड़े रहो ये इंस्ट्रक्शन देती उन्हें ये उन्हें किताब नहीं देती थी पर उसी जा रहे हैं मिला रहा जी चार साल होर लगे उठाए जानो तो रुकने हैं पर उना को किन्ना को साथ किया पूरा तो उठ लेके तेरे फिर दे नहीं पूरा काट लेके थे तो हमारे पूरे तो किन्ना काटे हैं बहुत कर पॉइंट एक है ना और पॉइंट एक को नू लपना बहुत मुश्किल है इलेक्शन रिस्क क्यों लेना फिर रिस्क ना लो कि दूसरे ने ट्राई कर लिए रिस्क ना लो समय है नहीं आमेन तो जन बरकत दे दे इस चेतावनी ने तो और दिन में गल्ला की थी क्योंकि बहुत उठी जाते दिन ब दिन बाहर निकली जब फील्ड इस आए दोबारे पता लगता आ उठ गया होना है आ गया आ गया और युद्ध होर भी औखा हो जा रहे हैं क्योंकि ऐसा ने बंदे साथ से लगना बहुत औखा है पर जिस पाले को पहले ये कुछ साक्ष्य है जिधर प्रमाणित कर देता गया हमें विज्ञान दे द्वारा भी और खुदा दे द्वारा भी सर्वशक्तिमान वाला की खुदा खुद उतरिया और उन्हें प्रमाणित की था ये साक्ष्य है और ये तो खबर सज्जन मुड़ने लोड नहीं क्योंकि यह उस्वान ने अपनी किताबानी छिपाईया यहोशुआ ने अपना प्रचार नहीं किया यहोशुआ ने वो पोथी ली जिसे मूसा ने पढ़ाई इसलिए आज लोड़ है कि इस पोथी में चिंबड़े रहिए जो इस योगदा मूसा लेके आया है हमें इसलिए और कुछ किसी चीज की लोड़ नहीं है अपन हमें प्रोग्राम बरकत दे पिछली बार ये सीन देखा है कि किस तरह खुदा ने नेपाल पान के दर्जे तक लोगों लेके आ रहा और ये संदेश है जो लेके जाएगा आमेन और हम मैं फिर बस थोड़ी देर कुछ आसान जी गल करनिया चाहता औखिया नहीं हनिया थोड़ी सारे समझ आऊगिया उ जरा पिछली बार छिया से पिछले तो पिछले ऐतवार परिवारिक मसलिया के बारे कि फैमिली एक मिस्ट्री है आमेन किदा होया खुदा ने एक आदमी नु बनाया लेकिन उस आदमी के अंदर एक परिवार छुपया होया थे आमेन फैमिली जेडी आ आदमी के अंदर है एक चीज दे रूप में जिवें कि उन्हें अब्राहम नु क्या अब्राहम ने जो दसवां दिता कबरूस ने क्या कि अब्राहम दे विच लेवी ने भी दसवां दिता लेवी जो याजक है जो दसवां लेंदा है उसने भी दसवां दिता क्योंकि अब्राहम ने अंदर सीगा हमें और दे रहे कि जो आदम पैदा हुआ आदम के अंदर एक फैमिली थी और खुदा ने आदम नु अपने स्वरूप दे पर अपने जिहा बनाया हमें खुदा ने अगर आदम नु अपने जिहा बनाया इस अर्थ है कि खुदा फैमिली है क्योंकि यह वाला मतलब है फैमिली में हमें वो आदमी जिसका परिवार होता है और जो अपने आप में लगातार प्रगट करता है
फिर उन्हें जो आदम ने बनाया उसने अंदर उसने फैमिली रखी, आदम की थी, खुदा का एक प्रगटावा, क्योंकि अपने रूप से अपनी वर्गा बनाया और प्रगटावा थी कि आदम के अंदर एक परिवार है। आमीन। और नहीं नहीं कि आदम यीशु मसीह का नमूना थी, क्योंकि बाइबल दासी को पहला आदम थी और यीशु मसीह दूसरा आदम थी। पहले आदम दे रही मौत आई और दूसरे आदम दे रही जीवन आया है, और पहला आदम जो है वो दूसरे आदम का टाइप थी, नमूना थी, ठीक है। और ये पहला आदम जो है असि इसके बारे में पढ़िया है ऐसे उत्पत्ति किताब, और इस पहले आदम के अंदर उसकी पत्नी थी, उसकी पत्नी उसके अंदर थी, वो बाहर होने की जो ले गई, इसी तरह प्रभु यीशु मसीह की दुल्हन उसके अंदर थी, उसके विचार उसकी पाए जाते थे। जगत की नीत उन्होंने पहला जब खुदा इकला ही थी, उदो उसने साडे बारे सोचा, तुहाडे बारे सोचा, मेरे बारे सोचा। आमीन। और उदो उन्हें अपने अगेत्री ज्ञान के नाल फोर नॉलेज के नाल और उन्हें अपने सर्व ज्ञान के नाल ये जान लिया कि कौन मेरे पीछे आवेगा कौन नहीं आवेगा। आमीन। और उदो ही उसने जेडे उसके पिछे चलन गए वचन के पिछे चलन गए उसने उन्होंने नाम अपनी पोथी च लिख लै ले दे जीवन की पोथी च लिख लै अपने लघु के नाम। और क्योंकि उन्हें ही उन्हें अपने विचार एक लेले घात किया जगत नहीं सुन तो पहले यीशु मसीह साडे ले मारिया गया। आमीन। हालेलुया। और यीशु मसीह ने देख उसका परिवार थी। आमीन। क्योंकि खुदा के नबी ने अब्राहम ने कहा कि जब उसका पहला परिवार अदन के विचों बाहर निकलिया और गलती करके पाप का कारण और अपने परिवार को उसने बाहर कढ़िया उदो ही खुदा दे ये सूरज का चढ़ना है शायद संदेश। आमीन। नबी कह रहा उदो ही खुदा दे दिमाग एक होर परिवार से उन पता ही आज एक परिवार अगर अदले बाग से जा रहा है एक होर आदम आ रहा है यीशु मसीह आ रहा है और एक परिवार आवेगा और दोबारा ऐतराज करेगा। उदो ही एक होर परिवार जो जगत नहीं तो पहले चराया दिमाग के अंदर थी उदो ही ओके विचार परिवार थी। आमीन। असि उसके दिमाग चुद थी असि उसके विचार वक्त थी जो आदम आबादी करे। आमीन। और अज युग है जिद वापस अदन के बाग जा रहे हैं वापस असि मुड़ रहे हैं। आमीन। और सेने की आदम के अंदर एक परिवार है आदम के अंदर पत्नी है और खुदा ने इसी तरह ठहराया ताकि आने वाले समय ले एक नमूना बने एक पैटर्न बने। आमीन। क्योंकि खुदा कदे अपने तरीके नहीं बदलता जो बदलता है इसका मतलब कि उन्होंने बेहतर किया पहला बढ़िया नहीं थी ठीक है इसका मतलब उन्हें होर समझ आ गए पर बदलता क्यों नहीं क्योंकि वो संपूर्ण है उसकी पहली गल ही आखिरी गल है उसका पहला तरीका ही आखिरी तरीका है क्योंकि वो संपूर्ण खुदा अपने ना बदल वाले संपूर्ण तरीकों के नाल काम करता है। आमीन। और वो कदे भी बदलता नहीं है इसलिए भैन भरावो जदो तुसी वचन नु पहचान लेंदे हो और पहचान लेंदे हो कि वचन सच है और तुहानू पता लग गया कि यह वचन सच है और इस वचन दे उत्ते तुसी विश्वास करने लग पैंदे हो यह वचन दे उपर तुसी काम करने लग पैंदे हो फिर तुहाडी जिंदगी काम शुरू हो जाता है चमत्कार होना शुरू हो जाता है क्योंकि तुसी वचन दे उत्ते भरोसा किया और तुसी वचन दे उत्ते काम करना शुरू किया और तुसी हुण वचन दे नाल सहमत हो के चल रहे हो क्योंकि तुसी वचन नूं एक सच्चाई करके पहचान लिया और यदि वचन सच्चाई करके पहचान लिया तो तौबा की थी बपतिस्मा लिया क्योंकि तुम वचन पहचान लिया है तुम्हारी तौबा बपतिस्मा प्रभु के नाल चलना की है तुम वचन के ऊपर चल रहे और तुम ओदे नाल कोऑपरेट कर रहे हो वचन के नाल सहमत होकर चल रहे हो। आमीन। और जदो तुम वचन के नाल सहमत होकर चल रहे हो। आमीन। और जे
ਦੇਵੇ ਫਿਰ ਉਹ ਅਲੌਕਿਕ ਉਹ ਸੁਪਰਨੈਚੁਰਲ ਖੁਦਾ ਤੁਹਾਡੇ ਜੀਵਨ ਤੁਹਾਡੇ ਕਾਰਜੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ ਕਿਉਂਕਿ ਵਚਨ ਦੇ ਨਾਲ ਸਹਿਮਤ ਹੋ ਕੇ ਚੱਲ ਰਹੇ ਹੋ ਆਮੇਨ ਇਹਦੇ ਤੁਹਾਡੇ ਜੀਵਨ ਤੁਹਾਡੇ ਘਰ ਦੇ ਵਿਚ ਤੁਹਾਡੇ ਪਰਿਵਾਰਾਂ ਦੇ ਵਿਚ ਖੁਦਾ ਦਾ ਕੰਮ ਸ਼ੁਰੂ ਹੋ ਜਾਏਗਾ ਆਮੇਨ ਔਰ ਫਿਰ ਜੇ ਜਦ ਤੁਸੀਂ ਖੁਦਾ ਦੇ ਵਚਨ ਦੇ ਨਾਲ ਖੜੇ ਰਹਿਣਾ ਚਾਹੁੰਦੇ ਹੋ ਤੁਸੀਂ ਵਚਨ ਨੂੰ ਪਛਾਣਦੇ ਹੋ ਔਰ ਤੁਹਾਨੂੰ ਪਤਾ ਲੱਗਦਾ ਕਿ ਵਚਨ ਸੱਚ ਹੈ ਔਰ ਤੁਸੀਂ ਇਸ ਵਚਨ ਨਾਲ ਖੜੇ ਰਹਿਣਾ ਚਾਹੁੰਦੇ ਹੋ ਤਾਂ ਫਿਰ ਕਿੰਨਾ ਵੱਧ ਕੇ ਖੁਦਾ ਆਪਣੇ ਵਚਨ ਨਾਲ ਖੜਾ ਰਹਿਣਾ ਚਾਹੁੰਦਾ ਹੈ ਆਮੇਨ ਕਿਉਂਕਿ ਤੁਸੀਂ ਉਹਦੇ ਵਚਨ ਨਾਲ ਖੜੇ ਰਹਿਣਾ ਚਾਹੁੰਦੇ ਹੋ ਤੇ ਖੁਦਾ ਕਦੇ ਆਪਣੇ ਵਚਨ ਤੋਂ ਪਿੱਛੇ ਨਹੀਂ ਹੱਟਦਾ ਇਸ ਲਈ ਖੁਦਾ ਦੇ ਨਬੀ ਨੇ ਰਬਰਾਨਾਮ ਨੇ ਕਿਹਾ ਖੁਦਾ ਆਪ ਪਹਿਲਾ ਵਿਸ਼ਵਾਸੀ ਹੈ ਉਹ ਤੁਹਾਨੂੰ ਕਹਿੰਦਾ ਵਿਸ਼ਵਾਸ ਕਰੋ ਵਿਸ਼ਵਾਸ ਕਰੋ ਜੇ ਆਪ ਉਹ ਵਿਸ਼ਵਾਸ ਨਾ ਕਰੇ ਫਿਰ ਉਹ ਪਖਾਂਡਿਆ ਇਹਨੇ ਉਹਨੇ ਕਿਹਾ ਜਦੋਂ ਉਹਨੇ ਕਿਹਾ ਧਰਤੀ ਬਣੇ ਉਹਨੇ ਆਪ ਆਪਣੇ ਵਚਨ ਤੇ ਵਿਸ਼ਵਾਸ ਕੀਤਾ ਕਿ ਜਦੋਂ ਮੈਂ ਕਹਿਣ ਆਇਆ ਧਰਤੀ ਬਣਨੀ ਹੈ ਇਸ ਲਈ ਨਬੀ ਨੇ ਕਿਹਾ ਪਹਿਲਾ ਵਿਸ਼ਵਾਸੀ ਖੁਦਾ ਖੁਦ ਹੈ ਇਹਨੇ ਤੁਹਾਨੂੰ ਕਹਿੰਦਾ ਵਚਨ ਦੀ ਆਗਿਆਕਾਰੀ ਕਰੋ ਵਚਨ ਦੇ ਅਧੀਨ ਰਹੋ ਵਚਨ ਅਨੁਸਾਰ ਚੱਲੋ ਖੁਦਾ ਖੁਦ ਆਪਣੇ ਵਚਨ ਦੀ ਪਾਲਣਾ ਕਰਦਾ ਹੈ ਔਰ ਵਚਨ ਤੋਂ ਬਾਅਦ ਕੁਛ ਨਹੀਂ ਕਰਦਾ ਸਮਝ ਲੱਗਦੀ ਆ ਆਮੇਨ ਵਚਨ ਤੋਂ ਬਾਅਦ ਉਹ ਕੁਛ ਨਹੀਂ ਕਰਦਾ ਉਹ ਆਪ ਆਪਣੇ ਵਚਨ ਦੇ ਵਿੱਚ ਬੱਚਾ ਹੋਇਆ ਹੈ ਆਮੇਨ ਤੇ ਤੁਸੀਂ ਉਸ ਦੇ ਵਚਨ ਚ ਬੱਚ ਗਏ ਜੋ ਤੁਸੀਂ ਉਸ ਦੇ ਵਚਨ ਦੇ ਖੜੇ ਹੋ ਗਏ ਜੋ ਤੁਸੀਂ ਉਸਦੇ ਵਚਨ ਦੇ ਉੱਪਰ ਚੱਲਣ ਲੱਗ ਪਏ ਤੇ ਫਿਰ ਕਿੰਨਾ ਵੱਧ ਕੇ ਆਪਣਾ ਵਚਨ ਆਪ ਕਿਉਂ ਨਾ ਪੂਰਾ ਕਰੇਗਾ ਕਿੰਨਾ ਵੱਧ ਕੇ ਆਪਣੇ ਵਚਨ ਤੇ ਆਪ ਕਿਉਂ ਨਾ ਖੜਾ ਹੋਵੇਗਾ ਕਿਉਂਕਿ ਹੁੰਦਾ ਹੈ ਉਹਨੇ ਕਿਹਾ ਜ਼ਮੀਨ ਚੱਲ ਜਾਏਗੀ ਅਸਮਾਨ ਵੀ ਚੱਲ ਜਾਵੇਗਾ ਪਰ ਮੇਰਾ ਵਚਨ ਆਮੇਨ ਵਚਨ ਕਦੇ ਨਹੀਂ ਕਰੇਗਾ ਆਮੇਨ ਹਾਲੇਲੂਯਾ ਜਿਹੜੇ ਨੇ ਕਿ ਜਦੋਂ ਵਚਨ ਨੂੰ ਲੈਂਦੇ ਹਾਂ ਉਹਨੂੰ ਪਹਿਚਾਣਦੇ ਹਾਂ ਔਰ ਉਸ ਦੇ ਅਨੁਸਾਰ ਚੱਲਦੇ ਹਾਂ ਔਰ ਉਸ ਵਚਨ ਦੇ ਖੜੇ ਹੁੰਦੇ ਹਾਂ ਤੇ ਖੁਦਾ ਸਾਡੇ ਨਾਲ ਹੈ ਖੁਦਾ ਸਾਡੇ ਨਾਲ ਖੜਾ ਹੈ ਆਮੇਨ ਕਿਉਂਕਿ ਅਸੀਂ ਉਸ ਵਚਨ ਦੇ ਅਨੁਸਾਰ ਚੱਲ ਰਹੇ ਹਾਂ ਹਾਲੇਲੂਯਾ ਪਰ ਕੀ ਕਰਦੇ ਲੋਕ ਅਗਰ ਕਿਸੇ ਨੂੰ ਨੀਂਦ ਆਵੇ ਖੜਾ ਹੋ ਜਾਵੇ ਔਰ ਫਿਰ ਬੈਠ ਜਾਵੇ ਇਹਦਾ ਮਤਲਬ ਕਿ ਉਹ ਕੋਈ ਪਖੰਡ ਨਹੀਂ ਕਰ ਰਿਹਾ ਉਹਦੀ ਸਮੱਸਿਆ ਹੈ ਨਾ ਔਰ ਫਿਰ ਸੌਂਗਾ ਆਪਣਾ ਆਮੇਨ ਇਹ ਸੌਣ ਦੀ ਜਗ੍ਹਾ ਨਹੀਂ ਬਾਈਬਲ ਚ ਲਿਖਿਆ ਪਰਮੇਸ਼ਵਰ ਦੇ ਹੱਥਾਂ ਚ ਪੈਣਾ ਭਿਆਨਕ ਗੱਲ ਹੈ ਡਰਦੇ ਕੰਬਦੇ ਹੋਏ ਉਹਦੀ ਹਜ਼ੂਰੀ ਚ ਕੀ ਸੀ ਪ੍ਰਭੂ ਯਿਸੂ ਮਸੀਹ ਨੇ ਕਿਹਾ ਜਿੱਥੇ 2 ਜਾਂ 3 ਮੇਰੇ ਨਾਮ ਇਕੱਠੇ ਹੁੰਦੇ ਉਸ ਜਗ੍ਹਾ ਤੇ ਮੈਂ ਹਾਜ਼ਰ ਹੋਵਾਂਗਾ ਯਿਸੂ ਮਸੀਹ ਤੁਹਾਡੇ ਮੂਹਰੇ ਖੜਾ ਹੋਵੇ ਤੁਸੀਂ ਸੌਂਗੇ ਉਦੋਂ ਸੋਵੋਗੇ ਜਦੋਂ ਤੁਸੀਂ ਸਮਝਦੇ ਕਿ ਨਹੀਂ ਇਹਦੇ ਸੋਵੋ ਆਮੇਨ ਆਮੇਨ ਲੋਕ ਵਚਨ ਨੂੰ ਮੰਨੇ ਤੋਂ ਬਗੈਰ ਸੁਣੋ ਭਾਈ ਜੋ ਵੀ ਸੁਣੋ ਹੈ ਕੋਈ ਡਿਸਟਰਬੈਂਸ ਨਾ ਕਰੋ ਬਸ ਪ੍ਰਭੂ ਦਾ ਕੰਮ ਹੋਣ ਦਿਓ ਆਮੇਨ ਖੁਦਾ ਕਦੇ ਬਦਲਦਾ ਨਹੀਂ ਆਪਣੇ ਪੈਟਰਨ ਨੂੰ ਆਪਣੇ ਤਰੀਕੇ ਨੂੰ ਕਦੇ ਬਦਲਦਾ ਨਹੀਂ ਜੋ ਪਹਿਲੇ ਹੋਇਆ ਸੀ ਉਹੀ ਦੁਬਾਰਾ ਕਰਦਾ ਹੈ ਇਹਨੂੰ ਦਿਮਾਗ ਚ ਰੱਖੋ ਆਮੇਨ ਜੋ ਬਦਲਦਾ ਹੈ ਪਹਿਲਾਂ ਗਲਤ ਹੋ ਗਿਆ ਜਾਂ ਫਿਰ ਦੁਬਾਰਾ ਜਿਹੜਾ ਹੋਇਆ ਉਹ ਗਲਤ ਹੈ ਪਰ ਖੁਦਾ ਕਦੇ ਗਲਤੀ ਨਹੀਂ ਕਰਦਾ ਜੋ ਸੰਪੂਰਨ ਹੈ ਉਹ ਗਲਤੀ ਨਹੀਂ ਕਰ ਸਕਦਾ ਇਸ ਲਈ ਉਹਦਾ ਪਹਿਲਾ ਤਰੀਕਾ ਹੀ ਸਹੀ ਤਰੀਕਾ ਹੈ ਔਰ ਉਸੇ ਦੇ ਮੁਤਾਬਕ ਸਾਨੂੰ ਆਉਣਾ ਪੈਣਾ ਹੈ ਆਮੇਨ ਔਰ ਇਹਨੇ ਕਿ ਖੁਦਾ ਆਪਣੇ ਵਚਨ ਦੇ ਨਾਲ ਖੜਾ ਹੁੰਦਾ ਹੈ ਹਾਲੇਲੂਯਾ ਔਰ ਲੋਕ ਆਪਣੇ ਪਰਿਵਾਰ ਨੂੰ ਜਾਂ ਆਪਣੇ ਕਿਸੇ ਭੈਣ ਭਰਾ ਨੂੰ ਬਿਨਾ ਵਚਨ ਮੰਨੇ ਤੇ ਹੀ ਛਡਾਉਣਾ ਚਾਹੁੰਦੇ ਹੈ ਸੌਖੇ ਤਰੀਕੇ ਦੇ ਨਾਲ ਜਾਂ ਆਪਾਂ ਇਹਨੂੰ ਇੱਦਾਂ ਕਹੀਏ ਕਿ ਲੋਕ ਛੁਟਕਾਰਾ ਚਾਹੁੰਦੇ ਆ ਕਿ ਮੇਰੇ ਭਰਾ ਦਾ ਛੁਟਕਾਰਾ ਹੋ ਜਾਏ ਜਾਂ ਮੇਰੀ ਭੈਣ ਦਾ ਛੁਟਕਾਰਾ ਹੋ ਜਾਵੇ ਜਾਂ ਮੇਰੀ ਪਤਨੀ ਦਾ ਛੁਟਕਾਰਾ ਤੋਂ ਮਤਲਬ ਮੁਕਤੀ ਮਿਲ ਜਾਏ ਉਹਨੂੰ ਮਰ ਜਾਵੇ ਨੀ ਛੁਟਕਾਰਾ ਛੁਟਕਾਰੇ ਦਾ ਮਤਲਬ ਕਿ ਉਹਨੂੰ ਮੁਕਤੀ ਮਿਲ ਜਾਵੇ ਉਹਦਾ ਬਚਾਅ ਹੋ ਜਾਵੇ ਤੂੰ ਬਸ ਤੇਰਾ ਘਰਾਣਾ ਬਚਾਇਆ ਜਾਵੇਗਾ ਆਮੇਨ ਔਰ ਲੋਕ ਚਾਹੁੰਦੇ ਆ ਪਰ ਬਿਨਾਂ ਕਸ਼ਟ ਸਹੇ ਤੋਂ ਬਿਨਾਂ ਦੁੱਖ ਝੱਲੇ ਤੋਂ ਤੁਸੀਂ ਆਪਣੇ ਪਰਿਵਾਰ ਨੂੰ ਜਾਂ ਆਪਣੇ ਭੈਣ ਨੂੰ ਜਾਂ ਭਰਾ ਨੂੰ ਜਾਂ ਰਿਸ਼ਤੇਦਾਰ ਨੂੰ ਨਹੀਂ ਬਚਾ ਸਕਦੇ
ਉਸ ਨੂੰ ਮੁਕਤੀ ਤੱਕ ਨਹੀਂ ਲਿਆ ਸਕਦੇ ਜਦ ਤੱਕ ਤੁਸੀਂ ਪਹਿਲੇ ਉਸ ਲਈ ਦੁੱਖ ਨਹੀਂ ਝੱਲਦੇ। ਤੁਹਾਨੂੰ ਕਸ਼ਟ ਝੱਲਣਾ ਪੈਣਾ, ਦੁੱਖ ਝੱਲਣਾ ਪੈਣਾ ਹੈ, ਫਿਰ ਤੁਸੀਂ ਉਹਦਾ ਛੁਟਕਾਰਾ ਕਰ ਸਕਦੇ ਹੋ। ਇਸੇ ਤਰ੍ਹਾਂ ਕੀ ਕੋਈ ਪਤਨੀ, ਅਗਰ ਉਹਦਾ ਪਤੀ ਵਿਸ਼ਵਾਸੀ ਹੈ, ਵਿਸ਼ਵਾਸੀ ਨਹੀਂ ਹੈ, ਉਹ ਬਿਨਾਂ ਦੁੱਖ ਝੱਲੇ ਅਗਰ ਚਾਹ ਰਹੀ ਹੈ ਕਿ ਆਪਣੇ ਪਤੀ ਨੂੰ ਛੁਡਾ ਦੇਵੇ, ਬਚਾ ਦੇਵੇ, ਨਹੀਂ। ਇਸੇ ਤਰ੍ਹਾਂ ਇੱਕ ਪਤੀ, ਉਹਨੂੰ ਪਤਾ ਕਿ ਮੇਰੀ ਪਤਨੀ ਅਸਲੀ ਵਿਸ਼ਵਾਸੀ ਨਹੀਂ ਹੈ, ਜਾਂ ਉਹ ਅਵਿਸ਼ਵਾਸੀ ਹੈ, ਜਾਂ ਥੋੜੀ ਪਖੰਡੀ ਹੈ, ਜਾਂ ਜੋ ਵੀ ਲਗਾ ਲਓ, ਕੁਛ ਵੀ, ਜਾਂ ਬਿਲਕੁਲ ਬੇਪਤੀ ਸੀ ਹੈ, ਔਰ ਬਿਨਾਂ ਦੁੱਖ ਝੱਲੇ ਤੋਂ ਉਹਨੂੰ ਛੁਡਾਉਣਾ ਚਾਹਵੇ, ਨਹੀਂ ਛੁਡਾ ਸਕਦਾ। ਕੀ ਇਹ ਯਿਸੂ ਮਸੀਹ ਨੇ ਵੀ ਨਹੀਂ ਕੀਤਾ? ਯਿਸੂ ਮਸੀਹ ਨੇ ਸਾਨੂੰ ਕਿੱਦਾਂ ਬਚਾਇਆ? ਬਿਨਾਂ ਦੁੱਖ ਝੱਲੇ ਤੋਂ ਬਾਈਬਲ ਲਿਖਿਆ ਉਹਨੇ ਸਾਡੇ ਲਈ ਦੁੱਖ ਝੱਲਿਆ, ਸਾਡੀ ਸਾਰਿਆਂ ਦੀ ਬਦੀ ਉਸੇ ਉੱਤੇ ਲਾ ਦਿੱਤੀ ਗਈ। ਉਹਨੇ ਲਿਖਿਆ ਕੋੜਿਆਂ ਦੀ ਮਾਰ ਖਾਧੀ, ਸਲੀਬ ਦੇ ਉੱਤੇ ਚਲਾ ਗਿਆ, ਔਰ ਉਹਨੂੰ ਮਾਰਿਆ ਗਿਆ, ਔਰ ਜ਼ਲੀਲ ਕੀਤਾ ਗਿਆ, ਬੇਇੱਜ਼ਤ ਕੀਤਾ ਗਿਆ। ਉਹਨੇ ਦੁੱਖ ਝੱਲਿਆ ਹੈ, ਉਹਨੇ ਦੁੱਖ ਝੱਲ ਕੇ ਸਾਨੂੰ ਬਚਾਇਆ। ਆਮੇਨ। ਉਹਨੇ ਦੁੱਖ ਝੱਲ ਕੇ ਸਾਡਾ ਛੁਟਕਾਰਾ ਕੀਤਾ। ਫਿਰ ਤੁਸੀਂ ਕਿੱਦਾਂ ਚਾਹੁੰਦੇ ਹੋ? ਐਸਾ ਹੀ ਪਤਨੀ ਬਾਤ ਕਿ ਤੁਹਾਨੂੰ ਦੁੱਖ ਝੱਲਣਾ ਨਾ ਪਵੇ, ਕੋਈ ਉਹਦੇ ਲਈ ਰਾਤ ਨੂੰ ਜਾ ਕੇ ਪ੍ਰਾਰਥਨਾ ਨਾ ਕਰਨੀ ਪਵੇ, ਹਨਾ, ਕੋਈ ਉਹਦੇ ਅੱਗੇ ਤੁਹਾਨੂੰ ਨਮੂਨਾ ਨਾ ਦੇਣਾ ਪਵੇ? ਕਿੱਦਾਂ ਦੁੱਖ ਦੇ ਸੀ? ਯਿਸੂ ਮਸੀਹ ਨੇ ਕਿਹਾ ਕਿ ਮੈਂ ਆਪਣੀ ਚੇਲਿਆਂ ਲਈ, ਮੈਂ ਇਹਨਾਂ ਦਾ ਕਰਕੇ ਆਪਣਾ ਸਮਰਪਣ ਕੀਤਾ। ਉਹਨੇ ਕਿਹਾ ਮੈਂ ਆਪਣੀ ਲਾਈਫ, ਆਪਣੇ ਜੀਵਨ ਦਾ ਸਮਰਪਣ ਕੀਤਾ ਹੈ। ਕਿਹਦੇ ਲਈ? ਚੇਲਿਆਂ ਦੇ ਲਈ, ਤਾਂ ਕਿ ਉਹ ਸੱਚਾਈ ਤੱਕ ਪਹੁੰਚਣ। ਆਮੇਨ। ਤਾਂ ਕਿ ਉਹ ਸਾਮਰੇ ਤੱਕ ਪਹੁੰਚਣ। ਇਸ ਲਈ ਬਿਨਾਂ ਦੁੱਖ ਝੱਲੇ ਤੁਸੀਂ ਕੋਈ ਹੋਰ ਸਾਡੇ ਬੱਚੇ ਬਚ ਜਾਣ? ਨਹੀਂ। ਬਿਨਾਂ ਕਸ਼ਟ ਸਹੇ ਆਪਣੀ ਪਤਨੀ ਜਾਂ ਪਤੀ ਨੂੰ ਬਚਾਉਣਾ ਚਾਹੁੰਦੇ ਹੋ? ਇਸ ਤਰ੍ਹਾਂ ਨਹੀਂ ਹੋ ਸਕਦਾ। ਯਿਸੂ ਮਸੀਹ ਦਾ ਸਿਰ ਉੱਪਰ ਆਇਆ, ਉਸਨੇ ਦੁੱਖ ਝੱਲਿਆ। ਲਿਖਿਆ ਯਸ਼ਾਇਆ 53, ਇੱਕ ਦੁਖੀਆ ਮਨੁੱਖ ਸੋਗ ਦਾ ਜਾਣੂ, ਉਹਦੇ ਜੀਵਨ ਚ ਸੋਗ ਸੀ, ਦੁੱਖ ਸੀ। ਆਮੇਨ। ਇਹਦੇ ਅਗਰ ਤੁਸੀਂ ਕਿਸੇ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੁੱਖ ਝੱਲਣਾ ਪੈਣਾ। ਆਮੇਨ। ਸਾਨੂੰ ਦੁੱਖ ਝੱਲਣਾ ਪੈਣਾ, ਉਹਦੇ ਲਈ ਪ੍ਰਾਰਥਨਾਵਾਂ ਕਰਨੀਆਂ ਪੈਣੀਆਂ, ਸਮੇਂ ਦਾ ਤਿਆਰ ਕਰਨਾ ਪੈਣਾ। ਹੋ ਸਕਦਾ ਤੁਹਾਡੇ ਕੋਲ ਸਾਨੂੰ ਉਹਦੇ ਕੋਲ ਜਾਣਾ ਪਵੇ, ਕੁਛ ਨਾ ਕੁਛ ਉਸਦੇ ਲਈ ਕਰਨਾ ਪੈਣਾ ਹੈ। ਆਮੇਨ। ਉਸ ਨੂੰ ਆਪਣੇ ਕਿਸੇ ਪਿਆਰੇ ਭਾਈ ਭੈਣ ਨੂੰ ਜਾਂ ਰਿਸ਼ਤੇਦਾਰ ਨੂੰ ਜਾਂ ਆਪਣੇ ਪੁੱਤਰ ਜਾਂ ਧੀ ਨੂੰ ਜਾਂ ਪਤਨੀ ਜਾਂ ਪਤੀ ਨੂੰ ਬਚਾਉਣ ਲਈ ਤੁਹਾਨੂੰ ਮੁੱਲ ਤਾਰਨਾ ਪੈਣਾ ਹੈ, ਜਿਸ ਤਰ੍ਹਾਂ ਯਿਸੂ ਮਸੀਹ ਨੇ ਵੀ ਮੁੱਲ ਤਾਰਿਆ ਔਰ ਤੁਹਾਡਾ ਛੁਟਕਾਰਾ ਕੀਤਾ ਹੈ। ਇਸ ਲਈ ਮੁਫ਼ਤ ਦੇ ਵਿੱਚ ਨਹੀਂ ਹੈ, ਮੁੱਲ ਤਾਰਨਾ ਪੈਣਾ ਹੈ, ਕੁਰਬਾਨੀ ਦੇਣੀ ਪੈਣੀ ਹੈ, ਤਿਆਗ ਕਰਨਾ ਪੈਣਾ ਹੈ। ਇਸੇ ਲਈ ਪਵਿੱਤਰ ਆਤਮਾ ਦਿੱਤਾ ਗਿਆ ਹੈ। ਆਮੇਨ। ਹਾਲੇਲੂਯਾ। ਤਾਂ ਕਿ ਅਸੀਂ ਮਸੀਹ ਦੇ ਨਾਲ ਸਾਂਝੇ ਕੰਮ ਕਰਨ ਵਾਲੇ ਬਣ ਜਾਈਏ, ਕੋ-ਵਰਕਰ। ਕਿੰਨਿਆਂ ਨੇ ਪੜ੍ਹੀ ਕਿਤਾਬ ਪਵਿੱਤਰ ਆਤਮਾ ਕੀ ਹੈ ਤੇ ਕਿਉਂ ਦਿੱਤਾ ਜਾਂਦਾ ਸੀ? ਆਮੇਨ। ਪੜ੍ਹੋ ਕਿਤਾਬ ਤੁਹਾਡੇ ਕੋਲ ਪੰਜਾਬੀ ਚ, ਦੋ ਤਿੰਨ ਨੂੰ ਛੱਡ ਕੇ ਕਿਸੇ ਨੇ ਪੜ੍ਹੀ, ਉਸਨੇ ਕਿਹਾ ਪਵਿੱਤਰ ਆਤਮਾ ਕਿਉਂ ਦਿੱਤਾ ਜਾਂਦਾ ਸੀ? ਇਹ ਕਾਹਦੇ ਲਈ ਹੈ? ਤਾਂ ਕਿ ਅਸੀਂ ਉਸਦੇ ਨਾਲ ਕੋ ਵਰਕਰ ਬਣ ਜਾਈਏ, ਨਾਲ ਮਿਲ ਕੇ ਕੰਮ ਕਰੀਏ ਉਸਦੇ ਨਾਲ। ਆਮੇਨ। ਔਰ ਇਹ ਨਾਲ ਮਿਲ ਕੇ ਕੰਮ ਕਿਹੜਾ ਕਰਦੇ? ਛੁਟਕਾਰੇ। ਉਹ ਛੁਟਕਾਰਾ ਦੇਣ ਵਾਲਾ ਹੈ। ਅਸੀਂ ਛੁਟਕਾਰੇ ਦਾ ਪ੍ਰਚਾਰ ਕਰਦੇ ਹਾਂ, ਅਸੀਂ ਵੀ ਦੁੱਖ ਝੱਲ ਰਹੇ, ਡਰਾ ਰਹੇ ਹਾਂ ਲੋਕਾਂ ਲਈ, ਪੀੜਾ ਦੇ ਵਿੱਚ ਹਾਂ, ਪ੍ਰਾਰਥਨਾ ਦੇ ਵਿੱਚ ਹਾਂ, ਬੋਲਦੇ ਹਾਂ। ਕਿਸ ਵਾਸਤੇ? ਛੁਟਕਾਰੇ ਦੇ, ਕਿਉਂਕਿ ਅਸੀਂ ਸਾਂਝੇ ਕੰਮ ਕਰਨ ਵਾਲੇ ਹਾਂ। ਆਮੇਨ। ਹਾਲੇਲੂਯਾ। ਸਮੇਂ ਲੱਗ ਗਏ। ਇਹਦੇ ਸਾਨੂੰ ਆਪਣੇ ਪਿਆਰੇ ਭੈਣ ਭਰਾ ਦੇ ਦੁੱਖ ਝੱਲਣਾ ਪੈਣਾ ਹੈ, ਕੁਛ ਹੋ ਸਕਦਾ ਕਸ਼ਟ ਜਾਂ ਕੁਰਬਾਨੀ ਜਾਂ ਪਿਆਰ ਕਰਨਾ ਪਵੇ। ਇਸ ਲਈ ਪਵਿੱਤਰ ਆਤਮਾ ਸਾਨੂੰ ਦਿੱਤਾ ਗਿਆ ਹੈ। ਆਮੇਨ। ਔਰ ਤੁਹਾਡੀ ਚੋਣ ਕੀ ਹੈ, ਇਹ ਰਿਫਲੈਕਟ ਕਰਦੀ ਹੈ, ਪ੍ਰਗਟ ਕਰਦੀ ਹੈ, ਇਹ ਦਿਖਾਉਂਦੀ ਹੈ ਕਿ ਤੁਹਾਡਾ ਚੋਣ ਤੁਹਾਡੀ ਤੁਹਾਡੇ ਜੀਵਨ ਨੂੰ ਦੱਸਦੀ ਹੈ, ਤੁਹਾਡੀ ਚਰਿੱਤਰ ਨੂੰ ਦੱਸਦੀ ਹੈ, ਕਿਉਂਕਿ ਜਿੱਦਾਂ ਦਾ ਤੁਹਾਡਾ ਚਰਿੱਤਰ ਹੈ ਉਸੇ ਤਰ੍ਹਾਂ ਦੀ ਚੋਣ ਕਰੋ। ਆਮੇਨ। ਅੱਜ ਇੱਕ ਸੰਦੇਸ਼ ਬਗਾਨ ਆਨ ਦਾ ਲਾਈਵ, ਬੜਾ ਵਧੀਆ ਸੰਦੇਸ਼ ਹੈ, ਪਿਛਲੇ ਦਿਨਾਂ ਚ ਮੈਂ ਪੜ੍ਹਿਆ। ਆਮੇਨ। ਨਵੀ ਕੀ ਕਹਿ ਰਿਹਾ ਸੁਣਿਓ, ਬਹੁਤ ਵਧੀਆ ਹੈ ਸੰਦੇਸ਼ ਵਿੱਚ। ਆਮੇਨ। By your life, everyone knows what you are.
ਸਾਡੇ ਜੀਵਨ ਤੋਂ ਹੀ ਲੋਕਾਂ ਨੂੰ ਪਤਾ ਲੱਗਦਾ ਕਿ ਤੁਸੀਂ ਕੀ ਹੋ। ਆਮੇਨ। ਔਰ ਅੱਗੇ ਨਬੀ ਕਹਿ ਰਿਹਾ ਐਂਡ ਯੂਅਰ ਕਰੈਕਟਰ ਇਜ਼ ਪ੍ਰੂਵਨ ਬਾਈ ਦਾ ਲਾਈਫ ਦੈਟ ਇਜ਼ ਇਨ ਯੂ। ਸਾਡੇ ਜੀਵਨ ਤੋਂ ਪਤਾ ਲੱਗਦਾ ਤੁਸੀਂ ਕਿੱਦਾਂ ਦੇ ਆ, ਠੀਕ ਹੈ। ਆਮੇਨ। ਔਰ ਸਾਡਾ ਚਰਿੱਤਰ ਜਿਹੜਾ ਹੈ ਇਹ ਪ੍ਰਮਾਣਿਤ ਕਰਦਾ ਸਾਡੇ ਜੀਵਨ ਕਿੱਦਾਂ ਦਾ, ਸਾਡੀ ਜ਼ਿੰਦਗੀ ਪ੍ਰਗਟ ਕਰਦੀ ਕੀ ਚੀਜ਼ ਹੈ, ਔਰ ਸਾਡਾ ਚਰਿੱਤਰ ਪ੍ਰਗਟ ਕਰਦਾ ਸਾਡੀ ਜ਼ਿੰਦਗੀ ਕਿਸ ਤਰ੍ਹਾਂ ਦੀ ਹੈ। ਜਿਹੜੇ ਸਾਡੇ ਕੰਮ ਹਨ, ਆਮੇਨ, ਸਾਡੇ ਕੰਮ ਜਿਹੜੇ ਇਹ ਸਾਡੇ ਫੈਸਲਿਆਂ ਨੂੰ ਪ੍ਰਗਟ ਕਰਦੇ ਆ, ਕਿਉਂਕਿ ਜਿੱਦਾਂ ਦੇ ਸਾਡੇ ਕੰਮ ਹਨ ਉਦਾਂ ਦੇ ਸਾਡੇ ਫੈਸਲੇ ਹੋਣਗੇ। ਆਮੇਨ। ਔਰ ਸਾਡੇ ਫੈਸਲੇ ਪ੍ਰਗਟ ਕਰਦੇ ਕਿ ਅਸੀਂ ਚੋਣ ਕਿੱਦਾਂ ਦੀ ਕਰ ਰਹੇ ਹਾਂ, ਠੀਕ ਹੈ। ਔਰ ਜਿੱਦਾਂ ਦੇ ਚੋਣ ਕਰ ਰਹੇ ਹਾਂ ਪ੍ਰਗਟ ਕਰ ਰਿਹਾ ਸਾਡੇ ਅੰਦਰ ਜੀਵਨ ਕਿਸ ਤਰ੍ਹਾਂ ਦਾ ਹੈ, ਲਾਈਫ ਕਿੱਦਾਂ ਦੀ ਹੈ, ਔਰ ਸਾਡੇ ਉੱਤੇ ਪ੍ਰਭਾਵ ਕਿਸ ਚੀਜ਼ ਦਾ ਹੈ। ਜਿੱਦਾਂ ਵੀ ਅਸੀਂ ਫੈਸਲੇ ਕਰਦੇ ਹਾਂ ਉਹ ਪ੍ਰਗਟ ਕਰਦਾ ਸਾਡੇ ਉੱਤੇ ਕਿਸ ਚੀਜ਼ ਦਾ ਪ੍ਰਭਾਵ ਹੈ। ਜੇ ਪ੍ਰਭੂ ਦੇ ਫੈਸਲੇ ਕਰਦੇ, ਜ਼ਿੰਦਗੀ ਦਾ ਸਮਰਪਣ ਕਰਦੇ, ਕਿਸੇ ਲਈ ਬੋਝ ਰੱਖ ਰਹੇ ਬਚਾਓ ਦੇ ਲਈ, ਇਹ ਪ੍ਰਮਾਣਿਤ ਕਰਦਾ ਕਿ ਕਿਸ ਚੀਜ਼ ਤੋਂ ਪ੍ਰਭਾਵਿਤ ਹਾਂ। ਜੇ ਅਸੀਂ ਦੁਨੀਆਂ ਦੇ ਨਾਲ ਚੱਲਣਾ ਚਾਹੁੰਦੇ ਹਾਂ ਔਰ ਬਸ ਇਸੇ ਤਰ੍ਹਾਂ ਦਾ ਫੈਸ਼ਨ ਜਾਂ ਕੁਛ ਰੀਤਾਂ ਜਾਂ ਇੱਦਾਂ ਦੀਆਂ ਚੀਜ਼ਾਂ, ਇਹ ਪ੍ਰਮਾਣਿਤ ਕਰਦਾ ਕਿ ਸਾਡੇ ਉੱਤੇ ਪ੍ਰਭਾਵ ਕਿਸ ਚੀਜ਼ ਦਾ ਹੈ। ਆਮੇਨ। ਔਰ ਜਦੋਂ ਅਸੀਂ ਵਚਨ ਤੋਂ ਪ੍ਰਭਾਵਿਤ ਹਾਂ ਔਰ ਬਾਈਬਲ ਨੇ ਸਾਡੇ ਉੱਤੇ ਪ੍ਰਭਾਵ ਪਾਇਆ ਹੈ, ਫਿਰ ਵਚਨ ਦੇ ਵਿੱਚ ਚੱਲਾਂਗੇ। ਸਾਡਾ ਬੋਲਣਾ, ਗੱਲਬਾਤ ਕਰਨਾ, ਮਿਲਣਾ ਜੁਲਣਾ ਔਰ ਕੰਮਕਾਰ ਹਰ ਇੱਕ ਚੀਜ਼ ਵਚਨ ਦੇ ਅਨੁਸਾਰ ਹੋਵੇਗੀ। ਆਮੇਨ। ਕਿਉਂਕਿ ਸਾਡੀ ਚੋਣ ਪ੍ਰਗਟ ਕਰਦੀ ਹੈ ਕਿ ਸਾਡੇ ਜੀਵਨ ਕਿਹੜਾ ਹੈ ਔਰ ਜਿਹੜੀ ਚੀਜ਼ ਸਾਨੂੰ ਪ੍ਰਭਾਵਿਤ ਕਰ ਰਹੀ ਹੈ। ਔਰ ਅਜਿਹੇ ਕਿ ਚੋਣ ਵਿਆਹ ਕਰਨਾ ਵੀ ਇੱਕ ਚੋਣ ਹੈ। ਇਹਦੇ ਬਬਰਾਂ ਨੇ ਪ੍ਰਚਾਰ ਕੀਤਾ ਦੁਲਹਨ ਦਾ ਚੁਣੇ ਜਾਣਾ, ਵਿਆਹ ਕਰਨਾ ਇੱਕ ਚੋਣ ਹੈ। ਸਾਡਾ ਫੈਸਲਾ ਦੱਸਦਾ ਕਿੱਦਾਂ ਦੀਆਂ ਚੋਣਾਂ ਕਰਦੇ ਔਰ ਜਿੱਦਾਂ ਦੀ ਚੋਣ ਕਰਦੇ ਉਹ ਪ੍ਰਗਟ ਕਰਦਾ ਸਾਡੇ ਤੇ ਪ੍ਰਭਾਵ ਕਿਸ ਦਾ ਹੈ। ਇਸ ਲਈ ਖੁਦਾ ਦੇ ਨਬੀ ਨੇ ਕਿਹਾ ਕਿ ਵਿਆਹ ਸਿਰਫ ਇੱਕ ਅਜਿਹੀ ਚੀਜ਼ ਹੈ ਜਦੋਂ ਆਦਮੀ ਦਾ ਪਤਾ ਲੱਗਦਾ ਕਿ ਉਹ ਕੀ ਚੀਜ਼ ਹੈ। ਅਸਲੀ ਉਹਦਾ ਚਰਿੱਤਰ ਉਸ ਦਿਨ ਪ੍ਰਗਟ ਹੁੰਦਾ ਜਿਸ ਦਿਨ ਉਹ ਚੋਣ ਕਰਦਾ ਸ਼ਾਦੀ ਦੇ ਲਈ। ਸਮਝ ਲੱਗ ਗਏ? ਕਿਉਂਕਿ ਉਹਦੀ ਚੋਣ ਦੱਸ ਰਹੀ ਕਿ ਉਹ ਚਾਹੁੰਦਾ ਕੀ ਸੀ, ਚਾਹੇ ਕਿੰਨਾ ਮਰਜ਼ੀ ਵਧੀਆ ਰਿਹਾ ਹੋਵੇ। ਆਮੇਨ। ਹਾਰੇ ਲਈ ਆ, ਕਿਉਂਕਿ ਉਹ ਚੋਣ ਤੁਹਾਡਾ ਸੁਭਾਅ ਪ੍ਰਗਟ ਕਰਦੀ ਹੈ, ਤੁਹਾਡੀ ਨੇਚਰ ਕਿਸ ਤਰ੍ਹਾਂ ਦੀ ਹੈ। ਆਮੇਨ। ਔਰ ਇਸ ਵਚਨ ਦੇ ਮੁਤਾਬਕ ਹੈ ਇਹ ਦੱਸਦਾ ਕਿ ਵਾਕਿਆ ਵਚਨ ਤੋਂ ਪ੍ਰਭਾਵਿਤ ਹੈ, ਵਾਕਿਆ ਪਵਿੱਤਰ ਆਤਮਾ ਪਾਏ ਹੋਏ ਹਾਂ। ਆਮੇਨ। ਕਿਉਂਕਿ ਮੈਨੂੰ ਲੱਗਦਾ ਕਿ ਸਹੀ ਚੋਣ ਕਰਨ ਲਈ ਵੀ ਪਵਿੱਤਰ ਆਤਮਾ ਦੀ ਲੋੜ ਹੈ, ਇੱਦਾਂ ਦੀ ਯੋਗਤ, ਇੱਦਾਂ ਦੇ ਸਮੇਂ ਦੇ ਵਿੱਚ। ਆਮੇਨ। ਹਾਲੇਲੂਯਾ। ਇਸ ਲਈ ਅਸੀਂ ਪਿਛਲੇ ਦਿਨਾਂ ਦੇਖ ਰਹੇ ਸੀ ਕਿ ਲੋਕ ਜੋ ਇਹ ਕਹਿ ਰਹੇ ਸੀ ਕਿ ਆਪਣੀ ਪਤਨੀ ਨੂੰ ਤਿਆਗ ਸਕਦੇ ਹਾਂ, ਅਸੀਂ ਛੱਡ ਸਕਦੇ ਹਾਂ, ਰਬੀ ਯਿਸੂ ਮਸੀਹ ਉਹਨਾਂ ਨੂੰ ਮੁੱਢ ਦੇ ਵਿੱਚ ਲੈ ਗਿਆ, ਬਿਗਨਿੰਗ ਚ ਲੈ ਗਿਆ, ਸ਼ੁਰੂਆਤ ਦੇ ਵਿੱਚ ਲੈ ਗਿਆ, ਔਰ ਉਸਨੇ ਕਿਹਾ ਕਿ ਮੁੱਢੋਂ ਅਜਿਹਾ ਨਹੀਂ ਸੀ। ਆਮੇਨ। ਹਾਲੇਲੂਯਾ। ਔਰ ਭੈਣੋ ਭਰਾਵੋ, ਉੱਥੇ ਹੀ ਅਸੀਂ ਹੁਣ ਵਾਪਸ ਜਾ ਰਹੇ ਹਾਂ, ਮੁੱਢ ਦੇ ਵਿੱਚ, ਜੋ ਮੁੱਢ ਚ ਨਹੀਂ ਸੀ। ਔਰ ਫਿਰ ਦੁਬਾਰਾ ਅਗਰ ਅਸੀਂ ਉੱਥੇ ਜਾ ਰਹੇ ਹਾਂ, ਫਿਰ ਉਹ ਨਹੀਂ ਹੋਵੇਗਾ ਅਗਰ ਉਹ ਅੱਜ ਹੈ। ਸਮਝ ਲੱਗੀ? ਅਗਰ ਅੱਜ ਸਾਡੇ ਕੋਲ ਕੁਛ ਏਦਾਂ ਦੀਆਂ ਚੀਜ਼ਾਂ ਹਨ ਜੋ ਵਚਨ ਦੇ ਅਨੁਸਾਰ ਨਹੀਂ ਹੈ, ਫਿਰ ਇਹ ਰਸਤੇ ਚ ਨਹੀਂ ਜਾ ਸਕਦੀਆਂ, ਫਿਰ ਉਹ ਚੀਜ਼ਾਂ ਉੱਥੇ ਨਹੀਂ ਜਾ ਸਕਦੀਆਂ, ਕਿਉਂਕਿ ਮੁੱਢ ਉਹ ਨਹੀਂ ਸੀ। ਆਮੇਨ। ਔਰ ਜੇ ਮੁੱਢ ਤੇ ਗੱਲ ਕਰਦੇ ਹਾਂ, ਅਸੀਂ ਓਰਿਜਿਨਲ ਦੀ ਗੱਲ ਕਰ ਰਹੇ ਹਾਂ, ਅਸੀਂ ਮੂਲ ਅਸਲੀ ਚੀਜ਼ ਦੀ ਗੱਲ ਕਰ ਰਹੇ ਹਾਂ। ਔਰ ਅਗਰ ਉਹ ਅਸਲ ਮੂਲ ਉੱਥੇ ਨਹੀਂ ਸੀ ਤਾਂ ਅੱਜ ਜੋ ਹੈ ਤਾਂ ਮੈਨੂੰ ਖਤਮ ਕਰਨਾ ਪੈਣਾ, ਕਿਉਂਕਿ ਰੈਪਟਿਸ ਨਹੀਂ ਜਾ ਸਕਦਾ। ਆਮੇਨ। ਕਿਉਂਕਿ ਯਾਦ ਖੁਦਾਵਨ ਕੁਛ ਕਰਦਾ ਹੈ, ਜਦ ਖੁਦਾ ਕੋਈ ਫੈਸਲਾ ਲੈਂਦਾ ਹੈ, ਔਰ ਖੁਦਾ ਸਦਾ ਆਪਣੇ ਉਸ ਫੈਸਲੇ ਨਾਲ, ਖੁਦਾ ਸਦਾ ਆਪਣੇ ਉਸ ਪੈਟਰਨ ਦੇ ਨਾਲ ਸਦਾ ਖੜਾ ਰਹਿੰਦਾ ਹੈ, ਉਸ ਤੋਂ ਕਦੇ ਵੀ ਅੱਗੇ ਪਿੱਛੇ ਨਹੀਂ ਹੁੰਦਾ ਹੈ। ਕਹਿੰਦੇ ਜੋ ਖੁਦਾ ਨੇ ਮੁੱਢ ਕੀਤਾ, ਅਗਰ ਉਹਨੇ ਮੁੱਢ ਮੂਲ ਔਰ ਓਰਿਜਿਨਲ ਦੇ ਵਿੱਚ ਔਰ ਬਿਗਨਿੰਗ ਚ ਫੈਸਲਾ ਲਿਆ, ਜੋ ਕੰਮ ਕੀਤਾ, ਜੋ ਪੈਟਰਨ ਚਲਾਇਆ, ਉਸਨੂੰ ਕਦੇ ਬਦਲ ਨਹੀਂ ਸਕਦਾ। ਆਮੇਨ। ਉਸਨੂੰ ਕਦੇ ਬਦਲੇਗਾ ਨਹੀਂ, ਨਾ ਹੀ ਬਦਲ ਸਕਦਾ ਹੈ। ਆਮੇਨ। ਕਿਉਂਕਿ ਜੋ ਹੋਇਆ ਹੈ ਫਿਰ ਹੁੰਦਾ ਹੈ, ਫਿਰ ਦੁਬਾਰਾ ਦੁਹਰਾਇਆ ਜਾਂਦਾ ਹੈ। ਇਸ ਲਈ ਬਾਈਬਲ ਚ ਲਿਖਿਆ ਓਪਰੇਸ਼ਨ ਦੀ ਕਾਰ ਦੇ ਵਿੱਚ
سورج دے کچھ بھی نما نہیں ہوں گا جو گویا ہے وہ پھیر ہوں گا ہے امین اور آج اگر تاری کوئی پرابلم ہے اگر تاری کوئی سمسیا ہے اگر تاری کوئی پریشانی ہے تو نمی نہیں ہے پہلا ہی کوئی اس پریشانی میں تھی اس پرابلم دے ویچ تھی تو آج تو پہلا بائبل دے ویچ لانگ چکتا ہے اور بائبل تاری کوئی کہ وہ صرف تر کوئی کریکٹر ہے جانتا دکھا دے جی میرے بائبل کہانیاں نہیں ہے کسی یوٹیوب کی کہانی پڑھ لی یا یوٹیوب کی پڑھ لی نہیں نہیں وہ کوئی ٹیکسٹ نہیں ہے ہمیں وہ کوئی نمونہ ہے جو خدا نے ٹھہرایا تاکہ اسی اس کو کچھ پراپت کر سکیے لے سکیے ہمیں اس لیے اگر تاری کوئی پرابلم ہے آج اور بھی سوچو کہ عجیب ہے اور پتا نہیں کس طرح سمسیا ہے شاید کدی بھی کوئی یہ جو گزریا ہی نہیں اس طرح نہیں ہے کیونکہ سورج ہی کچھ نما نہیں ہوں گا جس پرابلم سے تم گزر رہے ہو کوئی بندہ بائبل سے اس سے گزر رہا ہے کوئی ہے ہمیں جو تھوڑے لیے جواب ہے ہمیں سمجھ لگتی پھر وہ آدمی وہ کریکٹر وہ چیز جیڑی خدا نے بائبل سے رکھی ہے پھر سارے لیے وہ سلیوشن ہے وہ سمادھان ہے سارے لیے کہ اسی اتنے جائیے بولے اور وچن دیکھیے کہ اس اگر یہ پرابلم تھی تو حل کیجیے گا اور یہاں بھی پرابلم کی اور تھی ہمیں وچن کا جواب ہے ہallelujah کیونکہ کوئی نہ کوئی بائبل دے وچ اس سمسیا دے وچ بھی ضرور نکلیا ہے اور خدا نے وہ ہولن دتا اور ان ساڈے انتی لئی ترقی لئی یا ساڈے سدھار لئی یا کسی چیز لئی اسے ٹھہرایا ہوا ہے آمین ہallelujah اس لیے قرآن کا زمین ڈال جائے گا سمان ڈال جائے گا پر میرا کہنا ہے بچن کدی بھی نہیں چلے گا آمین کیونکہ وہ ڈال نہیں سکتا ہے جو ہویا پھر ہوتا ہے جو ہویا پھر ہوتا ہے آمین ہallelujah اس لیے ایسے کچھ آدمی ہیں جڑی اس گل کر رہے تھے اور اس کو سوال پوچھ رہے ہیں اور وہ کہہ رہے تھے سن موسا نے آگیا دیتی ہے موسا نے سن حکم دیتا ہے سارے کول کمانڈمنٹ ہے کہ اسی اپنی پتنی نو پیار دیتا کر اپنی کیا دیتا اور یشو مسیح نو کیا آمین پر یشو مسیح کہہ رہا پر مدت ہو گیا نہیں اور مدت تو کیسے پڑیا ہے کس طرح آمین یشو مسیح انہوں نے کتنے لے کے کیا مول چیز دے اوریجنل دے شروعات دے لے ہمیں اس لیے قانون کی ساری شروعات سمجھنے بہت ضروری ہے کہ اسی شروع کے تم ہوئے ہیں اور جو سن یہ پتا لگ جائے کہ اسی آئے کہ تم ہاں سن آٹومیٹک پتا لگ جائے گا اسی جانا کہ تم ہاں کیونکہ جڑا یوزر کروتی والے لکھا اور تلا میں کرتا میرا لائک کر آئے کہ اپنے نج استھان اپنے منزل اپنی ڈیسٹینیشن واپس مڑ گیا لکھا کہ جتوں آیا تو اسے واپس مڑ گیا وہ جتوں آیا وہ تم مڑ گیا یہ سانو پتا لگ جاتی کہ تم آیا سانو پتا لگ جاؤ کہ اتنے مڑنا کتنے ہیں پھر اپنے اوریجنل اپنے مول اپنے اپنے آپ جاننا ضروری ہے اس لیے شیطان اتپتی کتاب تو نفرت کرتا ہے کیونکہ کتاب دستی ہے کہ اسی کتوں آئے ہیں پرکاش واقعہ تو نفرت کرتا ہے کیونکہ کتاب دستی ہے کہ اسی کتنے جا رہے ہیں اتپتی کتاب دستی کی شیطان کتنوں آیا پرکاش واقعہ دستی کی شیطان دن آپ انت ہو رہا کس طرح ہے ہوں جی والا ہے تم آمین ہوں جی نہیں کہتے یشو مسیح کہہ رہا کہ مجھے یا نہیں تھی خدا نے آدم تو اس طرح نہیں کیا کہ آدم ٹھیک ہے تیری پتنی نے غلطی کی تھی اور انہیں حرام کاری کی تھی ہے یا تیرے نال وفادار نہیں رہی چل تو اینو تیاگ دے اور کوئی اور اپنے لے کر دے اسے کرن لئی اور کوئی نہیں دوسری کوئی پتنی نہیں ہمیں ایک کوئی ایک تھی دوسری کوئی اور ہے نہیں تھی کیونکہ خدا نے ہمیں موجز یسو بنایا پربی یسو مسیح نے کیا انہوں نے ایک سرکار کے بنایا ایک آدمی بنایا اور ایک کوئی عورت بنائی موجز لے بھی ہاللویہ ہمیں اگر خدا نے شروع ایک کوئی عورت بنائی اور ایک کوئی آدمی بنایا ہے چیز تھی خدا دا اپنا ہی ایک تائی خدا دا اپنا ہی ایک پرستی کرن
हालेलुया। खुदा आदम और हवा देना की कार्या थी, अपने आप प्रगट कार्या थी, जो खुदा ने क्या रुख बने, ये खुदा का अपना प्रगटावा थी। प्रगाना का संदेश है एक्सप्रेशन, ये उदा अपना प्रगटावा थी। रुखा बनाना चांद सूरज और जो भी चीज जहां, और जो आदम और हवन बना रहा थी और बनाया, एक ही थी खुदा का अपना प्रगटावा। उन्हें बखी क्यों पारी और स्लीप पर बखी और नीचे क्यों नहीं जमा लिया गया, और लहू और पानी की कमी करके नहीं मरिया। ये रोजी बखी नहीं जमा लिया गया, लहू से पानी बाहर निकलिया। हमें ठीक है, नबी ने क्या खून या पानी की कमी करके मारते ऊपर स्लीप पर, लेकिन यीशु मसीह ने ना खून भी सी पानी की हमें, इसलिए मरना बकरी करा रहा था। हालेलुया। लिखने दे रहे हैं कि आदम की बकरी जो पाड़ी गई हमें, और अरे यीशु मसीह ने बकरी से कमारिया गया, क्योंकि खुदा जो उत्पन्न कर रहा थी एक पैटर्न खड़ा कर रहा था, एक नमूना खड़ा कर रहा था। हालेलुया। इसी तरह दे रहे कि जो आदम की पत्नी नहीं आ सकती थी, या तक वो बक्की ना खोली जाए, ऐसे तरह इना दराज दुल्हन नहीं आ सकती थी, या तक मोहरा ना खोलना जाए, या तक वचन ना खुले हमें, क्योंकि वचन है जो दुल्हन इकट्ठा करता है, वचन है जिस ललकार है, वचन है हमें ये ललकार है जिस दुल्हन चुकान ले है और उन इकट्ठे करने दे है हमें। तो खुदा उत्पत्ति किताब एक पैटर्न खड़ा कर रहा है, वो पैटर्न वो नमूना की है, कोई दूसरी नहीं। मैंने कहा कि आदम ठीक है, मैंने गलती की थी, वो लैला नहीं, तो खुदा भी तस्वीर, खुदा भी नजर, खुदा भी बाइबल, खुदा के वचन तलाक नहीं है। तलाक नाम बाइबल की नहीं है, तेनू आत्मिक से रख के टिका लो। हमें वो दुल्हा है तो दुल्हन है, हमें वो सादा लाड़ा है तो लाड़ी है, वो सादा पति है तो उसकी पत्नी है, हमें और ये उसकी पत्नी है, ये कोई तलाक वाला थे ना हमें। उन्हें कहा मैं तो हमें नहीं छटा का ना, तो हम क्या कहा का, मैं तो अपने नाम अपनी हथेलियां भी लिख रहे हैं हमें, और जो उन्हें कहा मेरे आंगना के बीचों एक भी गुआचेगा नहीं हमें। हालेलुया। हमें और वो कह रहे हैं शुरू ले तो उसने कोई आदमी बनाया है, एक कोई औरत बनाई है, और आदम ने क्या आदमी अपने माँ के छाड़ के अपने माँ बाप ने छाड़ के अपनी पत्नी के नाल मिल रहे, ये अजीब नहीं, अजीब है गल है हमें। कदो आदम कह गया जो हजे कोई परवाह नहीं है, कला आदम है और हवा है, कोई फैमिली नहीं है, कोई माँ बाप नहीं है, हजे कली हवा ही हमें, और ये हवा आदम देख के आंदी गई, और आदम ने क्या ये हवा है, हवा नहीं होने क्या, उन्होंने क्या नारी, क्यों, क्योंकि नार तो कटी है, उन्हें कारण दसिया। हालेलुया। उन्होंने क्या नारे विश्व कर दी गई, इसलिए ये नारी है। आमेन। हालेलुया। उन्हें लेने की आदम नबी थी, आदम छोटा खुदा थी, क्योंकि खुदा ने प्रिंस रूप से अपने वर्दा उसने बनाया थी, और नबी होने नाते उन्हें को प्रकाशन थी कि उसकी पत्नी, क्योंकि इसे तरह जो उत्पत्ति किताब पढ़ते हैं, मैं पढ़ी लेना थोड़ा पहले भी एक बार गल की ना एक रोवाच है और समझाने ले, 2:18 से कह रहा कि आदमी ले चंगा नहीं कि कल्ला नहीं, ठीक है, इसे जो कह रहा मैं उसके लिए सहायक बनावांगा, 2:18 खुदा आदमी ले एक सहायक बनाने जा रहा है हमें, क्योंकि आदमी कला है, खुदा नहीं चाहता कला रहे, साथी हो
ਔਰ 19 ਲਿਖਿਆ ਕਿ ਪਰਮੇਸ਼ਵਰ ਨੇ ਯਹੋਵਾ ਪਰਮੇਸ਼ਵਰ ਨੇ ਮਿੱਟੀ ਤੇ ਜੰਗਲ ਦੇ ਸਾਰੇ ਪੰਛੀਆਂ ਨੂੰ ਜਾਨਵਰਾਂ ਨੂੰ ਬਣਾਇਆ, ਦ੍ਰਿਸ਼ ਇਕਦਮ ਬਦਲ ਗਿਆ, ਦ੍ਰਿਸ਼ ਚੇਂਜ ਹੋ ਗਿਆ। 18 ਕਹਿੰਦਾ ਕਿ ਉਹਦੇ ਲਈ ਇੱਕ ਸਹਾਇਕਨ ਚਾਹੁੰਦਾ ਹੈ, 18 ਆਏ, ਲੇਕਿਨ 19 ਆਏ ਕਹਿ ਰਹੀ ਸੀ ਕੀ ਹੈ ਉੱਥੇ, ਜੰਗਲੀ ਜਾਨਵਰਾਂ ਨੂੰ ਬਣਾਇਆ, ਸਭ ਚੀਜ਼ਾਂ ਨੂੰ ਬਣਾਇਆ, ਠੀਕ ਹੈ, ਔਰ ਆਦਮੀ ਦੇ ਅਕੇਲਾ ਆਇਆ ਔਰ ਕਿਹਾ ਕਿ ਦੇਖਦੇ ਆਦਮੀ ਉਹਨਾਂ ਦਾ ਕੀ ਨਾਮ ਰੱਖਦਾ ਹੈ। ਲੇਕਿਨ 20 ਆਏ ਕੀ ਲਿਖਿਆ, ਇਉਂ ਆਦਮੀ ਨੇ ਸਾਰੇ ਡੰਗਰਾਂ ਨੂੰ ਔਰ ਆਕਾਸ਼ ਦੇ ਪੰਛੀਆਂ ਨੂੰ ਔਰ ਜੰਗਲ ਦੇ ਸਾਰੇ ਜਾਨਵਰਾਂ ਨੂੰ ਨਾਮ ਦਿੱਤੇ, ਪਰ ਲਿਖਿਆ ਪਰ ਆਦਮੀ ਲਈ ਅਜੇ ਕੋਈ ਸਹਾਇਕ ਉਹਦੇ ਵਰਗੀ ਨਾਮ ਨਹੀਂ। ਕੀ ਹੋ ਰਿਹਾ, 18 ਖੁਦਾ ਕਹਿ ਰਿਹਾ ਕਿ ਮੈਂ ਆਦਮ ਦੇ ਲਈ ਇੱਕ ਪਤਨੀ ਬਣਾਊਂਗਾ, ਯਾਨੀ ਇੱਕ ਸਾਥੀ ਬਣਾਉਂਦਾ ਹਮੇ, ਔਰ ਆਦਮ ਨੂੰ ਉਹਨੇ ਕਿਹਾ ਕਿ ਚੁਣ ਜਿਹੜੀ ਚਾਹੀਦੀ ਤੈਨੂੰ, ਪਸ਼ੂਆਂ ਨੂੰ ਪੰਛੀਆਂ ਨੂੰ ਲਿਆਇਆ ਉਹਦੇ ਕਿਉਂ ਨੀ ਲੰਘਾਇਆ, ਉਹਨੇ ਕਿਹਾ ਕਿ ਉਹ ਨਦੀ ਸੀ ਉਸੇ ਤਰ੍ਹਾਂ ਸੀ ਜਿੱਦਾਂ ਕਿ ਇੱਕ ਨਬੀ ਪੁਲਪਟ ਤੇ ਖੜਾ ਹੈ ਔਰ ਉਹਦੇ ਅੱਗੇ ਲਾਈਨ ਲੱਗ ਗਈ ਹੈ ਚੀਜ਼ਾਂ ਦੀ ਔਰ ਕਹਿ ਰਿਹਾ ਤੂੰ ਸ਼ੇਰ ਹੈ, ਨਵੇਂ ਤੂੰ ਹੀ ਵਾ, ਤੇਰੇ ਘਰ ਦਾ ਡਰੈਸ ਆਇਆ, ਗਲੀ ਨੰਬਰ ਆਇਆ ਔਰ ਤੈਨੂੰ ਹਾਰਟ ਦੀ ਬਿਮਾਰੀ ਆ, ਤੂੰ ਸ਼ੇਰ ਹੈ, ਤੂੰ ਹਾਸੀ ਆ। ਉਹ ਉਹਨਾਂ ਦੱਸ ਰਿਹਾ ਉਹਨਾਂ ਦੇ ਕਰੈਕਟਰ ਦੇ ਅਨੁਸਾਰ ਔਰ ਜਦੋਂ ਸਾਰੇ ਲੰਘ ਗਏ ਲੇਕਿਨ ਪਰ ਉਹਦੇ ਲਈ ਸਹਾਇਕ ਨਹੀਂ ਮਿਲੀ। ਖੁਦਾ ਨੇ ਕੀ ਕਿਹਾ ਕਿ ਅਗਰ ਤੂੰ ਚੁਣਨਾ ਚਾਹੁੰਦਾ ਪਸ਼ੂਆਂ ਪੰਛੀਆਂ ਚੋਂ ਕਿਤੇ ਵੀ ਚੁਣ ਲਾ, ਲੇਕਿਨ ਆਦਮ ਨੇ ਨਹੀਂ ਚੁਣਿਆ ਕਿਉਂਕਿ ਇੱਕ ਪੈਟਰਨ ਇੱਕ ਨਮੂਨਾ ਹੈ, ਕਿਉਂਕਿ ਆਦਮ ਆਪਣੇ ਵਰਗੀ ਇੱਕ ਚੁਣਦਾ ਸੀ ਜੋ ਦੀ ਆਪਣੀ ਭਾਸ਼ਾ ਬੋਲ ਸਕੇ, ਜੋ ਦੀ ਆਪਣੀ ਉਹਦੀ ਆਪਣੀ ਗੱਲ ਨੂੰ ਸਮਝ ਸਕੇ, ਉਹਦੀ ਬੋਲੀ ਬੋਲ ਸਕੇ, ਉਹਦੀ ਬੋਲੀ ਸਮਝ ਸਕੇ, ਲਿਖਿਆ ਉਹਦੇ ਵਰਗੀ ਕੋਈ ਸਹਾਇਕਾ ਨਹੀਂ ਮਿਲੀ। ਫਿਰ ਖੁਦਾ ਜਿੱਦਾਂ ਜਾਨਵਰਾਂ ਨੂੰ ਔਰ ਪੰਛੀਆਂ ਨੂੰ ਉਹਦੇ ਸਾਹਮਣੇ ਲੈ ਕੇ ਆਇਆ ਉਸੇ ਤਰ੍ਹਾਂ ਹਵਾ ਨੂੰ ਲੈ ਕੇ ਆਇਆ, ਪਰ ਜਦੋਂ ਨੇ ਹਵਾ ਨੂੰ ਦੇਖਿਆ ਜਿੱਦਾਂ ਉਹਨੇ ਕਿਹਾ ਤੂੰ ਸ਼ੇਰ ਆ, ਜਿੱਦਾਂ ਉਹਨੇ ਕਿਹਾ ਤੂੰ ਹਾਥੀ ਆ, ਇੱਦਾਂ ਉਹਨੇ ਕਿਹਾ ਤੂੰ ਨਾਰੀ ਆ, ਕਿਉਂਕਿ ਤੂੰ ਨਰ ਦੇ ਵਿੱਚ ਕੱਢੇ ਗਏ, ਨਦੀ ਹੈ ਉਹਦੇ ਕੋਲ ਪ੍ਰਕਾਸ਼ਨ ਹੈ ਹਮੇ, ਉਹਦੇ ਉਹ ਆਪਣੇ ਲਈ ਉਹ ਪਤਨੀ ਚਾਹ ਰਿਹਾ ਹੈ ਜਿਹੜੀ ਉਹਦੀ ਭਾਸ਼ਾ ਬੋਲੇ ਔਰ ਜਿਹੜੀ ਸਮਝ ਸਕੇ। ਇਸੇ ਹੀ ਤਰ੍ਹਾਂ ਪ੍ਰਭੂ ਯਿਸੂ ਮਸੀਹ ਇਹਨਾਂ ਦਿਨਾਂ ਚ ਹੈ, ਉਹ ਪਤਨੀ ਚਾਹੀਦੀ ਹੈ ਜੋ ਉਸਦੀ ਭਾਸ਼ਾ ਬੋਲਦੀ ਹੈ, ਹਮੇ ਜੋ ਉਸਦੀ ਭਾਸ਼ਾ ਬੋਲਦੀ ਹੈ। ਜਥੇਬੰਦੀਆਂ ਇੱਕ ਪਾਵਰਾਂ ਹੈ ਕਿ ਪਸ਼ੂ ਆ, ਕਿਉਂਕਿ ਪਸ਼ੂ ਪਾਵਰ ਹੁੰਦੇ ਹੈ, ਇਸਲੇ ਕਿਆ ਪਸ਼ੂ, ਇਹ ਪਸ਼ੂ ਆ ਸਾਰੇ, ਇਹ ਖੁਦਾ ਇਹਨਾਂ ਨੂੰ ਨਹੀਂ ਚੁਣੇਗਾ, ਇਹ ਮੈਥੋਡਿਸਟ ਹੈ, ਇਹ ਬੈਪਟਿਸਟ ਪ੍ਰੈਸਬਿਟੇਰੀਅਨ, ਕੋਈ ਨਾ ਕੋਈ ਏਦਾਂ ਦੇ ਹੈ ਬਹੁਤ ਹੈ, ਲੇਕਿਨ ਖੁਦਾ ਨੂੰ ਉਹ ਚਾਹੀਦਾ ਹੈ ਜੋ ਉਹਦੀ ਭਾਸ਼ਾ ਬੋਲਦਾ ਹੈ। ਬੈਪਟਿਸਟ ਉਸਦੀ ਭਾਸ਼ਾ ਨਹੀਂ ਬੋਲਦੇ, ਆਪਣੇ ਮਿਸ਼ਨ ਦੀ ਭਾਸ਼ਾ ਬੋਲ ਰਹੇ ਹਨ, ਓਨਲੀ ਜੀਸਸ ਆਪਣੀ ਮਿਸ਼ਨ ਦੀ ਭਾਸ਼ਾ ਬੋਲਦੇ ਆ, ਯਹੋਵਾ ਵਿਟਨੈਸ ਆਪਣੀ ਉਹਨਾਂ ਦੀ ਭਾਸ਼ਾ ਹੈ, ਸੈਵਨਥ ਡੇ ਦੀ ਆਪਣੀ ਭਾਸ਼ਾ ਹੈ, ਲੇਕਿਨ ਖੁਦਾ ਨੂੰ ਉਹ ਚਾਹੀਦੀ ਹੈ ਜੋ ਉਸਦੀ ਭਾਸ਼ਾ ਬੋਲਦੀ ਹੈ, ਜੋ ਵਚਨ ਬੋਲਦੀ ਹੈ ਆਮੇ। ਔਰ ਆਦਮ ਨੇ ਜਿਸ ਤਰ੍ਹਾਂ ਖੁਦਾ ਨੇ ਬਾਕੀ ਚੀਜ਼ਾਂ ਨੂੰ ਲਿਆਂਦਾ ਇਸੇ ਤਰ੍ਹਾਂ ਹਵਾ ਨੂੰ ਵੀ ਲੈ ਕੇ ਆਇਆ, ਲੇਕਿਨ ਉਹਨੇ ਪਛਾਣ ਲਿਆ, ਉਹਨੇ ਕਿਹਾ ਇਹ ਨਾਰੀ ਆ ਕਿਉਂਕਿ ਨਰ ਦੇ ਵਿੱਚੋਂ ਕੱਢੀ ਗਈ, ਆਮੇ ਨਬੀ ਉਹ ਜਾਣਦਾ ਸਭ ਚੀਜ਼ਾਂ, ਔਰ ਕੋਈ ਪਰਿਵਾਰ ਨਹੀਂ ਹਜੇ, ਕੋਈ ਮਾਂ ਬਾਪ ਨਹੀਂ, ਕੋਈ ਪ੍ਰਕਾਸ਼ਨ ਨਹੀਂ ਹਜੇ, ਪ੍ਰਕਾਸ਼ਨ ਤਾਂ ਹੈ ਨਾ, ਲੇਕਿਨ ਹਜੇ ਖੁਦਾ ਨੇ ਉਹਨਾਂ ਨੂੰ ਫੈਮਿਲੀ ਵਾਲੀ ਜਿਹੜੀ ਗੱਲ ਹੈ ਬੱਚਿਆਂ ਵਾਲੀ, ਖੁਦਾ ਨੇ ਉਹਨਾਂ ਨੂੰ ਕਿਹਾ ਫਰੋ ਫੁਲ ਧਰਤੀ ਨੂੰ ਭਰ ਦਿਓ, ਆਮੇ ਉਹ ਆਤਮਿਕ ਸੀਗਾ ਬੋਲੇ ਹੋਏ ਵਚਨ ਦੇ ਨਾਲ, ਠੀਕ ਹੈ, ਆਮੇ ਆਦਮ ਪ੍ਰਕਾਸ਼ਨ ਦੇ ਨਾਲ ਭਵਿੱਖਬਾਣੀ ਕਰ ਰਿਹਾ ਹੈ, ਹਜੇ ਕੋਈ ਮਾਂ ਬਾਪ ਕੁਛ ਵੀ ਨਹੀਂ ਹੈ, ਲੇਕਿਨ ਉਹ ਕਹਿ ਰਿਹਾ ਆਦਮੀ ਆਪਣੇ ਮਾਂ ਬਾਪ ਨੂੰ ਛੱਡ ਕੇ ਆਪਣੀ ਪਤਨੀ ਦੇ ਨਾਲ ਮਿਲਿਆ ਰਹੇ, ਉਦੋਂ ਹਜੇ ਪਰਿਵਾਰ ਨਹੀਂ ਕੋਈ, ਦੋ ਹੀ ਆ ਸਿਰਫ,
लेकिन उसने भविष्यवाणी की थी। आमीन। उन्होंने कहा आदमी अपने माँ बाप भी छोड़ देगा लेकिन अपनी पत्नी के नाल जुड़िया रहेगा। आमीन। जिस तरह ने जंगली जानवर ना दिते पर आदमी ले कोई सहायक वर्गी ना जानवर की गतियों वर्गी नहीं मिल सकती थी क्योंकि एक होर नस्ल है पर लाड़ी कोई होर नस्ल नहीं उसके वचन चो वचन है और वचन चो वचन है हमें उसकी आत्मा चो आत्मा है। हालेलुया। हो होर कोई नहीं बल्कि श्रीमती यीशु मसीह है। इसलिए क्या चर्च कलीसिया मैं तेन चर्च नहीं कहना मैं तेन श्रीमती यीशु मसीह कहना क्योंकि उसे समानता तो आने का दिन बाद की हो रहा है लाड़ी ओरी समानता सवाद रही है जो जो सिरे के पत्थर देने सीख जा रही है उसे भी समानता छा रही है उसे ही वर्गी हो रही है दुल्हन और वो कुछ नहीं बल्कि वो ही होगी वचन होगी क्योंकि वचन के अलावा खुदा किसी और चीज को पहचानता नहीं है। आमीन। खुदा वचन को पहचानता है इसलिए लाड़ी ने दिनांक वचन बनना है। आमीन। क्योंकि योग्यता वादा है ब्रदर ब्रैनम अपनी योग्यता वचन मान गया मराकी चार थी। आमीन। मराकी चार एक योग्यता वचन है लेकिन इन्हें दिनांक प्रकाश पाठ का 10:8-11 है इन्हें दिनांक प्रकाश पाठ का 10:1 भी आए है क्योंकि एक चैप्टर है क्योंकि आवाज बारे पानिया की भूख वर्गी है यीशु मसीह की आवाज बहुत सारे पानिया की भूख वर्गी हो गई ये पानी की है उमता लोग दुनिया और ये आवाज लाड़ी की आवाज बन गई है। इसलिए लिखा कि आत्मा से लाड़ी आती है आओ जो कि प्यासा है आवे जो आत्मा कह रहा उसे दुल्हन कह रही है इस युग के समय क्योंकि समा है उस समानता का इस समय है सिरे के पत्थर के नाल जुड़न का। आमीन। इस समय है वचन बनन का क्योंकि वचन वचन लेने आ रहा है दूल्हा दुल्हन एक ही शरीर है वो दोनों ही बालकन बाइबल से लिखा एक कोई है। हालेलुया। आमीन। मैंने दे दे कि वो की कह रहा आदम भविष्यवाणी कर रहा कि आदमी अपने मां बाप को छोड़ दोगा सब को नेड़े वाले मां बाप वो चैनल जिसके द्वारा तुसी आए वो चैनल जिसके द्वारा तुसी पैदा हुए। आमीन। और चैनल जरा तुम दुनिया च लेके आया। आमीन। उन्हें क्या इन भी छोड़ दूंगा लेकिन अपनी पत्नी नाल मिलिया रहे। आमीन। पति अपने मां बाप ने छोड़ के अपनी पत्नी नाल मिलिया रहेगा पर उसने अपनिया विचार किया कि वड्डा है ब्याह का पर मैं मसीह से उसकी कलीसिया के बारे में बोलदा है। आमीन। जो ब्याह की गल कर रहा पलूस वो कद गल कर रहा मसीह और उसकी कलीसिया की और इस ब्याह में एक मिस्ट्री एक भेद कह रहा है क्योंकि यीशु मसीह ने भी अपने मां बाप ने इसराइल में छोड़ दिया और काया जातियां का आ गया ताकि अपनी पत्नी ने नाम मिला ताकि अपनी पत्नी के नाल मिले रहे। आमीन। और आदम उसे नदी होने नाल भी एक भविष्यवाणी कर रहा है। हालेलुया। उसने इसराइल में छड़िया 2000 साल पहले उसने छोड़ दिया और त्याग दिया और कई जातियां का आ गया और उन्हें एक में अपने लिए दुल्हन चुनी। हालेलुया। आमीन। उन्हें वो की कह रहा कि तुसी गल कर रहे पत्नी नु त्यागण दी। आमीन। वो आदमी की गल कर दे सी ते धार्मिक आगू पर मूसा ने आज्ञा दी पत्नी त्याग सक दे है सवाल किन पुछ रहा यीशु मसीह और उस देखा कि यीशु मसीह ने आप ना कराया सी कि सवाल पुछन ताकि मसला हल किया जाए। आमीन। उन पुछ रहे कि आदमी त्याग सक रहा अपनी पत्नी नु मूसा ने सानू हक दिता है मूसा ने सानू अधिकार दिता है। आमीन। और उन्हें क्या कि असि अपनी पत्नी छड़ सकदे उन्हें मोहरे जवाब दिता कि पत्नी छड़न की गल करदे आ पर मैं तुहानू ये कहना कि बंदा अपने मां बाप छड़ दूगा
لیکن اپنی پتنی نو نہیں چھڈے گا آمین اس مسیح نے کیا میں لازم مسیح مسیح کی کتاب پڑھیا سے سن نہیں جائے سارا دیا ہے آمین سارا دیا ہے یہ سے اس کو سوال پوچھ رہے ہیں ہاللویا آمین انہیں کیا پر میں بس دوئی سجن دی گل کرنے ہیں اپنی پتنی نو لیکن میں تھانوں کہتا ہاں کہ آدمی اپنے ماں باپ چھڑ دے گا اپنی چینی نہ جڑیا رہے گا آمین ہاللویا کیونکہ یہی سٹیٹمنٹ آدم نے بنا دتی سی یہ تو ایک وانی آدم نے کی تھی اس پر اور یشو مسیح اس پتی تو لے رہا ہے اور وہی گل ہونا دس رہا کہ آدمی اپنے ماں باپ چھڑ دے گا آمین لیکن اپنی پتنی نو نہیں چھڑے گا اسی بھی پتنی ہے اور یشو مسیح ساڈا پتی ہے ہاللویا آمین ہن اے دے کی آمین یہ اے تعلیم کا تو ہے اے بائبل دے ایکسپرٹ بندے ہے پرچار کرنے والے یہ ٹریننگ کی تھی انہوں نے یہ ٹریننگ کی تھی آدمی اور یہ تعلیم طور سے تیار کیتے گئے ایکسپرٹ آدمی ریلیجیس ایکسپرٹ ہے آمین اور پھر ان پوچھ رہے ہیں کسی اپنی آدمی اپنی پتنی چھڑ سکتا انہیں کیا بھی چھڑنے کی گل کر رہے نہیں چھڑ سکتا بلکہ اپنے ماں باپ نے بھی چھڑ کے اپنے سیمی نا جوڑے لے پہ اگے نے کیا کیوں کیونکہ وہ دو نہیں بلکہ ایک ہے پھر بیا دا سارا نچوڑ کی ہے کی پتنی پتیرا حصہ ہے آمین انہیں کیا دو نہیں ایک ہے اُدھا حصہ ہے آمین پھر بیا دا سارا نچوڑ کی نکلیا وہ ایک شریر ہے وہ دو نہیں ایک شریر ہے آمین اور بائبل نے کہا کہ اپنے شریر دے نال کرے ویر رکھدا ہے اپنے شریر نو کرے تنگ کردا ہے ایسا بائبل نے کہا آمین ہللویا ہوں یشو مسیح اوریجنل مول اتپتی چلا گیا ہوں بہنوں بھائیو لوڑ ہے کسی بھی چیز جیڑی اگر نینی ہے تو کھانا کھائیے مول چیز نو دیکھیے اوریجنل نو دیکھیے اگر یہ اوریجنل کو نہیں دیکھتے اوریجنل تو بات ہے جو ہے وہ پرورشن ہے وہ پرورٹ ہو چکا ہے پہلے سن مول اوریجنل کو دیکھنا پینا ہے آمین ہاللویہ اور اجے کی اجے یشو مسیح انہوں نے اوریجنل لے گیا کیونکہ انہوں نے اوریجنل کو باہر جو پھڑیا وہ گڑبڑ چکے ہیں آج مشنا جت بندیاں نے کی پھڑیا ہویا ہے وہ مڈلا نہیں ہے وہ 325 چلو کلیسیا ڈٹ گئی وہ ہے اس لیے انہوں کو آج بپتسما چوکا ہے اس لیے وہ روزریاں چکی پھر دیا سلام مریم حجن نال پری ہوئے خداون تیرے نال ہے ساڈے گناہ گاراں لے دعا کر اینے بے بس ہے اینے بے بس ہے آپ پرارتھنا نہیں کر سکدے تو کر ساڈے لئی پرارتھنا ایسا کیوں آ گیا ہے یہ پیون نکال گیا ہے یہ ڈپلیکیٹ ہے یہ اوریجنل نہیں ہے اوریجنل ایگزام ہوا اوریجنل چل جانے سے اوپر سلال کرتا دیکھ دیا ہے اوریجنل جب یہ ہے کہ مریم نے خود پوتر آتما پایا 120 سیکھی ہو بائبل دیکھو مریم بنا سے وہ جب مریم نے اس وقت جانے پوتر آتما پونا پیا سان کن بات لوڑ ہے وہ ماں جنوں ماں کہتے اگر انہوں لوڑ پی پوتر آتما پاؤن کی آمین تو سانو کن ود کی لوڑ ہے مڈ تو یہ ہے کہ اس نے بھی پوتر آتما پا پیا آمین مڈ یہ نہیں گئے کہ وہ بھرتی کی جائے کیتھولک والے کر رہے ہیں اور بس لگی ہے اور مشنا بپتسما غلط لے جاندیاں کوئی چنڈے دے نہ لگائی جاتا کوئی چھٹے دینا ہے کوئی بوٹا پائی جانا لما کوئی سیدھا پائی جانا
ਕੋਈ ਕਹਿ ਰਿਹਾ ਬਪਤਿਸਮੇ ਦੀ ਲੋੜ ਹੀ ਨਹੀਂ ਹੈ, ਬਸ ਕਹਿੰਦੇ ਡਾਕਟਰ ਨੇ ਕਿਹੜਾ ਬਪਤਿਸਮਾ ਲਿਆ, ਕਹਿੰਦੇ ਉਹਨੇ ਕਿਹੜਾ ਲਿਆ ਸੀ, ਲੇਕਿਨ ਉਸ ਵਰਤ ਦੇ ਵਿੱਚ ਲੇਕਿਨ ਉਹ ਤਸਵੀਰ ਤੇ ਤੰਗ ਹੋਇਆ ਸੀ ਔਰ ਉਹਦੇ ਕੋਲ ਨਾ ਹੀ ਟਾਈਮ ਸੀਗਾ, ਪਰ ਜਿਹੜਾ ਇੱਥੇ ਕਹਿ ਰਿਹਾ ਲੋੜ ਨਹੀਂ ਹੈ ਉਹਦੇ ਕੋਲ ਟਾਈਮ ਵੀ ਹੈਗਾ, ਸਲੀਪ ਦੇ ਉੱਪਰ ਨਹੀਂ ਚੜਿਆ, ਉਹਦੇ ਕੋਲ ਸਮਾਂ ਨਹੀਂ ਨਬੀ ਨੇ ਦੱਸਿਆ। ਆਮੇਨ। ਔਰ ਜਦੋਂ ਉਹਦਾ ਵਚਨ ਦੇ ਨਾਲ ਜੀਵਨ, ਆਮੇਨ, ਜੀਵਨ ਦੇ ਨਾਲ ਸਾਹਮਣਾ ਹੋਇਆ ਉਦੋਂ ਉਸ ਕੋਲ ਸਮਾਂ ਨਹੀਂ ਸੀ। ਨਬੀ ਨੇ ਕਿਹਾ ਚੋਰ ਸੀ, ਡਾਕੂ ਸੀ, ਉਹ ਤਾਂ ਸਮਾਜ ਚ ਲੁਕ ਕੇ ਰਹਿੰਦਾ, ਚੋਰੀ ਰਹਿੰਦਾ, ਲੁਕਿਆ ਰਹਿੰਦਾ, ਲੇਕਿਨ ਇੱਕ ਦਿਨ ਜਿੱਦਣ ਉਹ ਸਲੀਪ ਤੇ ਤੰਗ ਹੋਇਆ ਉਹਦਾ ਸਾਹਮਣਾ ਹੀ ਉਦਣ ਹੋਇਆ, ਉਹਨੂੰ ਸਮਾਂ ਹੀ ਨੀ ਕਦੀ ਮਿਲਿਆ, ਲੇਕਿਨ ਜਿੱਦਣ ਉਹਨੂੰ ਸਮਾਂ ਮਿਲਿਆ ਉਹਨੇ ਗਵਾਇਆ ਨੀ। ਉਹਦੀ ਤਾਂ ਗੱਲ ਸੀ ਕਿ ਉਹਨੂੰ ਵਾਪਸ ਮਨ ਲੈਣਾ ਪਿਆ, ਲੇਕਿਨ ਉਸ ਉਦਾਹਰਣ ਨੂੰ ਲੈ ਕੇ ਕਹਿੰਦੇ ਲੋੜ ਹੀ ਵਾਪਸ ਮੈਂ ਦੀ, ਡਾਕੂ ਨੇ ਕਿਹੜਾ ਲਿਆ, ਡਾਕੂ ਨੇ ਹਾਂਜੀ ਉਹਨੇ ਸਮੇਂ ਨੂੰ ਲਾਭਦਾਇਕ ਬਣਾ ਲਿਆ, ਪਰ ਇਹ ਨਾ ਕਿਉਂ ਖਰਾਬੀ ਕਿਉਂ ਹੈ, ਓਰਿਜਨਲ ਨੂੰ ਲਿਆ ਗਿਆ, ਮੂਲ ਜੋ ਚੀਜ਼ ਹੈ, ਮੁੱਢ ਜੋ ਹੈ। ਆਮੇਨ। ਅਗਰ ਉਹ ਵਾਪਸ ਮਾਜ ਦੇ ਰਹੇ ਸਭ ਚੀਜ਼ਾਂ, ਉਹਨਾਂ ਨੂੰ ਮੁੱਢ ਦਿਖਾਓ ਕਿ ਮੁੱਢ ਚੇਲਿਆਂ ਨੇ ਕਿਸ ਤਰ੍ਹਾਂ ਕੀਤਾ, ਔਰ ਪੂਰੇ ਸਕੂਲਾਂ ਦੇ ਕਿਤਾਬ ਜੋ ਕਿ ਮੁੱਢ ਹੈ, ਮੂਲ ਹੈ, ਓਰਿਜਨਲ ਹੈ, ਉਹ ਕੀ ਰਸਤਾ ਹੈ, ਵਾਪਸ ਮਾਜ ਪ੍ਰਭੂ ਯਿਸੂ ਮਸੀਹ ਤਰ੍ਹਾਂ ਹੋਇਆ। ਉਹਦਾ ਦੱਸਦਾ ਸੀ ਕਿ ਹਫ਼ਤੇ ਦੇ ਪਹਿਲੇ ਦਿਨ ਇਕੱਠੇ ਹੁੰਦੇ ਸੀਗੇ, ਉਹ ਦੱਸਦਾ ਹੈ ਕਿ ਪ੍ਰਭੂ ਕੋਲ ਸ਼ਾਮ ਦੇ ਵਕਤ ਲੈਂਦੇ ਸੀ। ਆਮੇਨ। ਮੁੱਢ ਜੋ ਹੈ, ਓਰਿਜਨਲ ਜੋ ਹੈ, ਆਮੇਨ, ਇਹ ਸਭ ਚੀਜ਼ਾਂ ਨੂੰ ਦੱਸ ਰਿਹਾ ਹੈ। ਹਾਲੇ ਆਮੇਨ। ਕੀ ਹੋ ਰਿਹਾ, ਉਹ ਮੁੱਢ ਨੂੰ ਲੈ ਨਹੀਂ ਰਹੇ, ਔਰ ਅੱਜ ਤੋਂ ਜਦੋਂ ਫੜ ਲਿਆ 325 ਈਸਵੀ ਤੋਂ ਬਾਅਦ ਹੈ ਜਾਂ ਕੋਈ ਨਾ ਕੋਈ, ਇੰਨੀਆਂ ਮਿਸ਼ਨਾਂ ਕਿਉਂ ਆ, ਤੁਹਾਨੂੰ ਪਤਾ, ਕਿਉਂਕਿ ਕਿਸੇ ਨੇ ਕਿਸੇ ਤੋਂ ਪੜਿਆ ਜਦੋਂ। ਆਮੇਨ। ਉੱਥੇ ਮੈਂ ਗੱਲ ਕਰ ਰਿਹਾ ਸੀ ਅਜਨਾਲੇ ਮੀਟਿੰਗ, ਕੀ ਹੋਇਆ ਜਦੋਂ ਅਯੂਸਾ ਸਪੀਚ ਵਰਦਾਨਾ ਦੀ ਬਹਾਲੀ ਹੋਈ ਔਰ ਪੈਂਟੇਕੋਸਟਲ ਯੁੱਗ ਚਾਲੂ ਹੋਇਆ, ਲੋਕ ਲਿਖਣ ਲੱਗੇ ਫਰਸ਼ ਦੇ ਉੱਪਰ, ਪੁਰਾਣੀਆਂ ਭਾਸ਼ਾ ਬੋਲਣ ਲੱਗੇ, ਔਰ ਦਫਨੀਆਂ ਔਰ ਸਭ ਵੱਜਣ ਲੱਗੀਆਂ, ਔਰ ਬਹੁਤ ਜੋਸ਼ ਦੇ ਵਿੱਚ ਸੀ ਲੋਕ, ਲੇਕਿਨ ਕੁਛ ਲੋਕ, ਲੋਕਾਂ ਦੇ ਕੋਲ ਪ੍ਰਕਾਸ਼ਨ ਸੀ ਕਿ ਇਸ ਤੋਂ ਵੀ ਵੱਧ ਕੇ ਕੁਛ ਹੈ। ਆਮੇਨ। ਉਹਨਾਂ ਨੂੰ ਪਤਾ ਲੱਗਾ ਕਿ ਲਿਖਣ ਤੋਂ ਪੜਾਈ ਭਾਸ਼ਾ ਤੋਂ ਉੱਪਰ ਵੀ ਕੁਛ ਹੈ, ਇਸ ਲਈ ਉਹਦੇ ਲਈ ਕੁਰਲਾਏ, ਜਦੋਂ ਉਹਦੇ ਲਈ ਕੁਰਲਾਏ, ਜਦੋਂ ਉਸ ਚੀਜ਼ ਨੂੰ ਪ੍ਰਾਪਤ ਕਰਨ ਲਈ ਉਹ ਪ੍ਰਸੂਤਕ ਪੀੜਾਂ ਦੇ ਵਿੱਚ ਸੀਗੇ, ਤੇ ਖੁਦਾ ਨੇ ਵੈਸਲੀ ਨੂੰ ਖੜਾ ਕੀਤਾ। ਆਮੇਨ। ਕਿਉਂਕਿ ਇਹ ਲੋਕ ਧਰਮੀ ਠਹਿਰਨਾ ਉੱਥੇ ਆ ਜਾਂਦੇ। ਆਮੇਨ। ਤੇ ਖੁਦਾ ਨੇ ਧਰਮੀ ਤੇਰਾ ਐਲਾਨ ਨੂੰ ਲਿਆਉਂਦਾ। ਆਮੇਨ। ਔਰ ਜਦੋਂ ਇਸ ਤੋਂ ਉੱਪਰ ਵਰਦਾਨਾ ਦੀ ਬਹਾਲੀ ਚਾਹੇ ਜਿਹੜੀ ਆਪਾਂ ਗੱਲ ਕਰ ਰਹੇ, ਲੋਕਾਂ ਨੇ ਪ੍ਰਸੂਤਕ ਪੀੜਾ ਚ ਆ ਗਏ, ਖੁਦਾ ਨੇ ਵੈਸਲੀ ਨੂੰ ਖੜਾ ਕੀਤਾ ਪਵਿੱਤਰੀਕਰਨ ਨੂੰ। ਆਮੇਨ। ਔਰ ਲੋਕਾਂ ਨੂੰ ਪਤਾ ਲੱਗਾ, ਪ੍ਰਕਾਸ਼ਨ ਮਿਲਿਆ ਕਿ ਇਸ ਤੋਂ ਵੀ ਉੱਪਰ ਕੁਛ ਹੈ, ਮੇਰੇ ਪਵਿੱਤਰੀਕਰਨ ਨਾਲ ਸੰਤੁਸ਼ਟ ਨਹੀਂ ਹੋਏ, ਖੁਦਾ ਨੇ ਵਰਦਾਨਾ ਦੀ ਬਹਾਲੀ ਭੇਜੀ, ਲਿਖਣਾ ਔਰ ਪ੍ਰਾਈ ਭਾਸ਼ਾ ਬੋਲਣਾ ਚਾਲੂ ਹੋਇਆ, ਔਰ ਲੋਕ ਉੱਥੇ ਹੀ ਅਟਕ ਗਏ, ਲੇਕਿਨ ਕੁਛ ਲੋਕ, ਆਮੇਨ, ਜਿਹੜਾ ਕੋਈ ਪ੍ਰਕਾਸ਼ਨ ਸੀ ਕਿ ਇਸ ਤੋਂ ਵੱਧ ਕੇ ਹੈ, ਇਧਰੇ ਸੁਕਾਣਾ ਲੱਗੇ, ਤੇ ਫਿਰ 1946 ਖੁਦਾ ਨੇ ਇੱਕ ਆਦਮੀ, ਇੱਕ ਨਬੀ ਖੜਾ ਕੀਤਾ। ਆਮੇਨ। ਹਾਲੇਲੂਯਾ। ਭੈਣੋ ਭਰਾਵੋ, ਅੱਜ ਕਿਸ ਯੁੱਗ ਤੇ ਵੀ ਆ, ਸਾਨੂੰ ਪਤਾ ਲੱਗ ਗਿਆ ਕਿ ਬਪਤਿਸਮਾ ਯਿਸੂ ਮਸੀਹ ਨੇ ਆ ਗਿਆ ਹੈ, ਔਰ ਖੁਦਾ ਨੇ ਇਹਨਾਂ ਦਿਨਾਂ ਚ ਇੱਕ ਨਬੀ ਭੇਜਿਆ, ਇਹ ਮੈਸੇਜ ਦਾ ਪ੍ਰਚਾਰ, ਇਹ ਪ੍ਰਚਾਰ ਨਹੀਂ, ਤੁਹਾਨੂੰ ਪਤਾ ਲੱਗ ਗਿਆ ਕਿ ਇਸ ਤੋਂ ਉੱਪਰ ਹੈ। ਆਮੇਨ। ਤੁਹਾਨੂੰ ਪਤਾ ਲੱਗ ਗਿਆ ਕਿ ਸਮਾਂ ਦੂਸਰੀ ਸਵਾਰੀ ਕੱਤੇ ਜਾਣ ਦਾ ਸਮਾਂ ਹੈ, ਇਹ ਸਮਾਂ ਦੂਸਰੇ ਫੋਲ ਦਾ ਸਮਾਂ ਹੈ। ਆਮੇਨ। ਇਹ ਸਮਾਂ ਤੀਸਰੇ ਕਿਤਾਬ ਦੀ ਸੇਵਕਾਈ ਦਾ ਸਮਾਂ ਹੈ, ਜਾਂ ਤੁਹਾਨੂੰ ਥਰਡ ਫੋਲ ਦੀ ਸੇਵਕਾਈ ਦਾ ਪਤਾ ਲੱਗ ਗਿਆ, ਜਿਹਨਾਂ ਦਿਨਾਂ ਚ ਲਾੜੀ ਦੇ ਲਾੜੀ ਦੇ ਵਿੱਚ ਵੀ ਹੋਣੀ ਹੈ, ਤਾਂ ਵੀ ਬਪਤਿਸਮਾ ਔਰ ਬ੍ਰਹਮਾਨੰਦ ਨਬੀ ਇਸ ਤੋਂ ਉੱਪਰ ਉੱਠ ਗਏ। ਅਗਰ ਵੈਸਲੀ ਦੇ ਸਮੇਂ ਚ ਲੋਕ ਉੱਠੇ, ਖੁਦਾ ਨੇ ਉਹਨਾਂ ਦੀ ਪਿਆਸ ਨੂੰ ਪੂਰਾ ਕੀਤਾ, ਅਗਰ ਲੂਥਰ ਦੇ ਸਮੇਂ ਚ ਲੋਕ ਉੱਠੇ ਪਵਿੱਤਰੀਕਰਨ ਲਈ, ਖੁਦਾ ਨੇ ਉਹਨਾਂ ਦੀ ਪਿਆਸ ਨੂੰ ਪੂਰਾ ਕੀਤਾ। ਆਮੇਨ। ਅਗਰ ਵਰਦਾਨਾ ਦੀ ਬਹਾਲੀ ਲਈ ਲੋਕਾਂ ਨੇ ਪੁਕਾਰਿਆ ਔਰ ਖੁਦਾ ਨੇ ਉਹਨਾਂ ਦੀ ਪਿਆਸ ਨੂੰ ਪੂਰਾ ਕੀਤਾ, ਤੇ ਕਿਉਂ ਨਾ ਅੱਜ ਖੁਦਾ ਜਿਹੜੇ ਤੀਸਰੇ ਕਿਤਾਬ ਦੀ ਸੇਵਕਾਈ ਲਈ ਪੁਕਾਰ ਰਹੇ ਹਨ,
ਗ੍ਰਿਫਤਾਰ ਰਹੇ ਹਨ ਜਿਹਨਾਂ ਦਿਨਾਂ ਕੋਲ ਦੂਸਰੀ ਸਵਾਰੀ ਕੱਸੀ ਜਾਵੇ ਔਰ ਉਹ ਮਸਾ ਉਹਦੇ ਲਿਆ ਜਾਵੇ ਔਰ ਉਹ ਬੇਦਾਰੀ ਆਵੇ ਜਿਹਦੇ ਵਿੱਚ ਦੁਲਹਨ ਮੂੰਹ ਚੋਂ ਵਚਨ ਬੋਲੇ ਔਰ ਘਟਨਾਵਾਂ ਹੋਣ ਅਗਰ ਪਿਆਸ ਹੈ ਤੇ ਖੁਦਾ ਫਿਰ ਇਸ ਨੂੰ ਪੂਰਾ ਕਰੇਗਾ ਫਿਰ ਇਹਨਾਂ ਦਿਨਾਂ ਚੋਂ ਕੰਮ ਹੋਵੇਗਾ ਕਿਉਂਕਿ ਕੁਛ ਲੋਕਾਂ ਨੂੰ ਪਤਾ ਲੱਗ ਗਿਆ ਕਿ ਮੈਸੇਜ ਇੰਨਾ ਹੀ ਨਹੀਂ ਹੈ ਬਾਪਤਿਸਮਾ ਯਿਸੂ ਮਸੀਹ ਦੇ ਨਾਲ ਔਰ ਬਰਬਰਾ ਨਾਮ ਨਬੀ ਨਹੀਂ ਉਹਨਾਂ ਪਤਾ ਇਸ ਤੋਂ ਉੱਪਰ ਹੈ ਇਸ ਤੋਂ ਉੱਪਰ ਜਾ ਰਹੇ ਹਾਂ ਇਸ ਤੋਂ ਉੱਪਰ ਪਕਾ ਰਹੇ ਹਾਂ ਦੁਲਹਨ ਇਹਨਾਂ ਦਿਨਾਂ ਚ ਫਿਰ ਦੁਬਾਰਾ ਪ੍ਰਸੂਤਕ ਪੀੜਾਂ ਚ ਹੈ ਕਿ ਵੈਲਪਲੀ ਦਾ ਮੈਸੇਜ ਉਹਨਾਂ ਨੂੰ ਪ੍ਰਸੂਤਕ ਪੀੜਾਂ ਚ ਲੈ ਆਇਆ ਕਿ ਲੂਥਰ ਦਾ ਮੈਸੇਜ ਉਹਨਾਂ ਨੂੰ ਪ੍ਰਸੂਤਕ ਪੀੜਾਂ ਚ ਲਿਆਇਆ ਜੋ ਪ੍ਰਸੂਤਕ ਪੀੜਾਂ ਹੁੰਦੀਆਂ ਇੱਕ ਨਵੀਂ ਚੀਜ਼ ਦਾ ਜਨਮ ਹੁੰਦਾ ਹੈ ਲਾੜੀ ਜਿਸ ਦੇ ਅੰਦਰ ਵਚਨ ਦੇ ਧਾਰੀ ਹੋ ਚੁੱਕਾ ਹੈ ਉਹ ਪ੍ਰਸੂਤਕ ਪੀੜਾਂ ਚ ਹੈ ਤਾਂ ਕਿ ਮਸੀਹ ਨੂੰ ਪੂਰੀ ਭਰਪੂਰੀ ਚ ਜਨਮ ਦੇਵੇ ਤਾਂ ਕਿ ਦੂਸਰੀ ਆਮਦ ਹੋਵੇ ਕਿਉਂਕਿ ਪਹਿਲੀ ਆਮਦ ਇੱਕ ਕੁੱਖ ਚੋਂ ਆਈ ਸੀ ਔਰ ਦੂਸਰੀ ਆਮਦ ਵੀ ਇੱਕ ਕੁੱਖ ਚੋਂ ਹੈ ਮਸੀਹ ਦੁਬਾਰਾ ਫਿਰ ਲਾੜੀ ਕੁੱਖ ਦੇ ਵਿੱਚ ਹੈ ਆਮੇਨ ਵਚਨ ਔਰਤ ਬੱਚੇ ਪੈਦਾ ਕਰਨ ਦੁਆਰਾ ਵਿਖਾਈ ਜਾਏਗੀ ਹਾਲੇਲੂਯਾ ਜਿਸ ਤਰ੍ਹਾਂ ਪੁਰਖ ਇਸਤਰੀ ਤੋਂ ਹੈ ਇਸੇ ਤਰ੍ਹਾਂ ਇਸਤਰੀ ਪੁਰਖ ਤੋਂ ਹੈ ਔਰ ਉਹ ਪੁਰਖ ਯਿਸੂ ਮਸੀਹ ਇਹਨਾਂ ਦਿਨਾਂ ਚ ਦੁਬਾਰਾ ਇਸਤਰੀ ਤੋਂ ਹੈ ਇਸਤਰੀ ਦੇ ਰਾਹੀਂ ਲਾੜੀ ਦੇ ਰਾਹੀਂ ਆਮੇਨ ਉਹਦੀ ਕੁੱਖ ਚ ਵਚਨ ਜੋ ਆ ਚੁੱਕਾ ਹੈ ਪੁਰਖ ਆ ਰਹੇ ਹਨ ਆਮਦ ਹੋ ਰਹੀ ਹੈ ਕਿੰਨੇ ਸਮਝ ਲੱਗੇ ਆਮੇਨ ਖੁਦਾ ਪੈਟਰਨ ਨਹੀਂ ਬਦਲਦਾ ਉਹ ਤਰੀਕਾ ਨਹੀਂ ਬਦਲਦਾ ਅਗਰ ਪਹਿਲੀ ਵਾਰ ਕਿਸੇ ਕੁਆਰੀ ਦੀ ਕੁੱਖ ਦੀ ਲੋੜ ਪਈ ਉਹਨੂੰ ਆਉਣ ਲਈ ਤੇ ਇਸ ਵਾਰ ਫਿਰ ਉਹਨੂੰ ਇਸ ਕੁਆਰੀ ਦੀ ਕੁੱਖ ਦੀ ਲੋੜ ਹੈ ਇਹ ਬਬਰਾਨ ਹਮ ਨੇ ਕਿਹਾ ਸੰਦੇਸ਼ ਦਾ ਨਾਮ ਮੈਰੀ ਬਲੀਵ ਮਰੀਅਮ ਦਾ ਵਿਸ਼ਵਾਸ ਆਮੇਨ ਹਾਲੇਲੂਯਾ ਇਹਨਾਂ ਦਿਨਾਂ ਚ ਲਾੜੀ ਦੀ ਲੋੜ ਹੈ ਆਮੇਨ ਤੇ ਮੂਲ ਚ ਜਦੋਂ ਜਾਂਦੇ ਆ ਸਮੱਸਿਆ ਉਦੋਂ ਖਤਮ ਹੁੰਦੀ ਹੈ ਮਿਸ਼ਨਾਂ ਜਥੇਬੰਦੀਆਂ ਸਭ ਕਿਉਂ ਫੇਲ ਹੋ ਰਹੀਆਂ ਮੂਲ ਚ ਨਹੀਂ ਓਰੀਜਨਲ ਨਹੀਂ ਲੱਭ ਰਹੀਆਂ ਸਾਡੇ ਕੋਲ ਸੰਦੇਸ਼ ਹੈ ਜਿਹੜੇ ਹਰ ਇੱਕ ਪੰਨੇ ਪੰਨੇ ਦੇ ਉੱਤੇ ਲਿਖਿਆ ਬੋਲਿਆ ਵਚਨ ਹੀ ਮੂਲ ਬੀਜ ਹੈ ਹਮੇਂ ਵਚਨ ਸਾਨੂੰ ਓਰੀਜਨਲ ਚ ਲੈ ਕੇ ਜਾਣ ਲਈ ਆਇਆ ਮੂਲ ਸਾਡੀ ਅਵਸਥਾ ਚ ਲੈ ਕੇ ਜਾਣ ਲਈ ਆਇਆ ਹਮੇਂ ਹਾਲੇਲੂਯਾ ਔਰ ਉਹ ਕੁਛ ਨੀ ਅੱਧ ਚੋਂ ਫੜ ਲਿਆ ਕੁਛ ਰਸਤੇ ਚੋਂ ਫੜ ਲਿਆ ਕੁਛ ਬਾਹਰ ਵਾਲਾ ਫੜ ਲਿਆ ਮੁੱਢ ਚ ਨਹੀਂ ਗਏ ਇਸ ਲਈ ਗਲਤੀ ਕਰ ਰਹੇ ਸਨ ਇਸ ਲਈ ਯਿਸੂ ਮਸੀਹ ਉਹਨਾਂ ਨੂੰ ਮੁੱਢ ਚ ਲੈ ਕੇ ਗਿਆ ਉਹ ਮੁੱਢ ਚ ਨਹੀਂ ਗਏ ਇਸ ਲਈ ਉਹਨੇ ਆਪਣੇ ਆਪ ਨੂੰ ਜੋ ਝੂਠੇ ਉਪਦੇਸ਼ਕ ਆ ਸਾਡੇ ਚ ਬਹੁਤ ਸਾਰੇ ਝੂਠੇ ਉਪਦੇਸ਼ਕ ਉੱਠ ਖੜੇ ਹੋਣਗੇ ਉਹਨੇ ਪ੍ਰਮਾਣਿਤ ਕੀਤਾ ਇਹਨਾਂ ਨੇ ਆਪਣੇ ਆਪ ਨੂੰ ਕਿ ਅਸੀਂ ਝੂਠੇ ਸਿੱਖਿਆ ਦੇਣ ਵਾਲੇ ਯਿਸੂ ਮਸੀਹ ਸਾਹਮਣੇ ਯਿਸੂ ਮਸੀਹ ਨੇ ਪ੍ਰਮਾਣਿਤ ਕਰ ਦਿੱਤਾ ਜੋ ਝੂਠੇ ਸਿੱਖਿਆ ਦੇਣ ਵਾਲੇ ਆ ਆਮੇਨ ਹਾਲੇਲੂਯਾ ਪਰ ਯਿਸੂ ਮਸੀਹ ਨੇ ਉਹਨਾਂ ਦੀ ਥਿਊਰੀ ਨੂੰ ਉਹਨਾਂ ਦੀ ਧਾਰਨਾ ਨੂੰ ਉਹਨਾਂ ਦੀ ਗਲਤੀ ਨੂੰ ਕਿਸ ਤਰ੍ਹਾਂ ਠੀਕ ਕੀਤਾ ਮੁੱਢ ਚ ਜਾ ਆਮੇਨ ਹੁਣ ਅਸੀਂ ਇਹਨਾਂ ਝੂਠਿਆਂ ਨੂੰ ਥੋੜੀ ਜਿਹੀ ਗੱਲ ਕਰ ਲੈਂਦੇ ਜਿਹੜੇ ਉੱਥੇ ਆ ਇਹਨਾਂ ਦੀ ਗਲਤੀ ਕਿੱਦਾਂ ਸਮਝ ਆਊਗੀ ਸਾਡੇ ਮੁੱਢ ਚ ਜਾਣਾ ਪੈਣਾ ਆਓ ਜਰਾ ਮੁੱਢ ਚ ਚਲੀਏ ਅੱਜ ਦਾਸਨ ਬਰੂਸ ਕਹਿ ਰਿਹਾ ਕਿ ਉਹ ਬੰਦਾ ਹੈ ਜਿਹਨੇ ਲਾੜੀ ਨੂੰ ਲੈ ਕੇ ਜਾਣਾ ਆ ਕਿੱਥੇ ਰੈਪਚਰ ਪਰ ਉਹ ਕੀ ਕਹਿ ਰਹੇ ਹਜੇ ਤੱਕ ਪਵਿੱਤਰ ਆਤਮਾ ਨਹੀਂ ਉਤਰਿਆ ਸੁਣਿਆ ਉਹ ਕਹਿੰਦੇ ਪਵਿੱਤਰ ਆਤਮਾ ਨਹੀਂ ਉਤਰਿਆ ਟੋਕਨ ਹਜੇ ਆਉਣਾ ਆ ਇਹ ਬਰੂਸ ਕਹਿੰਦਾ ਟੋਕਨ ਹਜੇ ਕਹਿੰਦਾ ਕਿਸੇ ਨੂੰ ਨੀ ਮਿਲਿਆ ਇਹਦਾ ਮਤਲਬ ਇਹ ਹੋਇਆ ਉਹ ਕਹਿੰਦਾ ਟੋਕਨ ਕਿਸੇ ਨੂੰ ਨਹੀਂ ਮਿਲਿਆ ਉਹ ਸਾਬਤ ਕਰ ਰਿਹਾ ਕਿ ਉਹ ਟੋਕਨ ਤੋਂ ਬਿਨਾਂ ਪ੍ਰਚਾਰ ਕਰ ਰਿਹਾ ਕਹਿੰਦਾ ਹੈ ਹੀ ਨਹੀਂ ਕਿਸੇ ਇਹ ਤੋਂ ਪਤਾ ਲੱਗਦਾ ਕਿ ਉਹਦੀ ਸਾਰੀ ਸੰਗਤੀ ਜਿਹੜੀ ਆ ਕਿਸੇ ਕੋਲ ਟੋਕਨ ਨਹੀਂ ਆ ਉਹ ਪਵਿੱਤਰ ਆਤਮਾ ਟੋਕਨ ਕੀ ਆ ਪਵਿੱਤਰ ਆਤਮਾ ਇਹਦਾ ਅਰਥ ਹੋਇਆ ਕਿ ਪਵਿੱਤਰ ਆਤਮਾ ਤੋਂ ਖਾਲੀ ਪ੍ਰਚਾਰ ਕਰ ਰਹੇ ਕਿ ਤੁਸੀਂ ਸੋਚਦੇ ਕਿ ਤੁਹਾਨੂੰ ਤੁਸੀਂ ਉਹਨਾਂ ਨੂੰ ਦੱਸੋ ਤੋਂ ਸਮਝ ਆਣਗੇ ਸੁਣੋ ਅੱਖਾਂ ਖੋਲੋ ਹੁਣ ਜਰਾ ਸਾਰੇ ਕੁਛ ਕਹਿਣ ਵਾਲਾ ਨੇ ਆਮੇਨ ਔਰ ਇਹਨਾਂ ਬਰੂਸ ਵਾਲਿਆਂ ਤੇ ਲੋਕਾਂ ਨੇ ਕੇਸ ਕਰ ਦਿੱਤਾ ਰਲ ਕੇ ਪੰਜਾਬ
ਕਿਉਂਕਿ ਕਹਿੰਦੇ ਕਿ ਜਿਹੜਾ ਘੱਗਰਾ ਨਹੀਂ ਪਾਉਂਦੀ ਜਨਾਨੀ ਉਹਨੂੰ ਤਲਾਕ ਦੇ ਦਿਓ, ਲੋਕਾਂ ਦੇ ਪਰਿਵਾਰ ਟੁੱਟ ਗਏ, ਖਰਾਬੀ ਹੋ ਰਹੀ, ਔਰ ਬੰਦਿਆਂ ਨੇ ਇਕੱਠੇ ਹੋ ਕੇ ਐਸ ਐਸ ਪੀ ਦੇ ਖਰਚਾ ਦੇ ਤਾ ਕਿ ਕਦ ਨਹੀਂ ਕਿ ਉਹ ਕਹਿ ਰਹੇ ਆਪਣੀ ਪਤਨੀ ਨੂੰ ਕੱਪੜੇ ਬਦਲੋ, ਤੁਹਾਡੇ ਕੋਈ ਚਾਹੀਦਾ ਆ, ਕਿਉਂਕਿ ਸਕਰਟਾਂ ਪਾਉਂਦੇ ਨੀ ਘੱਗਰੇ ਜਾਂ ਸਵਾਲੇ ਹੋਰ ਭੈੜੇ ਲੱਗਦੇ, ਜਾਂ ਫਿਰ ਵਧੀਆ ਪਾਉਣ। ਤੀਸਰੀ ਸੋਚਦੇ ਕਿ ਉਹ ਇਸ ਤੋਂ ਬਾਅਦ ਕੀ ਕਰਨਗੇ, ਇਸ ਕੇਸ ਤੋਂ ਬਾਅਦ ਜੋ ਹੁਣ ਚੱਲ ਪਿਆ, ਹਟਣਗੇ, ਜ਼ਿਆਦਾ ਮਜ਼ਬੂਤ ਹੋਣਾ ਉਹਦੇ ਕੋਲ ਸ਼ੈਤਾਨ ਦਾ ਕੰਮ ਕਰਨ ਦਾ ਤਰੀਕਾ। ਬਰੂਸ ਕੋਟ ਨੇ ਨਵੇਂ ਪੁਆਇੰਟ 9 ਵੀ ਸਿਖਾਈ ਲੈਣੀ ਜੀ। ਹੁਣ ਉਹਨਾਂ ਨੇ ਕੀ ਕਰਨਾ, ਦੇਖਿਆ ਅਸੀਂ ਦੁੱਖ ਚੱਲ ਰਹੇ ਹਾਂ, ਅਸੀਂ ਕਸ਼ਟ ਚ ਚੱਲ ਰਹੇ ਮੁਸੀਲੇ, ਉਹ ਮਜ਼ਬੂਤ ਹੋਵੋ, ਇਹਦੇ ਤੇ ਖੜੇ ਹੋਵੋ। ਸ਼ੈਤਾਨ ਨੇ ਹੋਰ ਉਹਨਾਂ ਨੂੰ ਕਾਬੂ ਕਰ ਲਿਆ, ਜਦੋਂ ਲੱਗ ਗਿਆ ਪਤਾ ਸ਼ੈਤਾਨ ਦਾ ਤਰੀਕਾ ਕੀ ਕੰਮ ਕਰਨਾ, ਉਹਨੇ ਹਟਣਾ ਨੀ, ਉਹਨੇ ਤਲਾਕ ਦੇਣਾ ਨੀ ਹਟਣਾ, ਉਹ ਪਰਿਵਾਰ ਟੁੱਟ ਗਏ ਇਸ ਤੋਂ ਨੀ ਹਟਣਾ ਉਹਨਾਂ ਨੇ, ਨਹੀਂ ਉਹਨਾਂ ਨੇ ਕੀ ਕਹਿਣਾ, ਤੁਹਾਨੂੰ ਪਤਾ ਹੀ ਗਿਆ ਹਟਣਗੇ। ਉਹਨੇ ਕਹਿਣਾ ਦੇਖੋ ਮਸੀਹ ਦੀ ਖਾਤਰ ਦੁੱਖ ਚੱਲ ਰਹੇ ਹਾਂ ਅਸੀਂ, ਉਹ ਇਹ ਕੰਮ ਹੋਣੇ ਆ ਬਾਈਬਲ ਚ ਲਿਖਿਆ, ਦੇਖੋ ਅਸੀਂ ਇਹ ਕਰਨਾ ਹੀ ਆ, ਲਾੜੀ ਦੇ ਉੱਤੇ ਤੰਗੀ ਆਉਣੀ ਆ, ਦੇਖੋ ਆਪਣੇ ਭਾਈ ਸਤਾ ਰਹੇ ਆ, ਬਸ ਏਦਾਂ ਦੀਆਂ ਗੱਲਾਂ ਕਰਕੇ ਉਹਨੇ ਹੋਰ ਚਿੰਬੜ ਜਾਣਾ, ਹਟਣਾ ਨੀ ਗਾ, ਹਟਣਾ ਨੀ ਤਾਂ ਲੱਗਦਾ ਹਟਣਾ ਨਹੀਂ, ਸ਼ੈਤਾਨ ਦਾ ਦੇਖੋ ਚਲਾਕੀ, ਇੱਕ ਹੋਰ ਸ਼ੈਤਾਨ ਦੀ ਚਲਾਕੀ, ਕੋਲਮਨ ਵੱਲ ਆ ਜਾਓ। ਹੁਣ ਕੋਲਮਨ ਜਿਹੜਾ ਆ ਇਹ ਕੈਂਸਰ ਦੇ ਨਾਲ ਮਰ ਰਿਹਾ, ਉੱਥੇ ਬੈੱਡ ਦੇ ਉੱਤੇ ਡਿੱਗਿਆ ਆ, ਫੋਨ ਕਰਦਾ ਕਦੀ ਕਦੀ 2-4 ਮਿੰਟ ਬੋਲ ਨਹੀਂ ਹੁੰਦਾ, ਪੁਰਾਣੇ ਪ੍ਰਚਾਰ ਲਾ ਲਾ ਸੁਣੀ ਜਾਂਦੇ ਉਹਦੇ ਮੀਟਿੰਗ ਹੁੰਦੀ ਆ, ਲੇਕਿਨ ਉੱਥੇ ਦਾ ਪਾਦਰੀ ਬ੍ਰਦਰ ਜੈਸੀ ਰੋਬੈਲਡੋ ਉਹਨੇ ਕਿਆ ਗਲਤੀ ਆ ਨਿਕਲ ਆਇਆ, ਉਹਦੀ ਸਮਝ ਆ ਗਿਆ, ਔਰ ਉਸ ਪਾਦਰੀ ਦੇ ਨਿਕਲਣ ਦੇ ਨਾਲ ਤੁਸੀਂ ਕੀ ਸੋਚਦੇ ਕਿ ਬਾਕੀ ਸਮਝਣਗੇ, ਨਹੀਂ ਸ਼ੈਤਾਨ ਨੇ ਕੀ ਕਹਿਣਾ ਉਹਨਾਂ ਨੂੰ, ਪਾਦਰੀ ਗਲਤ ਸੀਗਾ, ਪਾਦਰੀ ਗਲਤ ਆ ਕਹਿਣਾ, ਜੱਸੀ ਪਾਦਰੀ ਉਹਦੀ ਸਮਝ ਚ ਨਹੀਂ ਆਇਆ, ਉਹ ਦੇਖੋ ਉੱਥੇ ਰਹਿ ਕੇ ਲਾਗੇ ਹੀ ਨਹੀਂ ਸਮਝ ਸਕਿਆ, ਇਹਨਾਂ ਨੇ ਕੀ ਕਹਿਣਾ ਦੂਰਦਿਆਂ ਨੇ, ਪਰ ਅਸੀਂ ਨੀ ਹਟਣਾ। ਮੈਂ ਤੁਹਾਨੂੰ ਦੱਸਦਾ ਹਾਂ ਔਰ ਫੁੱਲਪਟ ਤੋਂ ਦੱਸ ਰਿਹਾ, ਜੇ ਜ਼ਿਆਦਾ ਸਖਤ ਨਾ ਹੋਏ ਹੋਰ ਜ਼ਿਆਦਾ ਚਿੰਬੜੇ ਕੌਲ ਮਾਨਾ, ਇਹ ਕਿਉਂ ਜ਼ਿਆਦਾ ਚਿੰਬੜਨਾ, ਕਿਉਂ, ਕਿਉਂਕਿ ਕੋਈ ਆਦਮੀ ਨਿਕਲਿਆ ਔਰ ਸ਼ੈਤਾਨ ਨੂੰ ਪਤਾ ਕਿ ਹੋਰ ਨਿਕਲਣਗੇ, ਇਹ ਸ਼ੈਤਾਨ ਨੇ ਮੂਲ ਵੱਲ ਨੀ ਜਾਣ ਦੇਣਾ, ਉਹਨੇ ਖੋਜ ਨੀ ਕਰਨ ਦੇਣੀ, ਉਹਨੇ ਲੱਭਣ ਨੀ ਦੇਣਾ ਕਾਰਨ ਕੀ ਆ ਉਹਦੇ ਨਿਕਲਣ ਦਾ, ਔਰ ਰੌਲਾ ਕੀ ਦੇਣਾ, ਉਹ ਬੰਦਾ ਗਲਤ ਸੀਗਾ, ਗਲਤ ਨੇ ਨਿਕਲਣਾ ਹੀ ਸੀ, ਉਹ ਪਾਦਰੀ ਭਵੇਂ ਸੀਗਾ ਚੋਣ ਚ ਨਹੀਂ ਸੀਗਾ। ਇਹ ਗੱਲਾਂ ਹੋਣੀਆਂ, ਮੈਂ ਚੈਲੰਜ ਕਰ ਰਿਹਾ ਕਿ ਹੋਣੀਆਂ ਗੱਲਾਂ ਇੱਥੇ ਪੰਜਾਬ ਤੋਂ ਹੋਣੀਆਂ, ਜਦੋਂ ਇਹਨਾਂ ਨੂੰ ਹੁਣ ਪਤਾ ਲੱਗ ਰਿਹਾ ਨਾ, ਕਿਉਂਕਿ ਭਾਈ ਨਿਊਯਾਰਕ ਤੋਂ ਆਏ ਉਹਨੇ ਆ ਕੇ ਦੱਸਿਆ ਕਿ ਉਹ ਨਿਕਲਿਆ, ਬੰਦਾ ਨਿਕਲਿਆ, ਇਹਨੇ ਬਰੂਸ ਵਾਲਿਆਂ ਨੇ ਕੇਸ ਨੂੰ ਸੋਚ ਕੇ ਕਹਿਣਾ, ਕੋਈ ਤੂੰ ਇਹਨੇ ਕੰਮ ਚਿੰਬੜੋ, ਇਹਨੂੰ ਪਿੱਛੇ ਨੀ ਹਟਣਾ, ਜ਼ਿਆਦਾ ਚਿੰਬੜ ਜਾਣਾ ਮਰਨ ਦੇ, ਅਸੀਂ ਨੀ ਕੀ ਕਹਿਣਾ ਪਾਦਰੀ ਗਲਤ, ਇੱਕ ਪਾਦਰੀ ਇੰਟਰਨੈਸ਼ਨਲ ਪਾਦਰੀ ਦੁਨੀਆਂ ਚ ਜਾਣਿਆ ਜਾਂਦਾ, ਇੱਥੋਂ ਔਰੰਗਾਬਾਦ ਵੀ ਸਤਿਕਾਰ ਕਰਕੇ ਗਿਆ ਔਰ ਬੜੇ ਔਖੇ ਹੋ ਕੇ ਲੋਕ ਪਹੁੰਚੇ, ਟ੍ਰੇਨਾਂ ਭਰ ਦਿੱਤੀਆਂ ਇਹਨੇ ਆਪਣੇ ਪੰਜਾਬ ਦਿਆਂ ਨੇ, ਮੁਸ਼ਕਿਲ ਨਾਲ ਪਹੁੰਚੇ ਔਰੰਗਾਬਾਦ, ਔਰ ਆਦਮੀ ਇੰਨਾ ਜ਼ਬਰਦਸਤ ਸਰਕਾਰਕ ਨੈਟ ਤੇ ਮੈਂ ਸੁਣਿਆ ਉਹਨੂੰ, ਤੇ ਕਮਾਲ ਦਾ ਉਹ ਬੰਦਾ ਆਪਣਾ ਇੰਨਾ ਰੈਪੂਟੇਸ਼ਨ ਛੱਡ ਕੇ ਕਿੱਦਾਂ ਨਿਕਲ ਗਿਆ, ਪਰ ਇਹਦਾ ਜਵਾਬ ਉਹਨਾਂ ਕੋਲ ਹੈ ਕਿ ਉਹ ਗਲਤ ਹੈ, ਉਹਨਾਂ ਕੋਲ ਇਹਦਾ ਜਵਾਬ ਹੈਗਾ ਕਿ ਤੂੰ ਉਹਨਾਂ ਚ ਨਹੀਂ ਗਾ, ਉਹਨਾਂ ਕੋਲ ਇਹਦਾ ਜਵਾਬ ਹੈਗਾ ਕਿ ਉਹ ਗਲਤ ਸੀਗਾ, ਬਸ ਮੂਲ ਚ ਨਹੀਂ ਜਾਣਾ। ਆਓ ਜਰਾ ਮੂਲ ਚ ਚਲੀਏ, ਯਿਸੂ ਮਸੀਹ ਆਇਆ, ਇਸ ਤੋਂ ਪਹਿਲਾਂ ਯਿਸੂ ਮਸੀਹ ਆਵੇ ਯੋਹੰਨਾ ਬਪਤਿਸਮਾ ਦੇਣ ਵਾਲਾ ਆਇਆ, ਔਰ ਯੋਹੰਨਾ ਬਪਤਿਸਮਾ ਦੇਣ ਵਾਲੇ ਨੇ ਕੀ ਕਿਹਾ, ਮੈਂ ਜੰਗਲ ਤੋਂ ਯਾਰ ਚੁਕਾਉਣ ਵਾਲੇ ਦੀ ਆਵਾਜ਼ ਹਾਂ, ਔਰ ਮੇਰੇ ਪਿੱਛੇ ਜੋ ਆਉਣ ਵਾਲਾ ਉਹਦੇ ਲਈ ਤਿਆਰ ਹੋਵੋ, ਉਹਦੇ ਲਈ ਮੈਂ ਰਸਤਾ ਤਿਆਰ ਕਰਨ ਵਾਲਾ। ਯੋਹੰਨਾ ਬਪਤਿਸਮਾ ਦੇਣ ਵਾਲੇ ਤੋਂ ਬਾਅਦ ਕੌਣ ਆਇਆ, ਹੈ ਉੱਚੀ ਬੋਲੋ, ਕਿ ਯੋਹੰਨਾ ਬਪਤਿਸਮਾ ਦੇਣ ਵਾਲੇ ਤੋਂ ਬਾਅਦ ਕੋਈ ਆਇਆ ਹੋਰ ਵਿੱਚ, ਇਹ ਓਰਿਜਨਲ ਹੈ, ਇਹ ਮੂਲ ਹੈ, ਇਹ ਮੂਲ ਕੀ ਦੱਸ ਰਿਹਾ ਸਾਨੂੰ,
योना बपतिस्मा देने वाले तो बाद वे कोई नहीं आया और जर नदी है 1933 दे विच जर ओहायो रिवर से बपतिस्मा दे रहा और वही बदल फिर आ गया वही आवाज फिर आ गई जई जर्दन के ऊपर बोली थी उन्हें क्या जिस तरह योना बपतिस्मा देने वाला मेरी पहली आमद अग्गे के चलिया थी तेरा संदेश मेरी दूसरी आमद अग्गे के चलेगा तेरे संकेत कोई है रूल की कह रहा है रूलर की कह रहा है योना तो बात सुधा यीशु की आया और ब्रदर ब्रैनहम कौन सी अब पिछली बार यो खाली जी पा के आ गया और शायद खांदा है चिट्टियां खांदा है और मैं लादा बड़ा बुरा हाल सी होता लेकिन इस बार जो आया वो टाई लगा दिया इस बार उन्हें टाई लगाई कोट पाया हालेलुया लेकिन सिवा वही उस सिवा वही प्राणा जरा एलिया सी एलिशा बन गया वही आत्मा के शरीर बदल रहे और एलिशा बाद योहन्ना बपतिस्मा देने वाला आमेन और वही योहन्ना बपतिस्मा देने वाला इना दिना उन्हें क्या कि जिस तरह योहन्ना चले या तेरा संदेश चलेगा पैटर्न की सानू दस रहा बाइबल का बाइबल का नमूना की दस रहा कि योहन्ना तो बाद सीधा यीशु मसीह है बबरान नाम ने कि क्या यह हवाइयों फरमांदा अगर मेरे तो बाद तो फील्ड खड़ा हो जाए एक हवाला नहीं गया पचास हवाले अगर पढ़ने मेरे को ऐसा करे अगर उसने क्या मेरे तो बाद तो फील्ड आ जाए और कोई इस तरह नहीं सेव का ही हो जाए वन मैन उन्हें क्या अपनिया बाई बना के लिख लो वो बाई बना के कह रहे लिखा नोटबुक इतनी उन्हें क्या वो बाइबल से कह रहे हैं हमें वचन बंधु यहाँ कह रहे बाइबल से लिख लो क्यों कह रहा क्योंकि ये हवाइयों फरमाता है हमें कह रहा नोटबुक अपनी कापी जो लिख लो उन्हें क्या अपनी भाई बनाने में लिखो ये हवाइयों फरमाता है मेरे तो बाद कोई बंदा हो सके मैंने क्या मैंने झूठा नहीं देखा क्योंकि पैटर्न नहीं बदल सकता नमूना नहीं बदल सकता नमूना की है योहन्ना बपतिस्मा देने वाला उसके बाद यीशु मसीह आ गया सीन पे और योहन्ना चला गया कि उसने सतमी मौत यही नहीं किया एक महान साजे चौन वाला है आमेन और उन्हें क्या एक महान आने वाला है और जब वो महान होता है जरूर है कि वो बदे में कटा और उन्हें अगले पैरों में पढ़ो उन्हें क्या कोई बंदा साजे च महान नहीं है उन्हें क्या कोई भी बंदा महान नहीं उन्हें क्या महान सिर्फ इकोया और खुदा है हमें लेकिन यही पैरा ब्रूस वाले कह रहे क्या कह नहीं रहे महान बंदा होना ये ब्रूस या उड़ेल पैरिस वाले कौन पढ़ाई का भाई नीचे नहीं पढ़ा आज इसको लिखा महान बंदा मेरे तो बाद होने वाला ये उड़ेल पैरिस में कहते हैं साड़ी गल बात हो गई गुरदासपुर ये कहते कॉलमन है मैं कॉलमन है का मैं कहा कॉलमन तो हूं कह लगा ये पांच साल पहला उड़ेल पैरिस कहता है डेढ़ रुपए दिख रहा मैं क्या इतने ज्यादा आ क्या क्योंकि पहला उन्हें क्या पांच साल तीन पांच साल बाहर कह रहे कॉल में लेकिन वो की कह रहा है कि कोई बंदा साड़ी से महान वो कह रहा है कि महान होने वाला जिसकी जुत्ती का चश्मा खोलने में योग नहीं हूं जरूर आओ बदे और मैं कटा एक ही हो रहा है यर्दन वाली घटना दोबारा दोहराई रही है जा रही है क्योंकि वचन मसीह ठेका उतर आया क्योंकि यर्दन दरिया के योना दे यर्दन से खड़े थे बावजूद ही संदेशवाहक होते हैं संदेशवाहक धरती पे है और वे धरती हुंदे ही यीशु मसीह की आमद हो गई और दोनों कट्ठे यरदन से खड़े हैं दोनों कट्ठे यरदन से खड़े हैं मोरा तो उसने क्या प्रकाश वाक्य दास दे आएगा और कहा जो महाबली दूत उतरता है सतमा दूत उस धरती ऊपर है विलियम ब्रानहम उस धरती ऊपर है आमेन और केदले स्टेज तैयार कर रहा थोड़े मैट्रिक नहीं कॉलमन ले नहीं कि फ्रॉड है आकार फ्रॉड नगर में पॉइंट नौ ब्लैक इसमें मरे और के ब्रूस ले नहीं तो यीशु मसीह ने प्लेटफॉर्म बना रहा है ताकि एक दूसरी सवारी हो गई ताकि एक सेव का एक चीज है पहले पैनो प्रभु सन पैटर्न देखना पैना हमें पैटर्न की है मूल भी एक तो मोट की है जो ना बपतिस्मा देने वाला यीशु मसीह ये आज की होगा प्रभु ब्रह्मा इस सुबह आमद
ਇਹਦੇ ਵਿੱਚ ਕੋਈ ਉੱਠੇ ਉਹ ਪੈਟਰਨ ਦੇ ਉਲਟ ਚਲਾ ਗਿਆ। ਸਹੀ ਬੋਲ ਰਿਹਾ, ਬਾਈਬਲ ਚ ਹੈ। ਇਹਦੇ ਜਿੰਨੇ ਉੱਠ ਰਹੇ ਹਾਂ ਇੱਕ ਬੰਦੇ ਨੂੰ ਨਾ ਲਓ, ਕਿਉਂਕਿ ਕੰਮ ਦੁਲਹਨ ਦੇ ਰਾਹੀਂ ਹੋਣ। ਨਵੀਂ ਕਿਹਾ ਦੁਲਹਨ ਆਪਣੇ ਯੁੱਗ ਦੇ ਸੰਦੇਸ਼ ਵਾਹਕ ਦੇ ਹੇਠ, ਕਿਸੇ ਹੋਰ ਦੇ ਹੇਠ ਨਹੀਂ, ਇਹ ਜ਼ਰੂਰੀ ਹੈ, ਆਪਣੇ ਸੰਦੇਸ਼ ਵਾਹਕ ਦੇ ਸੰਦੇਸ਼ ਦੇ ਹੇਠ ਦੁਲਹਨ ਆਪਣੇ ਯੁੱਗ ਲਈ ਆਖਰੀ ਆਵਾਜ਼ ਹੋਵੇ। ਇਹ ਯੁੱਗ ਲਈ ਆਖਰੀ ਆਵਾਜ਼ ਦੁਲਹਨ ਹੈ ਲੋਕਾਂ ਲਈ, ਲੇਕਿਨ ਸੰਦੇਸ਼ ਵਾਹਕ ਦੇ ਹੇਠ ਆਮੇ, ਕਿਉਂਕਿ ਯਹੋਸ਼ੂਆ ਦੇ ਕੋਲ ਹੋਰ ਕੁਛ ਨਹੀਂ ਸਿਵਾਏ ਉਹ ਜੋ ਮੂਸਾ ਲੈ ਕੇ ਆਏ ਸਤਿਯੁਗਾਂ ਵਿੱਚ ਉਸਨੇ ਕਿਹਾ ਹੈ। ਹਾਲੇਲੂਯਾ ਆਮੇ। ਜੋ ਕੀ ਹੋ ਰਿਹਾ, ਉਹ ਮੋਢੇ ਚ ਨਹੀਂ ਗਏ, ਕੁਛ ਰਸਤੇ ਚ ਫੜ ਲਿਆ। ਤੂੰ ਆਪਣੇ ਆਪ ਨੂੰ ਸਾਬਤ ਕੀਤਾ ਕਿ ਝੂਠੇ ਟੀਚਰ ਆ, ਇਸੇ ਤਰ੍ਹਾਂ ਇਹ ਸਾਬਤ ਕਰ ਰਹੇ ਕਿੱਥੇ ਝੂਠੇ ਟੀਚਰ ਹਨ, ਕਿਉਂਕਿ ਮੁੱਢ ਨੂੰ ਨਹੀਂ ਲੈ ਰਹੇ, ਮੁੱਢ ਦੇ ਪੈਟਰਨ ਨੂੰ ਨਹੀਂ ਲੈ ਰਹੇ, ਕਿਸੇ ਰਸਤੇ ਚੋਂ ਹਵਾਲਾ ਫੜ ਰਹੇ ਕੋਰਟ। ਔਰ ਲੜਾਈ ਕੀ ਹੈ? ਸ਼ੈਤਾਨ ਔਰ ਖੁਦਾ ਦੇ ਵਿਚਕਾਰ ਲੜਾਈ, ਯੁੱਧ। ਉਹ ਸੰਦੇਸ਼ ਨਬੀ ਨੇ ਕਿਹਾ ਲੜਾਈ ਕੀ ਹੈ? ਤਰਕ ਦੀ ਲੜਾਈ ਆ। ਸ਼ੈਤਾਨ ਕਿੱਦਾਂ ਲੜ ਰਿਹਾ ਖੁਦਾ ਦੇ ਨਾਲ? ਤਰਕ ਦੇ ਨਾਲ। ਤਰਕ ਕਰਨਾ ਉਹਨੇ ਵਚਨ ਦੇ ਵਿਰੁੱਧ, ਲੇਕਿਨ ਪੈਟਰਨ ਕੀ ਹੈ? ਇਸ ਪੈਟਰਨ ਤੋਂ ਤਰਕ ਕਰੂਗਾ ਘੜਨਾ? ਨਹੀਂ ਨਹੀਂ, ਕੁਛ ਆਏਗਾ ਇਸ ਬੰਦੇ ਨੂੰ ਕੁਛ ਬਣਾਉਣਗੇ, ਪਰ ਪੈਟਰਨ ਏਦਾਂ ਨੀ ਕਹਿ ਰਿਹਾ। ਬਸ ਇਹੀ ਸ਼ੈਤਾਨ ਔਰ ਖੁਦਾ ਦੇ ਵਿਚਕਾਰ ਲੜਾਈ ਲੜ ਰਹੀ ਹੈ ਕਿ ਤੁਹਾਡੇ ਵਿੱਚ ਵਿਚਾਰਾਂ ਤੇ ਲੜਾਈ ਕਰੇ, ਤੇ ਤਰਕ ਵਿਤਰਕ ਕਰੋ ਉਸ ਮੂਲ ਚੀਜ਼ ਦੇ ਉੱਤੇ, ਉਸ ਓਰਿਜਿਨਲ ਚੀਜ਼ ਦੇ ਉੱਤੇ। ਔਰ ਇਹ ਯਹੂਦੀ ਵੀ ਕਰ ਰਹੇ ਸਨ, ਉਸ ਮੂਲ ਚੀਜ਼ ਦੇ ਉੱਤੇ ਤਰਕ ਕਰ ਰਹੇ ਸਨ, ਲੇਕਿਨ ਯਿਸੂ ਮਸੀਹ ਮੂਲ ਚ ਲੱਗਿਆ ਉਹਨਾਂ ਨੂੰ ਠੀਕ ਕੀਤਾ। ਆਮੇਨ। ਇਹ ਲਈ ਇਹ ਹਟਣਗੇ ਨਹੀਂ, ਇਹਨੇ ਪਾਦਰੀ ਉਹ ਗਲਤ ਕਹੀ ਜਾਣਾ ਹੈ ਜਿਹੜਾ ਨਿਕਲਿਆ ਵਿਚਾਰਾ, ਇਹਨੇ ਖੋਜ ਨਹੀਂ ਕਰਨੀ, ਇਹਨੇ ਲੱਭਣਾ ਨਹੀਂ ਕਿਉਂ ਨਹੀਂ ਪੜਿਆ, ਇਹਨੇ ਮੂਲ ਚ ਨਹੀਂ ਜਾਣਾ, ਇਹਨੇ ਹੋਰ ਚਿੰਬੜਨਾ ਹੈ, ਬਰੂਦ ਵਾਲਿਆਂ ਦੇ ਕੇਸ ਕਰੀ ਜਾਣ, ਹੋਰ ਚਿੰਬੜਨਾ ਹੈ, ਹੋਰ ਤਲਾਕ ਨੀ ਕਹਿਣਾ ਦੇ ਦੋ ਤੀਆਂ ਨਾ ਪੜੀਆਂ, ਇਹਨੇ ਕਹਿਣਾ ਹੁਣੇ ਤਾਂ ਮੌਕਾ ਆਇਆ ਵਿਸ਼ਵਾਸ ਟਿਕਾਉਣ ਦਾ। ਸ਼ੈਤਾਨ ਕਿੰਨੀ ਬਰੀਕੀ ਨਾਲ ਕੰਮ ਕਰ, ਪਰਵਾਨਾਂ ਨੂੰ ਤੋੜ ਰਿਹਾ, ਔਰ ਇਹ ਤਰਕ ਜਿਹੜੇ ਤੰਤਰ ਆ ਇਹਨਾਂ ਨਾਲ ਭਾਈਚਾਰੇ ਦਾ ਪਿਆਰ ਖਤਮ ਹੋ ਰਿਹਾ, ਰਿਸ਼ਤੇਦਾਰ ਇੱਕ ਦੂਜੇ ਨੂੰ ਮਿਲਣੋਂ ਹਟੀ ਜਾ ਰਹੇ, ਭੈਣ ਭਰਾ ਇੱਕ ਦੂਜੇ ਤੋਂ ਜੁਦਾ ਹੋਈ ਜਾ ਰਹੇ। ਹਵਾਲਾ ਕਿਹੜਾ? ਉਹ ਤਲਵਾਰ ਚਲਾਉਣ ਆਇਆ ਬੱਕਰੇ ਕਰਨੇ ਬਾਅਦ ਪੁੱਠਾ ਹੀ ਫਿੱਟ ਕਰ ਦੇਣਾ। ਸ਼ੈਤਾਨ ਕੋ ਤਰੀਕਾ ਹੈ, ਬਾਬਾ ਨਾਮ ਨੇ ਕਿਹਾ ਸ਼ੈਤਾਨ ਦਾ ਵੀ ਪ੍ਰਚਾਰ ਹੈ, ਔਰ ਇਸੇ ਬਾਈਬਲ ਦਾ ਹੈ, ਉਹ ਪ੍ਰਕਾਸ਼ਨ ਤੋਂ ਬਿਨਾਂ ਨੌਲੇਜ ਹੈ, ਬਾਈਬਲ ਇਹ ਹੀ ਹੈ ਪ੍ਰਚਾਰ, ਲੇਕਿਨ ਨੌਲੇਜ ਰੈਵੀਲੇਸ਼ਨ ਨਹੀਂ ਹੈ। ਪਰ ਜੋ ਰੈਵੀਲੇਸ਼ਨ ਹੈ ਉਸਦੇ ਮੁਤਾਬਿਕ ਤੁਹਾਡਾ ਜੀਵਨ ਵੀ ਹੈ। ਹਾਲੇਲੂਯਾ ਹਾਲੇਲੂਯਾ। ਹੁਣ ਲੋੜ ਹੈ ਵਾਪਸ ਜਾਣ ਦੀ। ਯਿਸੂ ਮਸੀਹ ਉੱਤੇ ਵਾਪਸ ਚਲਾ ਗਿਆ, ਅੱਜ ਬੜੇ ਉੱਠ ਰਹੇ ਹਨ ਬੰਦੇ ਦਾਵਾ ਕਰਨ ਵਾਲੇ, ਤੇ ਸਾਨੂੰ ਕੀ ਲੋੜ ਹੈ? ਮੂਲ ਦੇ ਵਿੱਚ ਵਾਪਸ ਜਾਣ ਦੀ। ਔਰ ਮੂਲ ਕੀ ਕਹਿ ਰਿਹਾ? ਜਿੱਦਾਂ ਹੀ ਉਹਨਾਂ ਵਾਪਸ ਮਾ ਦੇਣ ਵਾਲਾ ਆਇਆ ਸੀ, ਉਸੇ ਤਰ੍ਹਾਂ ਤੇਰਾ ਸੰਦੇਸ਼, ਤੇਰਾ ਸੰਦੇਸ਼ ਕਿਸੇ ਹੋਰ ਦਾ ਨਹੀਂ, ਤੇਰਾ ਸੰਦੇਸ਼ ਮੇਰੀ ਦੂਸਰੀ ਆਮਦ ਦੇ ਕੇ ਚਲੇਗਾ। ਕਹਿੰਦੇ ਕਿਹਾ? ਕਿਸੇ ਬੰਦੇ ਨੇ ਬੋਲਿਆ ਹੋਏ? ਖੁਦਾ ਖੁਦ ਬੋਲਿਆ। ਆਮੇਨ। ਇਹ ਖੁਦਾ ਇੰਨਾ ਹੀ ਨਹੀਂ, ਖੁਦਾ ਹੋਰ ਵੀ ਬੋਲਿਆ ਕਿ ਭੋਜਨ ਦਾ ਭੰਡਾਰ ਜਾਕਬ ਤੈਨੂੰ ਮਿਲੇ ਹੋਵੇਗਾ। ਨਿਊਯਾਰਕ ਚ ਨਹੀਂ, ਇਹ ਟ੍ਰਿਨੀਡੈਡ ਨਹੀਂ, ਵੈਸਟ ਇੰਡੀਜ਼ ਦੇ ਵਿੱਚ ਜਾਕਬ ਤੈਨੂੰ ਮਿਲੇ। ਆਮੇਨ। ਖੁਦਾ ਬੋਲਿਆ, ਉਹਨੇ ਕਿਹਾ ਜ਼ਮੀਨ ਟਲ ਜਾਏਗਾ, ਸਮਾਨ ਟਲ ਜਾਏਗਾ, ਮੇਰਾ ਪੈਟਰਨ, ਮੇਰਾ ਤਰੀਕਾ, ਮੇਰਾ ਲਫ਼ਜ਼ ਜੋ ਮੈਂ ਵਚਨ ਕਹਿਤਾ ਚਲੇਗਾ ਨਹੀਂ। ਜੇ ਉਹਨੇ ਕਿਹਾ ਕਿ ਜਫਰਸਨ ਵੇਲੇ ਭੰਡਾਰ ਹੋ ਗਿਆ, ਮਤਲਬ ਇਹ ਨਹੀਂ ਕਿ ਆਪਾਂ ਕਹਿ ਰਹੇ ਜਫਰਸਨ ਵੇਲੇ ਨਾਲ ਜੁੜੋ, ਨਹੀਂ, ਮਟੀਰੀਅਲ ਸਾਰਾ ਉਹਨਾਂ ਕੋਲ ਹੈ, ਸਾਰੀ ਦੁਨੀਆ ਚ ਭੇਜ ਰਹੇ ਆ, ਲੋਕ ਮੁੱਲ ਲੈ ਰਹੇ ਉਹਨਾਂ ਕੋਲ ਸਾਰਾ, ਹਨਾ, ਇਸ ਤਰ੍ਹਾਂ ਭੰਡਾਰ ਆ ਭੋਜਨ ਦਾ, ਹਨਾ, ਔਰ ਮਿਲ ਰਿਹਾ ਇੱਥੇ ਨਹੀਂ ਲੈਣ ਨਹੀਂ, ਇਹ ਨਿਊਯਾਰਕ ਨਹੀਂ, ਇਹ ਨੌਰਥ ਕੈਰੋਲਾਈਨਾ ਨਹੀਂ ਹੈ। ਆਮੇਨ। ਸਮਝ ਆ ਗਈ? ਪੈਟਰਨ ਮੁੱਢਲਾ। ਆਮੇਨ। ਯੋਹੰਨਾ ਤੋਂ ਬਾਅਦ ਯਿਸੂ ਮਸੀਹ ਨੂੰ ਯਾਦ ਰੱਖੇ ਸਾਰੇ ਹਾਲੇ। ਆਮੇਨ। ਖੁਦਾ ਦਾ ਨਬੀ ਇਸ ਯੁੱਗ ਚ ਆਇਆ, ਮਲਾਕੀ 4 ਦਾ ਸੰਦੇਸ਼ਵਾਦ,
और उन्हें बहाल किया। बहाल करने का मतलब की है मूल ओरिजिनल मुरली चीज वापस ले जाना। आमीन। और वो मुरली चीज सानू वापस लेके गया है। और अगर असी मुरली चीज वापस नहीं जाते फिर कोई बहाली नहीं है, ठीक है, क्योंकि बहाली की है मोजेक वापस होना। जिस चीज को गिर चुके उस चीज वापस होना। अगर मोजेक वापस नहीं पहुंच रहे तो कोई बहाली नहीं है, फिर बहाली है ओरिजिनल प्राप्त करना, बहाली है ओरिजिनल और मूल दे विच वापस जाना। आमीन। तो कोई जो चीज रैप्चर नहीं लिया था करे, या कोई भी चीज जो चीज जेरी मुडली नहीं है और उसको फाड़ के बैठे हुए हो, वो चीज तुम रैप्चर जान को रोकेगी, क्योंकि रैप्चर जो है ये ओरिजिनल अपने मूल से वापस होना है। हमें रैप्चर की है साड़ी बॉडी रिस्टोर हो जानी, बाहर होनी। हमें और अच्छी अदनवाई स्थिति वापस होना। और हर एक चीज जो ओरिजिनल नहीं है, हर एक चीज जो मूल नहीं है, हर एक चीज जो मोटिस नहीं थी, और अगर उसमें बिखरे होया है तो रैप्चर नहीं जा सकते, क्योंकि रैप्चर मूल अवस्था से वापस मुड़ना है, यानी मूल ओरिजिनल चीज ही उसे जाएगी। हालेलुया। आमीन। साड़ी को नींद है और विश्वास जो है ये साड़ी नहीं है पूरा मनोरे का दृष्टि। आमीन। हालेलुया। आमीन। और देने की कोई शिक्षा चाहिए है, बिना शिक्षा तो चर्च चर्च नहीं है। आमीन। चर्च की कोई शिक्षा होने चाहिए, कोई स्कूल चाहिए, कोई मिशन चाहिए, कोई डॉक्टर चाहिए। ये दस्तावेज डॉक्टर है, एक खुदा नु मान ले वापस ना यीशु मसीह देना चाहे नबी ना देना चाहे तो खोलने आ ये शिक्षा है। आमीन। और जब तक कोई डॉक्टर नहीं कोई भी चर्च नहीं है। आमीन। शिक्षा तो बिना एक चर्च चर्च नहीं है, इसलिए शिक्षा तो बिना एक परिवार भी परिवार नहीं, कोई डॉक्टर नहीं चाहिए उसे। आमीन। कोई फाउंडेशन चाहिए है। आमीन। कोई व्यक्तिगत बंदा है अगर उसकी कोई डॉक्टर नहीं है, अगर कोई शिक्षा नहीं मानता वो कुछ भी नहीं है, उसकी बुनियाद कुछ भी नहीं, वो फिर डामाडोल है, क्योंकि उसके कोई विश्वास करने लिए कुछ भी नहीं, उसके कोल अपना भरोसा किसी जगह से सिखाने लिए कुछ भी नहीं है। आमीन। क्योंकि जदों तक कोई चीज से विश्वास कर रहे हो ये दिखाता है कि किस चीज से खड़े हो, किस चीज से लड़ रहे हो, किस चीज से काम कर रहे हो, सही है ना। क्योंकि जदों तुहाडे कोल कोई विश्वास करने लिए कुछ नहीं, कोई नींव नहीं, कोई डॉक्टर नहीं, जे तो ये तुहाडे कोल कोई डॉक्टर नहीं होवे कई ऐसा ही है जिसे मर्जी चर्च संगति कर ले, कोई बाबा का करे उसे सेवा कर ले थोड़ी देर, है ना। और ये ओरिजिनल चांस लोड़े नहीं तो निकल जाके तुम मर जाते हैं, या करे लोग कहीं मार देते हैं कबर देख के बस, है ना। यानी कोई शिक्षा नहीं, ये दिखाऊंगा कि उन्होंने वो खड़े नहीं कितने, वो डावा डूबले हैं, पर जो तुम कुछ शिक्षा में फाड़ के बैठे हो हमें दिखाऊंगा कि तुम खड़े कितने, ठीक है। कई लोग पता ही हाल कदी चर्च बदल लिया कुछ कर रहा, साढ़े इतो कदी कि निकल गया कह कर निकल गया कह करे चलो कहीं चल गया, ये दिखाता कि उन्होंने कोई बुनियाद नहीं है। जल उन्होंने बुनियाद नहीं जाने की डॉक्टर नहीं है, ये दिखाता कि खड़े नहीं है, जो कि खड़े ही नहीं है। आमीन। फिर बेकार खत्म, कोई बुनियाद चाहिए, कोई डॉक्टर चाहिए, कोई शिक्षा चाहिए। आमीन। तुम पता हो तो खड़े कितने हैं, और तब तक नहीं पता जाता किसी से विश्वास नहीं कर। आमीन। एक विश्वासी आदमी उन्हें पता आ विश्वास कर दो आ मान रहा है, मतलब नींद या किस चीज से खड़ा है और किस चीज से उत्साही कर रहा है जो मसीही है संगती है, मीटिंगा नहीं है, एतवार आ गए ऐसी भुगत के अगले एतवार फिर मीटिंग अगले एतवार, ये मीटिंगा नहीं है, ये हाजरिया लगाना नहीं है, ये बतना दिन बाद दिन किस चीज बल बद रहे हैं। हमें किस चीज लागे जा रहे हैं, असी गोली गोली बद रहे हैं। हमें क्योंकि ये बदना है नसीहत, एक दिन सी अति तौबा की थी, वो ताडा नवा जन्म ताडा जन्म होया, ये ताडा जन्म होया, इस बात की संख्या करने लगे और संख्या करते रहे,
ਤੁਹਾਡੀ ਗਰੋਥ ਹੋ ਰਹੀ ਹੈ, ਤੁਸੀਂ ਵੱਧ ਰਹੇ ਹੋ, ਤੁਸੀਂ ਗੁਣਾਂ ਚ ਵੱਧ ਰਹੇ ਹੋ, ਔਰ ਤੁਹਾਡੇ ਵਿੱਚ ਕੋਈ ਨਾ ਕੋਈ ਤਬਦੀਲੀ ਆ ਰਹੀ ਹੈ, ਵਚਨ ਤੁਹਾਡੇ ਅੰਦਰ ਆ ਰਿਹਾ, ਤੁਹਾਡੀਆਂ ਆਦਤਾਂ ਬਦਲ ਰਹੀਆਂ, ਤੁਸੀਂ ਪ੍ਰਕਾਸ਼ਨ ਤੁਹਾਨੂੰ ਮਿਲ ਰਿਹਾ, ਔਰ ਬਾਈਬਲ ਤੇ ਲਿਖਿਆ ਕਿ ਵੱਧਦੇ ਜਾਓ, ਆਮੇਨ। ਸੰਪੂਰਨ ਮਨੋਹਰ ਚਾਰ ਚਿਵਾਰੇ ਵੀ, ਔਰ ਉਦਾਂ ਵੀ ਲਿਖਿਆ ਬਾਈਬਲ ਕਿ ਤੁਸੀਂ ਮਸੀਹ ਦੇ ਵਿੱਚ ਵੱਧਦੇ ਜਾਣਾ ਹੈ, ਇਹਦਾ ਮਤਲਬ ਕਿ ਵੱਧ ਰਹੇ ਹਾਂ ਅਸੀਂ ਕਿਸੇ ਚੀਜ਼ ਵੱਲ। ਪਰ ਜਿਹੜਾ ਸੋਚਦਾ ਕਿ ਐਤਵਾਰ ਦੇ ਐਤਵਾਰ ਦਾ ਸੰਗਤੀ ਐਸੀ ਐਤਵਾਰ ਚਲੋ ਨਾਗਾ ਨੀ ਪਿਆ, ਅਗਲੇ ਐਤਵਾਰ ਫਿਰ ਚਲੋ ਨਾਗਾ ਨੀ ਪਿਆ ਕਰ ਲੇ ਮੈਂ ਫਿਰ, ਔਰ ਮੈਂ ਪ੍ਰਣ ਕਰਦਾ ਆ ਪੂਰੇ ਸਾਲ ਚ ਮੈਂ ਇੱਕ ਵੀ ਨਾਗਾ ਨੀ ਕਹਿੰਦਾ, ਔਰ ਸਾਲ ਭਗਤਿਆ ਕੋਈ ਉਹਨੇ ਭੰਨਿਆ ਨੀ ਐਤਵਾਰ, ਇਹ ਨਹੀਂ ਹੈ, ਇਹ ਗਰੋਥ ਹੈ, ਇਹ ਰੋਜ਼ਾਨਾ ਵਧਣਾ ਹੈ ਨਤੀਜਾ, ਹਨੇ ਹਲੇ ਇਹ ਵੱਧਦੇ ਜਾਣਾ ਹੈ, ਵੱਧਦੇ ਜਾਣਾ, ਵੱਧਦੇ ਜਾਣਾ ਹੈ, ਔਰ ਤੁਸੀਂ ਬਦਲ ਨੀ ਜਾਂਦੇ ਮਹਿਮਾ ਤੋਂ ਮਹਿਮਾ ਤੱਕ, ਹਮੇ ਤਬਦੀਲ ਹੁੰਦੇ ਜਾ ਰਹੇ, ਇਹ ਸੰਗਤੀ ਕਰਨਾ ਹੈ, ਇਹ ਪ੍ਰੋਗਰਾਮ ਦੀ ਐਤਵਾਰ ਐਤਵਾਰ ਪ੍ਰੋਗਰਾਮ, ਔਰ ਮਹੀਨੇ ਬਾਅਦ ਇਸ ਪ੍ਰਭੂ ਹੋ ਗਿਆ ਇਹ ਪ੍ਰੋਗਰਾਮ ਨਹੀਂ, ਤੁਹਾਡਾ ਪ੍ਰਕਾਸ਼ਨ ਕੀ ਕਰ ਰਿਹਾ ਹੈ ਤੁਹਾਡੇ ਲਈ, ਜੋ ਤੁਸੀਂ ਪ੍ਰਾਪਤ ਕੀਤਾ ਉਹਦੇ ਨਾਲ ਤੁਸੀਂ ਕੀ ਕਰ ਰਹੇ ਹੋ, ਕਿ ਤਬਦੀਲ ਹੋ ਰਹੇ ਹੋ ਕਿ ਬਦਲ ਰਹੇ ਹੋ, ਹਮੇ ਹਾਲੇਲੂਯਾ ਹਾਲੇਲੂਯਾ ਹਮੇ। ਸੋ ਜੋ ਸਾਡਾ ਪ੍ਰਕਾਸ਼ਨ ਹੈ ਇਹਦੇ ਮੁਤਾਬਕ ਸਾਡਾ ਜੀਵਨ ਜ਼ਰੂਰੀ ਚਾਹੀਦਾ, ਨਹੀਂ ਤਾਂ ਇਨਫੋਰਮੇਸ਼ਨ ਹੈ, ਨਹੀਂ ਤਾਂ ਨੌਲੇਜ ਇਕੱਠਾ ਕਰ ਰਿਹਾ। ਮੈਨੇ ਕਿਹਾ ਜੇ ਤੁਹਾਡੇ ਪ੍ਰਕਾਸ਼ਨ ਮੁਤਾਬਕ ਤੁਹਾਡਾ ਜੀਵਨ ਨਹੀਂ ਹੈ, ਤੁਹਾਡਾ ਪ੍ਰਕਾਸ਼ਨ ਹੀ ਗਲਤ ਹੈ, ਤੇ ਤੁਹਾਨੂੰ ਕੋਈ ਜਾਣਕਾਰੀ ਹੋਵੇ ਕਿਸ ਚੀਜ਼ ਦੀ ਕਿਆ ਚੀਜ਼ ਏਦਾਂ ਹੈ, ਇਨਫੋਰਮੇਸ਼ਨ ਮਿਲ ਗਈ ਕਿਸ ਚੀਜ਼ ਦੀ ਕਿਆ ਚੀਜ਼ ਏਦਾਂ ਹੈ, ਹਮੇ ਹਾਲੇਲੂਯਾ ਅਜੇ ਦੇਖੀ ਕੁਛ ਚਾਹੀਦਾ ਹੈ, ਕਿਸ ਚੀਜ਼ ਤੇ ਖੜੇ ਹੋਣ ਲਈ ਕੁਛ ਚੀਜ਼ ਚਾਹੀਦੀ ਹੈ, ਹਮੇ ਹਾਲੇਲੂਯਾ। ਸਮਝ ਲੱਗ ਗਈ, ਔਰ ਸ਼ਿਕਸ਼ਾ ਬਹਾਲ ਕੀਤੀ ਗਈ, ਮੂਲ ਅਵਸਥਾ ਚ ਲਿਆਂਦਾ ਗਿਆ, ਹੁਣ ਸਾਡੇ ਕੋਲ ਕੁਛ ਖੜੇ ਹੋਣ ਲਈ ਹੈ, ਸਾਡੇ ਕੋਲ ਕੁਛ ਮੰਨਣ ਲਈ ਹੈ, ਕੋਈ ਚੀਜ਼ ਹੈ ਜਿਹਦੇ ਉੱਤੇ ਅਸੀਂ ਉਸਾਰੀ ਕਰ ਰਹੇ ਹਾਂ, ਕੋਈ ਚੀਜ਼ ਹੈ ਜਿਹਦੇ ਦੁਆਰਾ ਅਸੀਂ ਵੱਧ ਰਹੇ ਹਾਂ, ਔਰ ਇਹ ਦਿਨ ਬਾ ਦਿਨ ਵਧਣਾ ਵਧਣਾ ਹੈ, ਔਰ ਮਸੀਹ ਦੀ ਸੂਰਤ ਤੱਕ, ਉਹਦੇ ਸੁਭਾਅ ਤੱਕ, ਉਹਦੇ ਗੁਣਾਂ ਤੱਕ, ਔਰ ਉਹਦੇ ਡੀਲ ਰੋਲ ਦੇ ਅੰਦਾਜ਼ੇ ਤੱਕ, ਔਰ ਇਹ ਤੌਬਾ ਇੱਕ ਜਨਮ ਸੀ, ਇਹ ਤੋਂ ਬਾਅਦ ਇਹ ਵੱਧਦੇ ਗਏ, ਔਰ ਅਸੀਂ ਕਿਤਾਬ ਲੱਗਦਾ ਕਿ ਸ਼ਾਇਦ 80:4-11 ਅਸੀਂ ਉਹਦੇ ਡੀਲ ਰੋਲ ਦੇ ਅੰਦਾਜ਼ੇ ਤੱਕ ਵੱਧ ਰਹੇ ਹਾਂ, ਸੰਪੂਰਨ ਮਨੁੱਖ ਦੇ ਢਾਂਚੇ ਤੱਕ ਵੱਧ ਰਹੇ ਹਾਂ ਅਸੀਂ, ਇਹ ਮਸੀਹ ਹੈ, ਆਮੇਨ। ਦਿਨ ਬਾ ਦਿਨ ਉਹਦੇ ਲਾਗੇ ਆਉਂਦੇ ਰਹਿਣਾ, ਹਾਲੇਲੂਯਾ ਆਮੇਨ। ਅੱਜ ਅਗਰ ਤੁਸੀਂ ਕਿਸੇ ਏਦਾਂ ਦੀ ਜਗ੍ਹਾ ਤੇ ਖੜੇ ਹੋ ਕਿ ਅੱਜ ਵੀ ਤੁਸੀਂ ਜਾਵਾਂ ਡੋਲ ਹੋ, ਜਾਂ ਅੱਜ ਵੀ ਡਗਮਗਾ ਰਹੇ ਹੋ, ਅੱਜ ਵੀ ਪੂਰੇ ਤਰ੍ਹਾਂ ਉਹ ਚੀਜ਼ ਤੇ ਨਹੀਂ ਖੜੇ, ਫਿਰ ਦਿਖਾਉਂਦਾ ਕਿ ਤੁਸੀਂ ਪ੍ਰਾਪਤ ਕੀ ਕੀਤਾ ਹੈ, ਜਾਂ ਪ੍ਰਕਾਸ਼ਨ ਤੁਹਾਡੇ ਕੋਲ ਕੀ ਹੈ, ਕਿਉਂਕਿ ਜੋ ਅਗਰ ਪ੍ਰਕਾਸ਼ਨ ਹੈ ਤਾਂ ਸਾਡਾ ਪ੍ਰਕਾਸ਼ਨ ਸਾਨੂੰ ਕਿਸੇ ਪੋਜੀਸ਼ਨ ਚ ਲੈ ਕੇ ਆਏਗਾ, ਆਮੇਨ। ਕਿਉਂਕਿ ਇਸ ਚੀਜ਼ ਦਾ ਸਾਨੂੰ ਪਤਾ ਲੱਗ ਗਿਆ ਕਿ ਚੀਜ਼ ਇਸ ਤਰ੍ਹਾਂ ਹੈ, ਔਰ ਸਾਡੇ ਲਈ ਇਸ ਤਰ੍ਹਾਂ ਹੈ, ਔਰ ਅਗਰ ਅਸੀਂ ਉਸ ਚੀਜ਼ ਤੇ ਪਹੁੰਚਦੇ ਨਹੀਂ ਹਾਂ ਫਿਰ ਬੇਕਾਰ ਹੈ, ਇਹਦੇ ਸਾਡਾ ਪ੍ਰਕਾਸ਼ਨ ਸਾਨੂੰ ਕਿਸੇ ਪੋਜੀਸ਼ਨ ਤੇ ਲੈ ਕੇ ਜਾਵੇ, ਔਰ ਇਹ ਸੰਗਤੀਆਂ ਕਰਨਾ ਹੈ, ਇਹ ਗਰੋਥ ਹੈ, ਇਹ ਵਧਣਾ ਹੈ, ਅਸੀਂ ਕਿਸੇ ਪੋਜੀਸ਼ਨ ਤੇ ਪਹੁੰਚ ਰਹੇ ਹਾਂ, ਇਹ ਕਿਸੇ ਰੁਤਬੇ ਤੇ ਪਹੁੰਚ ਰਹੇ ਹਾਂ, ਇਹ ਕਿਸ ਚੀਜ਼ ਨੂੰ ਵੱਲ ਨੂੰ ਵੱਧ ਰਹੇ ਹਾਂ, ਆਮੇਨ ਹਾਲੇਲੂਯਾ। ਅਜੇ ਦੇਖੀ ਅਗਰ ਸਾਡੇ ਘਰਾਂ ਸਾਡੇ ਪਰਿਵਾਰਾਂ ਇਹ ਪ੍ਰਕਾਸ਼ਨ ਲਾਗੂ ਨਹੀਂ ਹੈ ਜੋ ਅਸੀਂ ਪ੍ਰਾਪਤ ਕੀਤਾ ਹੈ, ਫਿਰ ਤੁਹਾਡੀ ਮਾਂ ਸਦਾ ਉਹ ਹੀ ਰਹਿਣੀ ਜੋ ਹੈਗੀ ਹੈ, ਉਹਨੇ ਕਦੇ ਤੌਬਾ ਨਹੀਂ ਕਰਨੀ, ਤੁਹਾਡੀ ਪਤਨੀ ਕਦੇ ਤੌਬਾ ਨਹੀਂ ਕਰੇਗੀ, ਫਿਰ ਬੱਚੇ ਉੱਦਾਂ ਰਹਿਣਗੇ, ਜਾਂ ਤੁਹਾਡਾ ਭਰਾ ਤੁਹਾਡੇ ਨਾਲ ਹੀ ਰਹਿੰਦਾ ਹੋਵੇਗਾ, ਉਹ ਕਦੇ ਤੌਬਾ ਤੇ ਨਹੀਂ ਪਹੁੰਚੂਗਾ, ਕਿਉਂ? ਕਿਉਂਕਿ ਤੁਸੀਂ ਕੁਛ ਕਹਿ ਰਹੇ ਕਿ ਪ੍ਰਕਾਸ਼ਨ ਮਿਲਿਆ, ਲੇਕਿਨ ਤੁਸੀਂ ਉਸ ਪੋਜੀਸ਼ਨ ਤੇ ਉਸ ਰੁਤਬੇ ਤੇ ਖੜੇ ਹੀ ਨਹੀਂ, ਔਰ ਤੁਹਾਡੇ ਘਰ ਦੇ ਤੁਹਾਨੂੰ ਦੇਖਦੇ ਕਿ ਤੁਸੀਂ ਕੀ ਚੀਜ਼ ਹੋ, ਔਰ ਕਦੀ ਨਹੀਂ ਬਦਲਦੇ। ਇਸ ਲਈ ਪ੍ਰਕਾਸ਼ਨ ਜੋ ਲਿਖਿਆ ਬਾਰੇ ਤੋਂ ਬਾਅਦ ਤੇਰਾ ਘਰਾਣਾ ਬਚਾਇਆ ਜਾਵੇਗਾ, ਆਮੇਨ। ਜੋ ਅਸੀਂ ਪ੍ਰਾਪਤ ਕਰਦੇ ਹਾਂ ਅਸੀਂ ਘਰਾਣੇ ਚ ਦਿਖਾਉਣਾ ਹੈ, ਆਈ ਉਸੇ ਪ੍ਰਗਟ ਕਰਨਾ ਹੈ, ਜੋ ਇਹ ਪ੍ਰਗਟ ਕਰਦੇ ਫੈਮਿਲੀ ਬਚੇਗੀ, ਆਮੇਨ। ਇਹ ਅਮੀਰੀ ਗਰੀਬੀ ਦਾ ਸਵਾਲ ਨਹੀਂ ਹੈ, ਅਮੀਰ ਆ ਕੇ ਉਹ ਖੁਸ਼ ਰਹੂਗਾ, ਨਹੀਂ ਏਦਾਂ ਨਹੀਂ ਹੈ। ਯਾਦ ਕਰੋ ਸਰਦਾਰ ਆਨੰਦ ਦੇ ਬਾਰੇ, ਉਹ
एक उसने ब्याह किया बहुत गरीब मुंडा कुड़ी थी और एक अमीर के घर भी गया याद होना था संदेश पढ़िया ब्याह हुए थे लेकिन अमीर जरा खुश नहीं थी लेकिन गरीब जरा बहुत खुश बहुत उन्होंने खुश नहीं थी हमें हेले साडा ये नहीं की साड़िया लोड़ दी चीजा पूरी हो रही और मैं परिवार दया सब लोड़ा पूरी कर रहे हो और जो चाहिए उन्होंने समान लेके दे रहे हो खुशहाल हो नहीं फिर गरीबा को कभी खुशहाली ना आती पर यीशु मसीह ने क्या कि गरीबा का ही है स्वर्ग राज और यही जेडे है वधिया होंगे है और तुम भी दिल के करीब बनना है हमें ठीक है ना इस तरह नहीं है साडा प्रकाशन जो बंदे नूं प्रकाशन मिलता है ऐसा नहीं होता कि कला ही घुट के फड़ रखे घर बने और उसका परिवार उसका भरा उसकी भैन या जो भी परिवार मैंबर है कभी तब्दील ना दे ऐसा नहीं हो सकता जेदा हो रहा फिर प्रकाशन नहीं गा तुम नॉलेज आ गया कि ब्रह्मा नाम इस योग च आया और वापस ईसाइयां दी जथेबंदियां होंदियां और आ सच्ची गल आ कहिंदे बस इनफॉरमेशन इकट्ठी हो गई तुहाडे कोल लेकिन जो प्रकाशन है तुहाडा प्रकाशन मतलब ताकि जिंदगी उदा की ढल गई तुम उदा का जीवन जी रहे हो जिन्होंने देख के दूसरा प्रभावित हो रहा तुम लिखित पत्री बन गए हो जिन्होंने भरा पढ़ रहे भैन पढ़ रहे रिश्तेदार पढ़ रहे हैं हमें और भुख प्यास जागती है उदा की और फिर तुम मौका मिलता उसमें कुछ दसन देने हमें और फिर वह तब्दील होंगे क्योंकि खुदा चाहता है करिए खुदा चाहता है करिए उन्हें कहा कि दीवा बाल के टुकड़े रहे लुकोई का मैंने कहा नहीं इनू उन्हें कहा उसका जीवन से रखी था दूसरिया प्रकाश दे आले दुआले गुआढ़िया प्रकाश प्रकाश दे हमें इसलिए तुहाडा प्रकाशन जो है ये किसी होर दे लई भी है कि तुहाडी लाइफ उदले एक नमूना बने हमें फिर ये पलूस जो थे उसके जीवन किसी जीवन ने प्रभावित किया थे और जीवन इसकी खान का जीवन थे जिसने पलूस तौलूस नु पलूस बनाया हालेलुया हालेलुया तो फिर गल ये कि प्रकाशन तुहानू किस पोजीशन ते लेके आया है साडे प्रकाशन ने तुहानू कित्थे खड़ा किया है आज दस साल पहला जिथे असीं उत्थे ही हो क्या तुसीं तब्दील होए हो साडे परिवार दे हाल ओही है जिहड़े सीगे या तो यीशु मसीह ने विश्वास करन लग गया तुसीं किस पोजीशन ते हो ये कोई पोजीशन नहीं ऐतवार ऐतवार संतियां करना है कोई ग्रोथ नहीं हो रही किस बार बदना नहीं हो रहा कोई उनकी कोई तरक्की नहीं हो रही इधर प्रपोज ले रहे होंगे क्योंकि ऐतवार अभी संति पूरी हो गई है तुम जाके सोमोगे क्योंकि अपना हिस्सा पूरा कर लिया दोपहर तक आने का शाम जी का साडा कोई हक नहीं है ना कि चीज तुम लिया सकती उसे तुम प्रमाणित कर दे कि हिस्सेदार नहीं हो ग्रोथ एरा मतलब कोई नहीं उन्नति कोई नहीं बदना कोई नहीं फिर प्रकाशन का पोजीशन की है किस पोजीशन से किस रुतबे किस ओहदे से लिया आमेन हालेलुया क्योंकि जब यह संदेश सानू मिलया है यह साड़ी पोजीशन दसने मिलया है और इसने साड़ी पोजीशन दसी कि असि डिगे कितों हाँ और दसदा कि असि खड़े कितने होना है तो यहां सू नहीं पता लगता डिगे कितु पता कितना लगेगा खड़े कितने होना फिर यह संदेश प्रकाशन जो आया है यह साड़ी पोजीशन दसने लई है यह साड़ा रुतबा दसने लई है आमेन ये जरूरी गल है क्योंकि मैं बड़े गहरे गहरे प्रचार करके देखे जोश अपना भरते रौला पाते चीका मारते है ना और बड़ा लाल पीले हो जाते क्योंकि सुरूर चाह गया बस देखा फिर रिजल्ट नहीं निकल गया है ना तो मैं क्या क्यों ना सारे के छड़ के सब आ जाए आइए और आम गल करिए कुछ परिवार ही सुधर जाए कुछ संबंध ही एक दूसरे से सुधर जाए कुछ जीवन ही सौखा हो जाए एक दूसरे के नाल चलो संबंध ही ठीक हो जाए एक दूसरे नाल चलो मैं कहना गल्ला ते आंदे क्योंकि जो रूट्स है जड़ा है उन्हां तो शुरू करिए मूल तो चालू करिए हमें हालेलुया इसलिए जरूरी है जो गल्ला कीतियां जा रही हैं हमें ते मैसेज साडी पोजीशन दसण लई है
ਇਹ ਰੁਤਬਾ ਦੱਸਣ ਲਈ ਹੈ। ਆਮੇਨ, ਹਾਲੇਲੂਯਾ। ਇੰਨਾ ਹੀ ਨਹੀਂ, ਇਹ ਮੈਸੇਜ ਇਸ ਲਈ ਆਇਆ ਕਿ ਦੱਸੇ ਪਤੀ ਪਤਨੀ ਜਿਹੜੀ ਸ਼ਾਦੀ ਹੁੰਦੀ ਆ ਉਹਦਾ ਐਂਡ ਕਿੱਥੇ ਹੁੰਦਾ ਆ। ਵਿਆਹ ਜਦੋਂ ਕਰਦੇ ਪਾਪ ਵਿਆਹ ਕਰਦਾ ਕਿ ਇਹ ਜੀ ਇਹ ਕਿਹਾ ਕੋਈ ਇਹਨਾਂ ਨੂੰ ਨਾ ਤੋੜੇ, ਪਤਨੀ ਸੌ ਖਾਂਦੀ ਵਿਆਹ ਨਹੀਂ ਕਿ ਮੈਂ ਇਹਦੇ ਨਾਲ ਵਫ਼ਾਦਾਰ ਰਹੂੰਗੀ, ਦੁੱਖ ਸੁੱਖ ਚ, ਤੰਗੀ ਚ, ਮੁਸੀਬਤ ਚ, ਬਿਮਾਰੀ ਬਿਕਾਰੀ ਚ ਇਹਦੇ ਨਾਲ ਰਹੂੰਗੀ ਜਦ ਤੱਕ ਮੌਤ ਜੁਰਾ ਨਾ ਕਰ ਦੇ। ਇਹਦੇ ਸੌ ਖਾਂਦੇ ਔਰ ਆਦਮੀ ਪਤਨੀ ਨਾਲ ਵਿਆਹ ਕਰਾਉਣ ਲੱਗਾ, ਮੈਂ ਇਹਦੇ ਨਾਲ ਪਿਆਰ ਕਰੂੰਗਾ, ਇਹਦੀ ਸੰਭਾਲ ਕਰੂੰਗਾ ਦੁੱਖ ਚ ਬਿਮਾਰੀ ਚ, ਤੇ ਬਸ ਇਹਦਾ ਸਾਥ ਦਊਂਗਾ ਔਰ ਇਹਦੇ ਨਾਲ ਹੀ ਸਦਾ ਰਹਿੰਦਾ ਜਦ ਤੱਕ ਮੌਤ ਜੁਦਾ ਨਾ ਕਰ ਦੇਵੇ। ਲੇਕਿਨ ਮੈਸੇਜ ਆਇਆ ਆਮੇਨ, ਜਿਹਨੇ ਦੱਸਿਆ ਮੌਤ ਵੀ ਜੁਦਾ ਨਹੀਂ ਕਰ। ਮੈਸੇਜ ਇਸ ਲਈ ਆਇਆ ਕਿ ਪਰਿਵਾਰ ਇੱਕ ਪਤੀ ਪਤਨੀ ਜਿਹੜੇ ਆ ਉਹ ਇੱਥੇ ਤੱਕ ਨਹੀਂ ਆ, ਉਹਨਾਂ ਦਾ ਜਦੋਂ ਉਹ ਬਚ ਚੁੱਕੇ, ਮੁਕਤੀ ਪ੍ਰਾਪਤ ਕਰ ਚੁੱਕੇ ਆ ਔਰ ਪ੍ਰਕਾਸ਼ਨ ਹਾਸਲ ਕਰ ਚੁੱਕੇ ਆ ਆਮੇਨ, ਔਰ ਉਹ ਕਦੇ ਵੀ ਬਾਅਦ ਵੀ ਨਹੀਂ ਕਦਮ ਹੁੰਦਾ। ਯਾਦ ਕਰੋ ਨਬੀ ਦੇ ਬਾਰੇ ਜੋ ਸਮੇਂ ਦੇ ਪਰਦੇ ਦੇ ਪਿੱਛੇ ਚਲਾ ਗਿਆ ਆਮੇਨ, ਔਰ ਜਦੋਂ ਉੱਥੇ ਗਿਆ ਉਹਨੂੰ ਭੈਣ ਹੋਪ ਮਿਲੀ ਔਰ ਜਿੱਦਾਂ ਦੀ ਭੈਣ ਹੋਪ ਦੱਬੀ ਸੀ ਉੱਥੇ ਉੱਦਾਂ ਦੀ ਸਿਹਤ ਸੀ, ਜਿੱਦਾਂ ਦਾ ਯਿਸੂ ਮਸੀਹ ਮਰਿਆ ਸੀ ਜਦੋਂ ਜੀ ਉੱਠ ਕੇ ਆਇਆ ਉੱਦਾਂ ਦਾ ਸੀਗਾ, ਉਹਦੇ ਹੱਥ ਹੱਥ ਨਿਸ਼ਾਨ ਸੀਗੇ ਔਰ ਵਕੀਲ ਵੀ ਸੀਗਾ ਆਮੇਨ, ਔਰ ਉੱਥੇ ਭੈਣ ਹੋਪ ਆ, ਉੱਥੇ ਨਬੀ ਹੈ ਹਾਲੇਲੂਯਾ, ਔਰ ਉੱਥੇ ਗਿਆ ਔਰ ਭੈਣ ਹੋਪ ਉਸਦੀ ਪਤਨੀ ਪੜ੍ਹੋ ਦਰਸ਼ਨ ਚ ਪੜ੍ਹਿਓ ਪਤਨੀ ਉਹਦੀ ਆ ਆਮੇਨ, ਹੈ ਮਾਈ ਲਾਈਫ ਸਟੋਰੀ ਵੀ ਹੈ ਆਮੇਨ, ਮੇਰੇ ਜੀਵਨ ਕਥਾ ਹਿੰਦੀ ਚ ਆਈ ਆ, ਉਹਨੇ ਲੈ ਲਓ ਕਿ ਪੜ੍ਹਨਾ ਚਾਹੀਏ ਹਿੰਦੀ ਚ ਬੁੱਕ ਆਈ ਨਵੀਂ ਹੁਣ ਆਮੇਨ, ਔਰ ਭੈਣ ਹੋ ਪਿਆ ਉੱਥੇ ਔਰ ਉਹ ਯਾਨੀ ਕਿ ਏਦਾਂ ਲੱਗ ਰਿਹਾ ਕਿ ਉਹ ਖਾਸ ਮਹਿਮਾਨ ਹੈ ਨਾ, ਬਾਕੀ ਹੋਰ ਲੋਕ ਹਨ ਲੇਕਿਨ ਉਹਨਾਂ ਦੇ ਵਿੱਚ ਉਹਨੂੰ ਵਾਧਾ ਅਸਰ ਦਿੱਤਾ ਜਾ ਰਿਹਾ, ਉਹ ਦੂਣੇ ਉੱਥੇ ਆਦਤ ਹੀ ਹੋ ਗਿਆ ਔਰ ਉਹਦੀ ਯਾਨੀ ਕਿ ਜਿਹਨੇ ਵੀ ਗੈਸਟ ਹਨ ਆਨੇ ਮਹਿਮਾਨ ਹੈ ਉੱਥੇ ਸਾਰੇ ਉੱਥੇ ਜਾਣ ਵਾਲੇ ਉਹਨਾਂ ਮਹਿਮਾਨਾਂ ਉਹਨੂੰ ਵੱਧ ਦਰਜਾ ਦਿੱਤਾ ਜਾ ਰਿਹਾ। ਨਬੀ ਗਿਆ, ਨਬੀ ਨੂੰ ਨਹੀਂ ਫੜਿਆ ਔਰ ਉਹਨੂੰ ਉੱਚੀ ਜਗ੍ਹਾ ਤੇ ਬਿਠਾ ਦਿੱਤਾ ਆਮੇਨ, ਔਰ ਭਗਵਾਨ ਨੇ ਕਿਹਾ ਇਹ ਕੀ ਤੁਸੀਂ ਚਾਹ ਰਹੇ ਕਿ ਮੈਨੂੰ ਉੱਚਾ ਸਥਾਨ ਕਿਉਂ ਤੇ ਬਾਕੀਆਂ ਤੋਂ ਵੱਧ ਆਦਰ ਮਾਣ ਕਿਉਂ, ਉਹਨੇ ਕਿਹਾ ਕਿਉਂ ਤੁਸੀਂ ਧਰਤੀ ਤੇ ਆਪ ਦੂਸਰੀ ਆਮੇਨ, ਕਿਉਂਕਿ ਤੂੰ ਧਰਤੀ ਦੇ ਉੱਤੇ ਇੱਕ ਲੀਡਰ ਸੀਗਾ ਆਮੇਨ। ਦੇਖੋ ਨਬੀ ਨੂੰ ਉੱਤੇ ਉਠਾਇਆ ਗਿਆ, ਜ਼ਿਆਦਾ ਰੁਤਬਾ ਦਿੱਤਾ ਗਿਆ ਉਹਦੀ ਪਤਨੀ ਨੂੰ, ਕਿਉਂਕਿ ਦੋ ਨਹੀਂ ਕਹੀ ਜੇ ਉਹਦੇ ਨਾਲ ਕੁਛ ਹੋ ਰਿਹਾ ਉਹਦੇ ਨਾਲ ਉਹ ਤੋਂ ਮੈਂ ਕੁਛ ਹੋ ਰਿਹਾ ਆਮੇਨ। ਇਸ ਲਈ ਇਹ ਮੈਸੇਜ ਆਇਆ ਇਹ ਦੱਸਣ ਲਈ ਕਿ ਜਿਹੜਾ ਨਿਕਾਹ ਹੁੰਦਾ ਜਦ ਤੱਕ ਮੌਤ ਜੁਦਾ ਨਾ ਕਰੇ ਜੁਦਾ ਨਹੀਂ ਹੋਣਾ, ਕਿ ਇਹ ਨਹੀਂ ਹੈ ਸਮੇਂ ਦੇ ਪਰਦੇ ਦੇ ਪਿੱਛੇ ਕਿ ਤੁਸੀਂ ਕਿਸੇ ਸੰਬੰਧ ਚ ਜੁੜੇ ਹੋਏ ਹੋ, ਉਹਦੇ ਪਤੀ ਪਤਨੀ ਵਾਂਗੂ ਰਹਿੰਦੇ ਤਾਂ ਨਹੀਂ ਹੋ ਲੇਕਿਨ ਸੰਬੰਧ ਫਿਰ ਵੀ ਹੈ ਆਵੇ, ਔਰ ਇਹ ਅਨੰਤ ਦਾ ਤੱਕ ਹੈ, ਕਦੀ ਖਤਮ ਹੋਣ ਵਾਲਾ ਨਹੀਂ ਹੈ। ਹਾਲੇਲੂਯਾ ਆਵੇ, ਉਹਨੇ ਕਿਹਾ ਵੱਖਰੀ ਨਹੀਂ ਸੀ ਜਦੋਂ ਮੈਂ ਉਸ ਨੂੰ ਦੇਖਿਆ ਪਰ ਉਹ ਬਾਕੀਆਂ ਤੋਂ ਵੱਧ ਕੇ ਸੀ, ਉਹ ਕਲਪਨਾ ਕਰੋ ਆਪਣੀ ਸ਼ੋਕ ਨਹੀਂ ਦੇ ਆਵੇ, ਆਪਣੀ ਵਚਨ ਰੂਪੀ ਦੇਸ਼ ਚੋਖੈਨੀ ਬੋਡੀ ਉਹਨੂੰ ਆਦਰ ਮਿਲ ਰਿਹਾ, ਉਹਨੂੰ ਉੱਚਾ ਉਠਾਇਆ ਜਾ ਰਿਹਾ ਔਰ ਮਹਿਮਾਨਾਂ ਸਾਫ ਹੈ, ਕਿਉਂਕਿ ਜੋ ਪਤਨੀ ਨੂੰ ਸਤਿਕਾਰ ਮਿਲਿਆ ਉਹਨੂੰ ਪਤੀ ਨੂੰ, ਜੋ ਪਤੀ ਨੂੰ ਉਹ ਪਤਨੀ ਨੂੰ, ਕਿਉਂਕਿ ਉਹ ਦੋਨੇ ਇੱਕੋ ਹੀ ਹੈ, ਇਹ ਗੱਲ ਯਾਦ ਰੱਖਿਓ ਆਮੇਨ। ਇਹ ਨਾ ਸੋਚਿਓ ਕਿ ਤੁਹਾਨੂੰ ਕੁਛ ਮਿਲ ਜਾਓ ਤਾਂ ਤੁਹਾਨੂੰ ਘਰੇ ਨਹੀਂ ਮਿਲਣਾ, ਕਿਉਂਕਿ ਉਹ ਇੱਕ ਹਨ ਦੋ ਨਹੀਂ ਹਨ, ਪਾਲੇ ਲਏ ਆ ਆਮੇਨ। ਸ਼ਿਵ ਫੈਨਿਕ ਵੀ ਉਹ